तेंडे सिमरन हब किछ लदम बिखम न डिठम कोई जिस पत रखे सच्चा साहेब नानक मेट न सके कोई। डंडौत बंदना अनक बार सर्व कला समरथ डोलन ते राखो प्रभु नानक दे कर हथ। मेहरवान साहब मेहरवान साहब मेरा मेहरवान जी सगल को देवे दान साहेब मेरा मेहरवान। तू काहे डोले प्राणियों तुद राखेगा सृजनहार तू काहे डोले प्राणियां तुद राखेगा सृजनहार ते जिन पैदाइश तू किया सोई दे आधार। जिन उपाई मेदनी सोई करदा सार घट घट मालक दिलां दा घट घट मालक दिलां दा सच्चा परवरदगार। कुदरत कीम ना जानी है वड्डा वे परवाह कर बंदे तू बंदगी कर बंदे तू बंदगी जिचर कट में सा तू समरथ अकथ अगोचर जियो पिंड तेरी रास ते रहम तेरी सुख पाया सदा नानक की अरदास। हाँ जी अज ये साड़ी 50th एपीसोड है रिकॉर्डेड। लेसन प्लान इस तरह है कि पहला मूल मंत्र ते श्लोक है पढ़ रहे हैं। तो अज का हुक्मनामा अष्टपदी है नाइन पदे ने सो आई थिंक आई ट्राई टू कवर द फर्स्ट टू स्टैंजा। गुरु नानक साहब का हुक्मनामा सो विल लुक सम पार्ट ऑफ गुरु नानक लाइफ। लास्ट वीक गुरु गोबिंद सिंह जी का ज्योति ज्योत समान दा सी वी विल टॉक अबाउट गुरु गोबिंद सिंह लाइफ। आनंद साहब की फिर सोलहवीं पौड़ी है तो गुरु तेग बहादुर जी के श्लोक 49-52 है। आसा दी वार दी काफ़ी चैलेंजिंग पौड़ी है सॉरी पौड़ी नंबर 6 प्लस श्लोक्स। फिर परमजीत दी टॉक है अबाउट रोल ऑफ अबाउट सिख वुमेन। लास्ट वीक सुखमनामा अर्ली मॉर्निंग शब्द ते आनंद साहब दी 40th पौड़ी वो परमजीत पढ़ेगी। सो गुरदीप जी तुसी मूल मंत्र ते श्लोक पढ़ो। बोलना जी वाहिगुरु। एक ओंकार सतनाम करता पुरख निरपौ निर्वैर अकाल मूरत अजुनी सहबं गुरु प्रसाद शब्द आद सच जुगाद सच है भी सच नानक होसी भी सच। वाहिगुरु जी का खालसा वाहिगुरु जी की फतेह। अज दा जिहड़ा हुक्मनामा है राग सोई दा मोस्ट प्रोबेबली लोंग कंपोजिशन है क्योंकि दे विच भी कोई राहो दी वर्स नहीं हैगी। स्ट्रेस इहदे विच हैगा ट्रूथ ते रिचुअल्स दा कि तुसीं हुण एग्जाम्पल दित्ती है कि परमात्मा नूं पहुंचना ते जिहड़ियां पौड़ियां ने ना ओह सच्चाई है ओह रब दा नां आ उहदे ते स्ट्रेस है। बहुते औखे वर्ड नहीं हैगे कुछ वर्ड ने जिहड़े असीं आम यूज करते हाँ जिस तरह रंगन नूं राता कहिंदे ने कि तुसीं मन दे विच तुहाडा रंग दे विच राते जाओ। एक वर्ड आउंदी है सहज वी असीं आलमोस्ट हर शब्द दे विच उहनूं देखदे हाँ। एक वर्ड है मत जे असीं स्ट्रेस दे के पढ़ो तो तुहानूं समझ आ रही है कि रोज़ यूज करते हाँ उस बंदे कोल उहदी ते मत मारी है ये मतलब इंटेलीजेंस की गल कर रहे हैं इतने जिस वे मत की गल करते हैं।
एक वर्ड आंदा सुग्यान। ज्ञान तो थानू पता है, ज्ञान इज नॉलेज। सुग्यान शायद इत्थे उन्होंने कन्फर्म किया इस स्पिरिचुअल विजडम है। जिहड़ी बहुत अच्छी उदाहरण है वह है अबाउट इशनान। सानू सारे नू पता इशनान की है ते मजन की है। इशनान ते बात हो गया, लेकिन मजन भी जड़ा ये रिचुअल बेदिंग नू कहिंदे ने। जिहड़ी रिचुअल बेदिंग है उन्हू मजन इशनान कहिंदे ने। परपंच नवा वर्ड है, पर असी किधरे किधरे शायद इहनू पढ़िया आया। इट इज़ ऑल अबाउट फ्रॉड। मथ इज मथना, जिस तरह तुसी मदानी दे विच दुध मथदे हो, ये थोड़े जे अक्षर ने जड़े शायद कुछ रीडर्स नू डिस्टर्ब करन, बट वी विल सी एज़ वी गो। ते मेन जिस तरह मैं तुहानू थीम दस्या, थीम यही है कि तुसी ट्रूथ दी पहल जड़ी है वह रिचुअल विचों ना करो। जिहड़ियां अननसैसरी रिचुअल ने, असी अनफॉर्चुनेटली तो यह होंगे कि जिन्ना तुम मर्जी पढ़ लो, क्योंकि साड़ा जो सारा एनवायरमेंट है आसे आला दुआला वो नॉन सिख ग्रुप्स है, और जेडे कि रिचुअल बिलीव करते हैं। सो अगर साढ़े वाइफ भैन भरा उन्होंने उठते बैठते हैं तो वो फिर उन्होंने इंपोर्ट कर लेंगे ने उन्होंने रिचुअल न, फिर घर में झगड़े होंगे ने भी देखो जी उस घर में उन्होंने यह रिचुअल की यह हो गया। आई मीन फिर ऐसिया अनहोनिया गलत सुननिया पैदा एंड दैन यू आर लॉस बिन तुम की करो। पर फिर तुम एक गल उन्होंने कहने की लड़ है कि तुम गुरु नानक का इफ यू वॉन्ट टू फॉलो गुरु नानक एंड द टीचिंग ऑफ गुरु नानक यू हैव टू गैट रिट ऑफ ऑल द रिचुअल्स। इतने आके फुल स्टॉप लाओ तो शायद वो लोग मन जान जड़े गलत रस्ते से जा रहे हैं। मेरा मन राता एक एक वो एक एक उन्होंने यह गल कही है पहली लाइन च। दूजी की है गुण रवे, तीसरी गल उन्होंने कही है मन भावे सोई। कि जड़ा मेरा मन है जे परमात्मा के रंग में रंगया गया तो फिर वो नैचुरली परमात्मा के ही गुण गाएगा, गुण गावे उसके ही गुण गावेगा। और अगर वो ही गुण गावेगा तो वो रंग में रंगया गया तो नैचुरली फिर वो परमात्मा एक्सैप्टेबल होएगा। मन भावे सोई यू विल बी एक्सैप्टेबल टू वाहगुरु। और यो ही साड़ी दौड़ है कि परमात्मा सानू एक्सैप्ट कर सकता, वो करेगा जे तुसीं उहदे रंग च रंगे जाओ। रंग च रंगे जाओ मीनस कि तुसीं सच्चाई सच्चे रस्ते ते चलो, काम क्रोध लोभ मोह अहंकार नू छड़ दिओ, रिचुअल जिहड़ियां फजूल ने उन्हां नू छड़ दिओ। गुर का जिहड़ी मैं हुणे वर्ड कही है, गुर की पौड़ी साच की साचा सुख होई। ਸਾਡੇ ਮੇਰੇ ਖਿਆਲ ਤੁਹਾਨੂੰ ਸਾਰਿਆਂ ਨੂੰ ਯਾਦ ਆ ਵੀ ਮੇਨ ਥੀਮ ਅਸੀਂ ਕਹਿੰਦੇ ਹੁੰਦੇ ਹਾਂ ਕਿ ਜੇ ਇਫ ਯੂ ਹੈਵ ਟੂ ਡਿਫਾਈਨ ਦੀ ਵਰਡ ਸ਼ਬਦ, ਕਿਸੇ ਨੂੰ ਦੱਸਣਾ ਵੀ ਸ਼ਬਦ ਦਾ ਅਰਥ ਕੀ ਹੈ। ਬਿਸਾਈਡ ਅਦਰ ਮੀਨਿੰਗ ਤੁਸੀਂ ਕਹਿ ਦਿੰਦੇ ਹੋ ਇੱਕ ਪੌੜੀ ਹੈ, ਇੱਕ ਬ੍ਰਿਜ ਹੈ ਅਕਾਲ ਪੁਰਖ ਤੱਕ ਪਹੁੰਚਣ ਵਾਸਤੇ। ਅਤੇ ਅੱਜ ਉਹਨਾਂ ਨੇ ਵਰਡ ਯੂਜ਼ ਕੀਤਾ ਇੱਥੇ, ਗੁਰ ਕੀ ਪੌੜੀ ਸੱਚ ਕੀ ਸੱਚਾ ਸੁੱਖ ਹੋਈ। ਜੇ ਤੁਸੀਂ ਸੁੱਖ ਲੈਣਾ ਜੀਵਨ ਦੇ ਵਿੱਚ, ਖੁਸ਼ੀ ਲੈਣੀ ਹੈ, ਤਾਂ ਫਿਰ ਸੱਚੀ ਪੌੜੀ ਚੜ੍ਹੋ, ਰਿਚਸ ਰਸਤਾ ਅਖਤਿਆਰ ਕਰੋ। ਰਸਤੇ ਤਾਂ ਬੜੇ ਨੇ, ਤਮਸ ਦਾ ਵੀ ਹੈ, ਅੰਧੇਰੇ ਦਾ ਵੀ ਹੈ, ਅਤੇ ਸਤਵ ਦਾ ਵੀ ਹੈ, ਸੱਚਾਈ ਦਾ ਵੀ ਹੈ। ਫਿਰ ਉਹਨਾਂ ਨੇ ਅੱਗੇ ਤਿੰਨ ਗੱਲਾਂ ਕਹੀਆਂ, ਸੁੱਖ ਸਹਿਜ ਆਵੇ, ਸੱਚ ਭਾਵੇ, ਅਤੇ ਸੱਚ ਕੀਮਤ ਕਿਉਂ ਟਲੇ। ਜੇ ਤੁਸੀਂ ਪਰਮਾਤਮਾ ਦੇ ਗੁਣ ਗਾਉਂਦੇ ਹੋ, परमात्मा नूं अपने नाम ही तुसीं रख्या होया, ते तुहाडे कोल सुख आवेगा ही आवेगा। ते जिहड़ी सच दी मत है वो तुहाडे नाल तुहाडे अंदर तुहाडे हिरदे दे अंदर रहेगी, वो किधरे नहीं जांदी, वो इट कैन नॉट बी अरेस्ड। दैट इज द मोस्ट इंपॉर्टेंट थिंग। फिर वो कहिंदे ने इशनान दान सुग्यान, जिस मैं तुम्हें हमने दसिया मीनिंग होता, दैट इज स्पिरिचुअल विजडम। मजन दैट इज रिचुअल ना बात। आप अछले हो क्यों छले,
जे तुसी हर वेले गलत रिचुअल विच पए रहोगे ते फिर तुसी सच्चे मार्ग ते नहीं चल सकते, सच्चे राह ते नहीं चल सकते, क्योंकि परमात्मा जड़ा है ओ उनु उनु तुसी धोखा नहीं दे सकते। तुसी नहीं कह सकते कि तुसी गुरुद्वारे गए हो, तुसी 100 पाउंड चढ़ाया ते गरीब बंदे ने 1 पाउंड चढ़ाया ते तुहाडी मिन्नत पूरी हो जाएगी क्योंकि तुसी रब नू खरीद लिया। He is undeceivable, उन्हों तुसी धोखा नहीं दे सकते। फिर अगे फिर उस अगली पौड़ी विच उन्हों होर एम्फेसाइज करते ने, पर पंच धोखा मोह बेकार था के कूड़ कपट ना दोई दोई ड्यूलिटी। मेरा मन राता गुण रावे मन पावे सो हुई, इन्हां चीज़ां दे नाल तुहानूं परमात्मा नहीं मिलना। आ जिहड़ियां विचकार ने रिचुअल्स इन्हां नूं छड़ दिओ ते सत दी पौड़ी चढ़ो ते तुसीं अकाल पुरख तक पहुंच जाओ। बहुत बहुत अक्षर ने जिहड़े जिहड़े मीनिंग भालदे ने, और चूंकि आम वरतों के भी अक्षर ने उस करके तुसीं उन्हां नूं जोड़ के एक सेंटेंस बना सकते हो। ये जिहड़ा लाइन है ये उहो है जिहड़ा उपर लिखिआ, मेरा मन राता गुण गावे मन पावे सोई। इस लाइन तों ही इस स्टैंजा शुरू होया सी। फिर वह कहते हैं साहेब सो साल आईए। हूँ तुम कहते हो कि परमात्मा के गुण गाने ने, कि परमात्मा है, किड़े परमात्मा की गल कर रहे हो? साहेब सो साल आईए जिन कारण किया। कई नाम ले लेंगे ना, अल्लाह ले लिया, वाहगुरु ले लिया, रब ले लिया। हूँ जो बंदा क्लास बैठा है वह कहता भी इन्हें इन्ने रब कितों हो गए, इन्हें इन्ने। फिर तुम कहते हो इन्हों वैसे तो एको बंदे ना ने, पर जड़ा ये तू लभ लेगा जिन्हें एक सब क्रिएशन की है, क्रिएटर है जड़ा अल्लाह की क्रिएटर, वाहगुरु की क्रिएटर, लॉर्ड की क्रिएटर। अगर कई बार असी लॉर्ड ना अपने हाउस ऑफ लॉर्ड के बंदे भी जुड़ते हैं, वह क्रिएटर तो नहीं है ना, सो वह लॉर्ड नहीं है जिस लॉर्ड की असं गल कर रहे हैं। सो इतें वह कहते हैं साहेब सो साल आईए, उस वाहगुरु की उपमा तुम करो, सदा सदा सो सेवीए जो चल चल रहा समाए, अवर दूजा क्यों सेवीए जो जमे ते मर जाए। सलाह तुम उदी करनी है जिहड़ा कदी जमदा नहीं ते कदी कोई मरदा नहीं हो, जिहनूं गुरु नानक ने जपजी विच कहा जन्म है। जिहड़ा बंदा नरतेज ही जमया है वह किन्ना भी रौला पा ले कि मैं रब हाँ, एक दिन तो मर जाएगा। तो हुण तुसीं कहोगे रब मर गया, वह रब नहीं बन सकता। अवतार होएगा, पैगंबर होएगा, अंबैसडर होएगा, परमात्मा का दोस्त होएगा, परमात्मा का साथी होएगा, पर परमात्मा नहीं होएगा। यह गल सब तो जिन्हें भी दुनिया के धर्म होए ने सब तो ज्यादा एम्फेटिकली गुरु नानक ने कही है। मैल लागी मन मैलीए किने अमृत पिया। तुहाडे मन नूं मैल लगनी लगनी है, क्योंकि जिस संसार च असीं रहिंदे आ संसार च सिंह चारों पासे हैगे ने, घटा चारों पासे हैगा। तुसीं अपने घर नूं पूरा कपड़े पा के फर्नीचर ते सरंडिया च करदे हो, पूरा बंद करदे हो, घटा फिर भी आएगा, मिट्टी फिर भी आएगी। पर ओनू हुण तुसीं साफ किसी स्प्रे नाल ही कर सकते हो ना, तो तुहाडा मन जिहड़ा है वह अमृत दे नाल ही साफ होना है। अमृत मीनस रब का नाम, रब का नाम लोगे फिर तुहाडे मन ते जिहड़ी मैल है वह उतर जाएगी। फिर उस चीज़ नूं किधर आंदे ने, मथ अमृत पिया उन्हें चरण कर, ए मन दिया गुरबा मोल कराया, के तेरी वैल्यू भी उदों पाएगी जो तू सब कुछ करेगा। परमात्मा तो अमुल है पर तेरी हर चीज की कीमत है, वक्त की कीमत है, तेरे अक्षरों की कीमत है, तेरे गुणा की कीमत है, तेरे पुन की कीमत है। तो यू हैव टू सी कि तू अपने जीवन दे विच अपने लाइफ नू, अपने लाइफ के टाइम पीरियड नू किवें यूज करना। आप नड़ा प्रभ सहज पछाता जब मन साचे लाया। परमात्मा नू रियलाइज करन वास्ते
ਤੁਸੀਂ ਆਪਣਾ ਮਨ ਪਰਮਾਤਮਾ ਦੇ ਨਾਲ ਜੋੜੋਗੇ, ਉਸ ਤੋਂ ਬਿਨਾਂ ਪਰਮਾਤਮਾ ਤੁਹਾਨੂੰ ਨਹੀਂ ਮਿਲ ਸਕਦਾ। ਤਿਸ ਨਾਲ ਗੁਣ ਗਾਵਾਂ ਜੇ ਤਿਸ ਪਾਵਾਂ, ਕਿਉਂ ਮਿਲੇ ਹੋਰ ਪਰਾਇਆ। ਇੱਕ ਓਂਕਾਰ ਦੀ ਗੱਲ ਕਰ ਰਹੇ ਨੇ, ਤੁਹਾਨੂੰ ਦੂਜਾ ਲੱਭਣ ਦੀ ਲੋੜ ਹੀ ਕੋਈ ਨਹੀਂ। ਗੁਰੂ ਨਾਨਕ ਹੈ ਤੁਹਾਡੇ ਕੋਲ, ਜਿਹਨੇ ਤੁਹਾਨੂੰ ਸਿੱਧਾ ਰੱਬ ਦੇ ਨਾਲ ਜੋੜ ਦਿੱਤਾ। ਸੋ ਤੁਹਾਨੂੰ ਕੋਈ ਪਰਾਇਆ, ਕੋਈ ਦੂਜਾ ਬੰਦਾ ਲੱਭਣ ਦੀ ਲੋੜ ਹੈ ਹੀ ਨਹੀਂ। ਸਾਹਿਬ ਸੋ ਸਾ ਲਾਈਏ, ਤੇ ਫਿਰ ਉਹੀ ਵਰਡ ਆ ਗਿਆ ਉੱਤੇ ਆਇਆ ਸੀ ਸੈਕੰਡ ਸੰਦ ਦੇ ਸ਼ੁਰੂ ਵਿੱਚ, ਸਾਹਿਬ ਸੋ ਸਾ ਲਾਈਏ ਜਿਨ ਕਾਰਨ ਕੀ ਆ। ਜਿਹਨੇ ਕ੍ਰਿਸ਼ਨ ਕੀਤੀ ਹੈ, ਦੁਨੀਆਂ ਬਣਾਈ ਹੈ, ਇੱਥੇ ਉਹ ਕਹਿੰਦੇ ਨੇ ਸਾਹਿਬ ਸੋ ਸਾ ਲਾਈਏ ਜਿਹਨੇ ਜਗਤ ਤੇ ਉਪਾਇਆ। ਸੇਮ ਲਾਈਨ, ਕਾਰਨ ਨੂੰ ਉਹਨਾਂ ਨੇ ਜਗਤ ਵਿੱਚ ਬਦਲ ਦਿੱਤਾ ਕਿ ਜੇ ਤੁਹਾਨੂੰ ਕਾਰਨ ਨਹੀਂ ਸਮਝ ਆਇਆ ਤੇ ਉਹਦਾ ਮਤਲਬ ਹੈ ਜਗਤ, ਉਹਦਾ ਮਤਲਬ ਹੈ ਸੰਸਾਰ, ਜਿਹਨੇ ਸੰਸਾਰ ਬਣਾਇਆ। ਆਏ ਗਿਆ ਕਿ ਨਾ ਆਇਓ, ਕਿਉਂ ਆਵੇ ਜਾਤਾ, ਵੈਨ ਹੀ ਕਮਸ ਵਾਟ ਐਲਸ ਰਿਮੇਨਸ ਬਿਹਾਈਂਡ। ਫਿਰ ਤਾਂ ਸਭ ਕੁਝ ਤੁਹਾਨੂੰ ਮਿਲ ਗਿਆ। ਸੋ ਪਰਮਾਤਮਾ ਜਿਹੜਾ ਹੈ ਉਹਨੂੰ ਜੇ ਤੁਸੀਂ ਮਿਲਣਾ, ਜੇ ਤੁਸੀਂ ਉਹਨੂੰ ਅਪਣਾਉਣਾ, ਜੇ ਤੁਸੀਂ ਉਹਨੂੰ ਪਾਉਣਾ, ਤੇ ਫਿਰ ਮੇਰਾ ਮਨ ਰਾਤਾ ਗੁਣ ਰਵੇ ਮਨ ਪਾਵੇ ਸੋਈ, ਗੁਰ ਕੀ ਪੌੜੀ ਸੱਚ, ਸੱਚ ਕੀ ਸਾਚਾ ਸੁੱਖ ਹੋਈ। ਤੇ ਫਿਰ ਤੁਸੀਂ ਸੱਚ ਦਾ ਰਸਤਾ ਚੱਲੋ। ਜਿਸ ਵੇਲੇ ਤੁਹਾਨੂੰ ਕਿਹਾ ਜਾਂਦਾ ਨਾ ਸੱਚ ਦੇ ਰਸਤੇ ਚੱਲੋ, ਐਜ ਏ ਸਟੂਡੈਂਟ ਤੁਹਾਨੂੰ ਲੋੜ ਹੈ ਸਮਝਣ ਦੀ, ਹੈ ਕਿ ਕੋਈ ਹੋਰ ਰਸਤਾ ਵੀ ਹੈ। ਫਿਰ ਤੂੰ ਜਵਾਬ ਦਿਓਗੇ ਨਾ ਹੈ ਨਾ, ਉਹ ਰਸਤਾ ਜਿਹੜਾ ਸੱਚ ਦਾ ਰਸਤਾ ਨਹੀਂ ਹੈ, ਉਹਦਾ ਨਾਂ ਕੀ ਹੈ? ਉਹ ਝੂਠ ਦਾ ਰਸਤਾ। ਤੇ ਜੇ ਸੱਚ ਦਾ ਸ਼ਾਸਤਰਾਂ ਨੇ ਕਹਿ ਦਿੱਤਾ ਸਤਵ, ਤੇ ਝੂਠ ਨੂੰ ਕਹਿ ਦਿੱਤਾ ਉਹਨਾਂ ਨੇ ਤਮਸ। ਸੋ ਗੁਰੂ ਨਾਨਕ ਸਾਹਿਬ ਇੱਥੇ ਬਹੁਤ ਇੱਕ ਸਿੰਪਲ ਗੱਲ ਕਹਿ ਰਹੇ ਨੇ ਕਿ ਤੁਸੀਂ ਸੱਚ ਨੂੰ ਅਪਣਾਓ, ਸੱਚ ਦੀ ਪੌੜੀ ਚੜੋ, ਔਰ ਇਹ ਜਿਤਨੇ ਇਸ਼ਨਾਨ ਦਾਨ ਪੁੰਨ ਪਾਪ ਜਿਹਨਾਂ ਨੂੰ ਤੁਸੀਂ ਸਮਝਦੇ ਹੋ, ਇਹ ਕਰਕੇ ਤੁਹਾਡੇ ਅੰਦਰ ਅਭਿਮਾਨ ਜ਼ਿਆਦਾ ਜਾਗਦਾ, ਆਕੜ ਜ਼ਿਆਦਾ ਹੁੰਦੀ ਹੈ, ਘਮੰਡ ਜ਼ਿਆਦਾ ਹੁੰਦਾ। ਮੇਰੇ ਖਿਆਲ ਆ ਅਗਰ ਤੁਸੀਂ 10,000 ਬੰਦੇ ਦੀ ਇੰਟਰਵਿਊ ਕਰ ਲਓ ਜਿਹੜੇ ਦਾਨੀ ਨੇ, 10,000 ਵਿੱਚੋਂ 9,999 ਕਹਿਣਗੇ ਜੀ ਸਾਡਾ ਨਾਂ ਜ਼ਰੂਰ ਲੈ ਦੇਣਾ ਜਿਸ ਵੇਲੇ ਅਰਦਾਸ ਕਰੋਗੇ। ਸ਼ਾਇਦ ਇੱਕ ਅੱਧਾ ਬੰਦਾ ਹੋਏ ਜਿਹੜਾ ਕਹੇ ਜੀ ਕੋਈ ਨਹੀਂ, ਬਸ ਤੁਸੀਂ ਦੇ ਦਿਓ ਦਾਨ, ਬਸ ਨਾਂ ਦੀ ਕੋਈ ਲੋੜ ਨਹੀਂ। ਇਹ ਕਿਉਂਕਿ ਗੁਰੂ ਨਾਨਕ ਸਾਹਿਬ ਦਾ, ਸੋ ਵੀ ਵਿਲ ਹੈਵ ਅ ਕੁਇਕ ਲੁੱਕ ਐਟ ਦੀ ਸਮ ਪਾਰਟਸ ਆਫ ਲਾਈਫ ਆਫ ਗੁਰੂ ਨਾਨਕ ਦੇਵ ਜੀ। ਸਾਨੂੰ ਸਭ ਨੂੰ ਪਤਾ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਕਿੱਥੇ ਹੋਇਆ। ਗੁਰੂ ਨਾਨਕ ਸਾਹਿਬ ਦੇ ਮਾਤਾ ਜੀ ਦਾ ਨਾਂ ਸਾਨੂੰ ਪਤਾ, ਗੁਰੂ ਨਾਨਕ ਸਾਹਿਬ ਜੀ ਦੀ ਧਰਮ ਪਤਨੀ ਦਾ ਨਾਂ ਸਾਨੂੰ ਪਤਾ, ਵਾਈਫ ਦਾ ਨਾਂ ਸਾਨੂੰ ਪਤਾ, ਪਰ ਇਹ ਦੋਨੋਂ ਨਾਂ ਜਿਹੜੇ ਨੇ, ਫਟਾਫਟ ਬਬਲੀ ਦੱਸ ਦੇਗੀ ਤੇ ਫਿਰ ਅਸੀਂ ਅੱਗੇ ਚੱਲਾਂਗੇ। ਬਬਲੀ ਤੇਰਾ ਧਿਆਨ ਕਿੱਥੇ ਹੈ? ਸ਼ੀ ਇਜ਼ ਨੋਟ ਅਟੈਂਟਿਵ। ਪਰਮਜੀਤ, ਮਾਤਾ ਜੀ ਦਾ ਤੇ ਗੁਰੂ ਸਾਹਿਬ ਦੀ ਵਾਈਫ ਦਾ ਨਾਂ? ਮਾਤਾ ਤ੍ਰਿਪਤਾ ਤੇ ਮਾਤਾ ਸੁਲੱਖਣੀ। ਓਕੇ। ਗੁਰੂ ਸਾਹਿਬ ਨੇ 14 ਸਾਲ ਦੁਨੀਆਂ ਦਾ ਭ੍ਰਮਣ ਵਰਮੰਡ ਕੀਤਾ, ਔਰ ਮੈਂ ਜਿਸ ਐਂਗਲ ਦੇ ਨਾਲ ਗੁਰੂ ਨਾਨਕ ਨੂੰ ਦੇਖਦਾ, ਮੈਂ ਤੁਹਾਨੂੰ ਦੁਬਾਰਾ ਲੈ ਜਾਂਦਾ ਉੱਥੇ। ਦੇਰ ਇਜ਼ ਐਨ ਅਕੈਡਮੀ ਅਬਵ ਇਨ ਦੀ ਸਕਾਈਜ਼, ਜਿੱਥੇ ਸਾਰੇ ਜਿਹੜੇ, ਉਹਨੂੰ ਤੁਸੀਂ ਪ੍ਰੋਫਿਟ ਕਹਿ ਲਓ, ਉਹਨੂੰ ਤੁਸੀਂ ਪੈਗੰਬਰ ਕਹਿ ਲਓ, ਉਹਨੂੰ ਤੁਸੀਂ ਗੁਰੂ ਕਹਿ ਲਓ, ਰਿਸ਼ੀ ਕਹਿ ਲਓ, ਮੁਨੀ ਕਹਿ ਲਓ, ਇਹ ਸਾਰੇ ਉੱਥੇ ਸਟੂਡੈਂਟ ਨੇ ਜਿਹਦਾ ਪ੍ਰਿੰਸੀਪਲ ਜਿਹੜਾ ਉਹ ਵਾਹਿਗੁਰੂ ਆਪ ਹੈ। ਰੋਜ਼ ਉੱਥੇ ਗੋਸ਼ਟ ਹੁੰਦੀ ਹੈ, ਰੋਜ਼ ਉੱਥੇ ਗੱਲਬਾਤ ਹੁੰਦੀ ਹੈ, ਹਰ ਧਰਮ ਦੇ ਗ੍ਰੰਥ ਜਿਹੜੇ ਨੇ ਉਹਨਾਂ 'ਤੇ ਵੀ ਉੱਥੇ ਡਿਸਕਸ਼ਨ ਹੁੰਦੀ ਹੈ, ਕਿਉਂਕਿ ਉਹਦਾ ਮੇਨ ਆਥਰ ਤਾਂ ਵਾਹਿਗੁਰੂ ਖੁਦ ਹੀ ਹੈ। ਔਰ ਫਿਰ ਗੁਰੂ ਨਾਨਕ ਉੱਥੇ ਰੱਬ ਵਾਹਿਗੁਰੂ ਜੀ ਨੂੰ ਤੁਸੀਂ ਕਹਿ ਰਹੇ ਹੋ, ਉਹ ਸਿਲੈਕਟ ਕਰਦਾ ਵੀ ਨੈਕਸਟ ਕਿਹੜਾ ਬੰਦਾ, ਕਿਹੜਾ ਪੈਗੰਬਰ ਉਹਦਾ ਧਰਤੀ 'ਤੇ ਜਾਏਗਾ, ਔਰ ਉਹ ਕੀ ਕੰਮ ਕਰੇਗਾ, ਉਹਦੀ ਡਿਊਟੀ ਦੇ ਵਿੱਚ ਕਿਹੜਾ ਕਿਹੜਾ ਏਰੀਆ ਸ਼ਾਮਿਲ ਆ। ਅਗਰ ਇਹ ਤੁਹਾਨੂੰ ਗੱਲ ਮੇਰੀ ਸਮਝ ਆ ਜਾਂਦੀ ਹੈ ਤਾਂ ਤੁਸੀਂ ਮੋਸੇਸ ਤੋਂ ਚੱਲੋ ਤੇ ਪ੍ਰੋਫਿਟ ਮੁਹੰਮਦ ਤੱਕ ਆਓ। ਸਾਰੇ ਪ੍ਰੋਫਿਟ ਨੂੰ ਦੇਖੋ ਕਿ ਉਹਨਾਂ ਨੂੰ ਵਾਹਿਗੁਰੂ ਨੇ ਕਿਹੜੀ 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 ਟੈਰੀਟਰੀ ਦਿੱਤੀ ਸੀ ਉਹਦਾ ਨਾਂ ਪਹੁੰਚਾਉਣ ਵਾਸਤੇ, ਦੈਨ ਯੂ ਕਮ ਟੂ ਗੁਰੂ ਨਾਨਕ, ਫਿਰ ਤੁਹਾਨੂੰ ਪਤਾ ਲੱਗੇਗਾ। ਮੈਂ ਕਿਸੇ ਦੀ ਤਾਰੀਫ ਨਹੀਂ ਕਰ ਰਿਹਾ, ਫੈਕਟ ਦੱਸ ਰਿਹਾ ਤੁਹਾਨੂੰ। ਮੈਂ ਇੱਥੋਂ, ਮੇਰੇ ਕੋਲ ਤੁਸੀਂ 5 ਬੰਦੇ ਬੈਠੇ ਹੋ,
ਮੈਨੂੰ ਕਿਧਰੋਂ ਡਿਮਾਂਡ ਆਉਂਦੀ ਹੈ ਜਾਂ ਮੈਂ ਸੋਚਦਾ ਵੀ ਮੈਂ ਆਪਣਾ ਕੋਈ ਰਿਪ੍ਰੈਜੈਂਟੇਟਿਵ ਕਿਧਰੇ ਭੇਜਾਂ, ਮੈਂ ਰਿਪ੍ਰੈਜੈਂਟੇਟਿਵ 1 ਭੇਜਦਾ, ਮੈਂ ਉਹਨੂੰ ਕਹਿੰਦਾ ਤੂੰ ਸਿਰਫ ਇੱਕ ਪਿੰਡ ਦੇ ਵਿੱਚ ਜਾ ਕੇ ਇਹ ਰੱਬ ਦਾ ਨਾਂ ਦੱਸ ਦੇ, ਦੂਸਰੇ ਨੂੰ ਕਹਿੰਦਾ ਤੂੰ 2 ਪਿੰਡ ਲੈ ਲਈ, ਤੈਨੂੰ ਥੋੜ੍ਹੀ ਨੌਲੇਜ ਜ਼ਿਆਦਾ, ਤੀਜੇ ਨੂੰ ਕਹਿੰਦਾ ਤੂੰ 3 ਪਿੰਡ ਲੈ ਲਈ, ਇੱਕ ਨੂੰ ਮੈਂ ਕਹਿੰਦਾ ਤੂੰ ਪੂਰੇ ਹਿੰਦੁਸਤਾਨ ਦਾ ਭਰਮਣ ਕਰ ਰਿਹਾ, ਤੇਰੀ ਨੌਲੇਜ ਸਭ ਤੋਂ ਜ਼ਿਆਦਾ। ਹੁਣ ਤੁਸੀਂ ਦੇਖੋ ਵਿਦਆਊਟ ਐਨੀ ਮੈਲਿਸ ਹਿਸਟੋਰੀਕਲ ਫੈਕਟ ਲਾਓ, ਦੀ ਟੈਰੀਟਰੀ ਕਵਰਡ ਬਾਈ ਮੋਸੇਸ, ਦੈਨ ਟੈਰੀਟਰੀ ਕਵਰਡ ਬਾਈ ਰਾਮ, ਟੈਰੀਟਰੀ ਕਵਰਡ ਬਾਈ ਕ੍ਰਿਸ਼ਨਾ, ਟੈਰੀਟਰੀ ਕਵਰਡ ਬਾਈ ਗੌਤਮ ਬੁੱਧ, ਮਹਾਵੀਰ, ਪ੍ਰੋਫਿਟ ਮੁਹੰਮਦ। ਅਗਰ ਉਹ ਇਹ ਸਾਰੇ ਰੱਬ ਨੇ ਭੇਜੇ ਨੇ ਤੇ ਸਾਰੇ ਰੱਬ ਦੇ ਬੰਦੇ ਨੇ ਤੇ ਸਾਰੇ ਰੱਬ ਦੇ ਅੰਬੈਸੀਡਰ ਨੇ, ਉਹਨਾਂ ਨੇ ਕਿਹੜੀ ਕਿਹੜੀ ਟੈਰੀਟਰੀ ਕਵਰ ਕੀਤੀ ਹੈ, ਉਹ ਹੀ ਕਰਨਗੇ ਜਿਹੜੀ ਰੱਬ ਕਹੇਗਾ, ਆਪੇ ਤਾਂ ਨਹੀਂ ਤੁਰ ਜਾਣਗੇ ਕਿਧਰੇ। ਨਾਓ ਯੂ ਕਮ ਟੂ ਗੁਰੂ ਨਾਨਕ, ਯੂ ਕੈਨ ਆਲਸੋ ਟਾਕ ਅਬਾਊਟ ਦੀ ਲੈਂਗੁਏਜਿਸ ਇਨ ਵਿਚ ਦੇ ਹੈਵ ਪ੍ਰੀਚਡ। ਕਈ ਚੀਜ਼ਾਂ ਇਹ ਨਹੀਂ ਕਿ ਤੁਸੀਂ ਸਿੱਖ ਹੋ ਤੇ ਤੁਸੀਂ ਤਾਂ ਕਹਿ ਰਹੇ ਹੋ, ਇਹ ਹਿਸਟੋਰੀਕਲ ਫੈਕਟ ਨੇ ਜਿਹੜੇ ਤੁਸੀਂ ਦੁਨੀਆਂ ਨੂੰ ਦੱਸਣੇ ਨੇ। ਗੁਰਦੁਆਰਾ ਸਾਹਿਬ ਜਦੋਂ ਅਸੀਂ ਗੁਰੂ ਨਾਨਕ ਸਾਹਿਬ ਦਾ ਬਰਥਡੇ ਮਨਾਉਣਾ ਤੇ ਆਈ ਐਮ ਗੋਇੰਗ ਟੂ ਸਪੀਕ ਅਬਾਊਟ ਦਿਸ ਆਸਪੈਕਟ ਆਫ ਗੁਰੂ ਨਾਨਕ ਲਾਈਫ, ਕਿ ਗੁਰੂ ਨਾਨਕ ਨੂੰ ਜਦੋਂ ਤੁਸੀਂ ਵਰਲਡ ਪ੍ਰੋਫਿਟਸ ਨਾਲ ਕੰਪੇਅਰ ਵੀ ਵਰਡ 'ਚ ਗਲਤ ਹੈ ਉਹਨਾਂ ਦੇ ਨਾਲ ਮਿਲਾ ਕੇ ਦੁਨੀਆਂ ਨੂੰ ਦੱਸਦੇ ਹੋ ਬਈ ਜੀਸਸ ਨੇ ਕੀ ਕੀਤਾ ਤੇ ਪ੍ਰੋਫਿਟ ਮੁਹੰਮਦ ਨੇ ਕੀ ਕੀਤਾ, ਉੱਥੇ ਜਿਹੜਾ ਤੁਸੀਂ ਗੁਰੂ ਨਾਨਕ ਨੂੰ ਲੈ ਕੇ ਆਉਂਦੇ ਹੋ, ਯੂ ਮਸਟ ਬੀ ਪ੍ਰਾਊਡ ਆਫ ਇਟ, ਕਿ ਅਪਾਰਟ ਫਰੋਮ ਕਿ ਉਹਨਾਂ ਨੇ ਇੰਨੀ ਟੈਰੀਟਰੀ ਕਵਰ ਕੀਤੀ, ਅਪਾਰਟ ਫਰੋਮ ਇਹ ਕਿ ਉਹਨਾਂ ਨੇ ਇੰਨੀ ਲੈਂਗੁਏਜ ਦੇ ਵਿੱਚ ਰੱਬ ਦਾ ਨਾਮ ਦੁਨੀਆਂ ਨੂੰ ਦੱਸਿਆ। ਮੇਰਾ ਖਿਆਲ ਹੈ ਇੱਕੋ ਹੀ ਪ੍ਰੋਫਿਟ ਹੈ, ਭਾਵੇਂ 5th ਜਾਮੇ ਦੇ ਵਿੱਚ ਉਹਨਾਂ ਨੂੰ ਵੀ ਬਹੁਤ ਦੁੱਖ ਸਹਿਣੇ ਪਏ, ਬਟ ਪਹਿਲੇ ਜਾਮੇ ਦੇ ਵਿੱਚ ਇਜ਼ ਦੀ ਓਨਲੀ ਪ੍ਰੋਫਿਟ ਹੂ ਵਾਸ ਵੈਲਕਮਡ ਵੇਅਰ ਐਵਰ ਈਵੈਂਟ। ਸ਼ਾਇਦ ਹੀ ਕੋਈ ਕਦਾ ਪਿੰਡ ਹੋਏ ਜਿੱਥੇ ਉਹਨਾਂ ਨੂੰ ਮਾਨ ਨਾ ਮਿਲਿਆ ਹੋਵੇ। ਰਾਜੇ ਜਿੱਥੋਂ ਦੇ ਸਨ, ਤੁਸੀਂ ਸ਼ਿਵਨਾਥ ਰਾਜੇ ਦੀ ਤੁਹਾਨੂੰ ਕਹਾਣੀ ਪਤਾ, ਤੁਹਾਨੂੰ ਦਸਗੀਰ ਦੀ ਕਹਾਣੀ ਪਤਾ, ਦੀ ਹੈਡ ਆਫ ਦੀ ਮੁਸਲਿਮ ਕਲੈਨ ਇਨ ਬਗਦਾਦ। ਓਨਲੀ ਨੋਨ ਮੁਸਲਿਮ ਇਨ ਹਿਸਟਰੀ ਐਸ ਫਾਰ ਐਸ ਆਈ ਨੋ ਹੂ ਕੁਡ ਗੋ ਟੂ ਮੈਕਾ। ਕਈ ਚੀਜ਼ਾਂ ਐਸੀਆਂ ਨੇ ਜਿਹੜੀਆਂ ਯੂਨੀਕ ਨੇ ਗੁਰੂ ਨਾਨਕ ਸਾਹਿਬ ਦੀ ਲਾਈਫ ਦੇ ਨਾਲ। ਫਿਰ ਜੇ ਤੁਸੀਂ ਉਹਨਾਂ ਦੀ ਹਿੰਸ ਪੜ੍ਹਦੇ ਹੋ, ਉਹਨਾਂ ਦੀ ਬਾਣੀ ਪੜ੍ਹਦੇ ਹੋ, ਠੀਕ ਹੈ ਤੁਹਾਨੂੰ ਬਾਕੀ ਸਾਰਿਆਂ ਦੀ ਤਾਂ ਬਾਣੀ ਨਹੀਂ ਪਤਾ ਸਾਰਿਆਂ ਨੇ ਬਾਕੀਆਂ ਨੇ ਕੀ ਕੁਛ ਕਿਹਾ, ਲੇਕਿਨ ਗੁਰੂ ਨਾਨਕ ਦੀ ਬਾਣੀ ਤੁਹਾਨੂੰ ਪਤਾ, ਔਰ ਇਹ ਵੀ ਤੁਹਾਨੂੰ ਪਤਾ ਕਿ ਗੁਰੂ ਨਾਨਕ ਅਕਾਲ ਪੁਰਖ ਨੂੰ ਮਿਲ ਕੇ ਆਏ ਨੇ। ਦੇਰ ਇਜ਼ ਏ ਕਲੀਅਰ ਕੱਟ ਸਾਖੀ, ਬੇਨ ਨਦੀ ਐਗਜ਼ਿਸਟ ਕਰਦੀ ਹੈ, ਬੇਨ ਨਦੀ ਦੇ ਕੰਢੇ ਦੇ 2 ਬਣੇ ਗੁਰਦੁਆਰੇ ਐਗਜ਼ਿਸਟ ਕਰਦੇ ਨੇ। ਗੁਰਦੁਆਰਿਆਂ 'ਤੇ ਕਲੀਅਰ ਲਿਖਿਆ ਕਿ ਕਿੱਥੋਂ ਗੁਰੂ ਨਾਨਕ ਸਾਹਿਬ ਰੱਬ ਕੋਲ ਗਏ ਅਤੇ ਕਿੱਥੋਂ ਗੁਰੂ ਨਾਨਕ ਸਾਹਿਬ ਰੱਬ ਨੂੰ ਮਿਲ ਕੇ ਵਾਪਸ ਆਏ। ਹਿਸਟਰੀ ਕਲੀਅਰ ਦੱਸਦੀ ਹੈ ਗੁਰੂ ਅਰਜਨ ਦੇਵ ਜੀ ਨੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਕੀਤੀ ਹੈ, ਜਪੁਜੀ ਸਾਹਿਬ ਉੱਤੇ ਕਿਸੇ ਦਾ ਨਾਂ ਨਹੀਂ ਹੈ, ਕਲੀਅਰ ਦੱਸਦੇ ਹੈ ਇਹ ਅਕਾਲ ਪੁਰਖ ਦੀ ਸਾਰਕ ਰਵੇਲਡ ਬਾਣੀ ਹੈ ਜਿਹੜੀ ਗੁਰੂ ਨਾਨਕ ਸਾਹਿਬ ਲੈ ਕੇ ਇਸ ਧਰਤੀ 'ਤੇ ਆਏ। ਸੋ ਗੁਰੂ ਨਾਨਕ ਸਾਹਿਬ ਦੀ ਕੰਟਰੀਬਿਊਸ਼ਨ ਲਓਗੇ ਤਾਂ ਤੁਹਾਡਾ ਸਿਰ ਫਖਰ ਨਾਲ ਉੱਚਾ ਹੋ ਜਾਏਗਾ ਕਿ ਅਸੀਂ ਉਸ ਪੈਗੰਬਰ ਦੇ ਉਸ ਪ੍ਰੋਫਿਟ ਦੇ ਪੈਰੋਕਾਰ ਹਾਂ ਜਿਹੜਾ ਸਾਡੀ ਆਪਣੀ ਲੈਂਗੁਏਜ ਵਿੱਚ ਵੈਰੀ ਵੈਰੀ ਡੀਅਰ ਟੂ ਅਕਾਲ ਪੁਰਖ। ਔਰ ਅਕਾਲ ਪੁਰਖ ਨੇ ਬਿਨਾਂ ਝਿਜਕ ਉਹਨਾਂ ਨੂੰ ਕਿਹਾ ਤੂੰ ਸਾਰੀ ਦੁਨੀਆਂ ਕਵਰ ਕਰ ਅਤੇ ਸਾਰੀ ਦੁਨੀਆਂ ਵਿੱਚ ਜਾ ਕੇ ਤੂੰ ਮੇਰਾ ਨਾਂ ਪਹੁੰਚਾ। ਤੁਸੀਂ ਅਗਰ ਕਰਤਾਰਪੁਰ ਹਾਲੇ ਨਹੀਂ ਗਏ, ਈਵਨ ਕਰਤਾਰਪੁਰ ਦਾ ਜਿਹੜਾ ਪੁਰਾਣਾ ਗੁਰਦੁਆਰਾ ਸੀ, ਪੁਰਾਣੀ ਜਗ੍ਹਾ ਸੀ ਕਰਤਾਰਪੁਰ ਦੀ, ਮੁਸਲਮਾਨ ਗੁਰੂ ਨਾਨਕ ਸਾਹਿਬ ਨੂੰ ਆਪਣਾ ਪੀਰ ਹੀ ਕਹਿੰਦੇ ਰਹੇ ਨੇ। ਉਹਨਾਂ ਨੇ ਗੁਰੂ ਨਾਨਕ ਸਾਹਿਬ ਦੀ ਜੋ ਵੀ ਕੁਛ ਉਹਨਾਂ ਦੇ ਰਿਮੇਨਸ ਰਹਿ ਗਏ ਸਨ ਉਹਨਾਂ ਨੂੰ ਮੁਸਲਿਮ ਤਰੀਕੇ ਦੇ ਨਾਲ ਦਬਾਇਆ। ਠੀਕ ਹੈ ਹੁਣ ਦੁਨੀਆਂ ਬਦਲ ਗਈ ਹੈ, ਹੁਣ ਟੈਰਰਿਜ਼ਮ ਬਹੁਤ ਆ ਗਿਆ, ਹੁਣ ਇਸਲਾਮੋਫੋਬੀਆ ਅਤੇ ਹਿੰਦੂ ਤੱਤਵ ਬੜਾ ਇਹੋ ਜਿਹੇ ਵਰਡਸ ਆ ਗਏ ਨੇ, ਲੇਕਿਨ ਅੱਜ ਤੱਕ ਸਾਰੇ ਇਤਿਹਾਸ ਵਿੱਚ ਮੁਸਲਮਾਨ ਹਿੰਦੂ ਸਿੱਖ
ਗੁਰੂ ਨਾਨਕ ਨੂੰ ਉਨੀ ਹੀ ਇੱਜ਼ਤ ਦਿੰਦੇ ਰਹੇ ਨੇ। ਉਹ ਹਿੰਦੂਆਂ ਦੇ ਵਿਪੀਰ ਸਨ, ਉਹ ਮੁਸਲਮਾਨਾਂ ਦੇ ਵਿਪੀਰ ਸਨ, ਸਿੱਖਾਂ ਦੇ ਤੇ ਹੈ ਹੀ ਗੁਰੂ ਸਨ। ਓਨਲੀ ਪ੍ਰੋਫਿਟ ਕਿ ਇੰਨੇ ਧਰਮਾਂ ਨੇ ਉਹਨਾਂ ਨੂੰ ਇੰਨਾ ਸਤਿਕਾਰ ਦਿੱਤਾ। ਸੋ ਇਹ ਤੁਹਾਡੇ ਵਾਸਤੇ ਬਹੁਤ ਬਹੁਤ ਮਤਲਬ ਫਖਰ ਦੀ ਗੱਲ ਹੈ ਕਿ ਯੂ ਬਿਲੋਂਗ ਟੂ ਉਸ ਪ੍ਰੋਫਿਟ ਨੂੰ ਤੁਸੀਂ ਬਿਲੋਂਗ ਕਰਦੇ ਹੋ ਜਿਹੜਾ ਸੰਸਾਰ ਦੇ ਵਿੱਚ ਇੱਥੇ ਗਿਆ। ਫਿਰ ਕੋਈ ਪ੍ਰੋਫਿਟ ਪੜ੍ਹ ਲਓ, ਅਗੇਨ ਨੋ ਕ੍ਰਿਟੀਸਿਜ਼ਮ, ਉਹਨਾਂ ਦੀਆਂ ਸਾਖੀਆਂ ਪੜ੍ਹੋ। ਮੋਜ਼ੇਸ ਨੇ ਕਲੀਅਰ ਰੱਬ ਨੂੰ ਕਿਹਾ ਮੈਂ ਤਾਂ ਵਾਪਸ ਜਾਵਾਂਗਾ, ਮੈਂ ਉਹਨਾਂ ਦੀ ਬਾਈਬਲ ਚੋਂ ਦੱਸ ਰਿਹਾ, ਮੈਂ ਕੋਈ ਕਹਾਣੀ ਆਪ ਨਹੀਂ ਬਣਾ ਰਿਹਾ। ਆਈ ਵਿਲ ਗੋ ਬੈਕ ਟੂ ਇਜਿਪਟ ਅਗਰ ਤੂੰ ਮੈਨੂੰ ਕੋਈ ਮਿਰੈਕੁਲਸ ਪਾਵਰ ਦੇ ਜਿਹੜੀਆਂ ਮੈਂ ਉੱਥੇ ਜਾ ਕੇ ਦਿਖਾਵਾਂ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਆਈ ਐਮ ਯੋਰ ਪ੍ਰੋਫਿਟ। ਰੱਬ ਨੇ ਦਿੱਤੀ, ਤੁਸੀਂ ਕ੍ਰਿਸ਼ਨ ਦੀ ਲਾਈਫ ਪੜ੍ਹਦੇ ਹੋ, ਗੋਵਰਧਨ ਪਰਬਤ ਦਾ ਚੁੱਕਣਾ ਬੇਅੰਤ ਮਿਰੇਕਲ ਨੇ ਉਹਨਾਂ ਦੀ ਲਾਈਫ ਵਿੱਚ। ਰਾਮ ਦੀ ਲਾਈਫ ਦੇਖ ਲਓ, ਕੋਈ ਵੀ ਐਸਾ ਪ੍ਰੋਫਿਟ ਨਹੀਂ। ਜੀਸਸ ਦੀ ਦੇਖੋ ਕਿੰਨੇ ਉਹਨੇ ਮੁਰਦੇ ਜਵਾਏ ਨੇ। ਐਂਡ ਦੇਰ ਇਜ਼ ਵਨ ਗੁਰੂ ਨਾਨਕ, ਜਿਸ ਵੇਲੇ ਉਹਨਾਂ ਨੇ ਕਿਹਾ ਸਿੱਧਾ ਨੇ ਕਿ ਤੁਸੀਂ ਬੜਾ ਤੁਹਾਡਾ ਨਾਂ ਸੁਣਦੇ ਹਾਂ, ਕੋਈ ਮਿਰੇਕਲ ਦਿਖਾਓ। ਅਤੇ ਉਹਨਾਂ ਨੇ ਕਿਹਾ ਤੁਸੀਂ ਪਹਿਲਾਂ ਤੁਸੀਂ ਦਿਖਾ ਲਓ, ਜੋ ਕੋਈ ਤੁਹਾਡੇ ਕੋਲ ਤੁਹਾਨੂੰ ਆਉਂਦਾ ਜਾਂਦਾ। ਸਿੱਧੀਆਂ ਰਿੱਧੀਆਂ ਉਹਨਾਂ ਦਿਖਾਈਆਂ ਆਪਣੀਆਂ, ਕੋਈ ਵੱਡਾ ਹੋ ਗਿਆ, ਕੋਈ ਛੋਟਾ ਹੋ ਗਿਆ, ਕੋਈ ਲੰਬਾ ਹੋ ਗਿਆ, ਜੋ ਕੁਛ ਗਾਇਬ ਹੋ ਗਿਆ। ਗੁਰੂ ਨਾਨਕ ਹੱਸਣ ਲੱਗ ਪਏ, ਕਹਿੰਦੇ ਨੇ ਜਿੰਨੀਆਂ ਤੁਹਾਡੇ ਕੋਲ ਰਿੱਧੀਆਂ ਸਿੱਧੀਆਂ ਨੇ ਇਹਦੇ ਨਾਲ ਸੰਸਾਰ ਨੂੰ ਕੀ ਫਾਇਦਾ ਹੋਏਗਾ, ਤੇ ਮੇਰੇ ਕੋਲ ਤੇ ਇੱਕ ਉਸ ਦੇ ਨਾਮ ਦੇ ਨਾਮ ਦਾ ਮੇਰੇ ਕੋਲ ਹੈ, ਮੇਰੇ ਕੋਲ ਹੋਰ ਕੁਛ ਨਹੀਂ ਹੈ। ਇਦੋਂ ਜ਼ਿਆਦਾ ਸਾਦਗੀ, ਇਦੋਂ ਜ਼ਿਆਦਾ ਨਿਮਰਤਾ। ਤੁਹਾਡੇ ਖਿਆਲ ਹੈ ਗੁਰੂ ਨਾਨਕ ਕੋਲ ਪਾਵਰ ਨਹੀਂ ਸੀ? ਪਰ ਉਹ ਇਸ ਕਰਕੇ ਆਪਣੇ ਆਪ ਨੂੰ ਪ੍ਰੋਫਿਟ ਨਹੀਂ ਸੀ ਕਵਾਉਣਾ ਚਾਹੁੰਦੇ। ਮੈਨੂੰ ਪ੍ਰੋਫਿਟ ਕਹੋ ਕਿਉਂਕਿ ਮੇਰੇ ਕੋਲ ਪਾਵਰ। ਉਹ ਆਪਣੀ ਜਿਹੜੀ ਉਹਨਾਂ ਦੇ ਕਰੈਕਟਰਿਸਟਿਕਸ ਸਨ, ਉਹਨਾਂ ਦੇ ਆਪਣਾ ਪਰਸਨੈਲਿਟੀ ਸੀ, ਉਹਦੇ ਨਾਲ ਲੋਕਾਂ ਨੇ ਉਹਨਾਂ ਨੂੰ ਮਹਿਸੂਸ ਕੀਤਾ ਕਿ ਇਹ ਅਕਾਲ ਪੁਰਖ ਦੇ ਬਹੁਤ ਨੇੜੇ ਨੇ। ਫਿਰ ਤੁਹਾਨੂੰ ਸਿੱਖ ਇਤਿਹਾਸ ਦੇ ਵਿੱਚ ਪਤਾ ਚਲੋ ਸੀ, ਗੁਰੂ ਅਰਜਨ ਅਤੇ ਗੁਰੂ ਗੋਬਿੰਦ ਸਿੰਘ ਦੀ ਵਾਲੀ ਗੱਲ ਨਹੀਂ ਕਰਦੇ, ਪਰ ਗੁਰੂ ਨਾਨਕ ਸਾਹਿਬ ਜੋਤੀ ਜੋਤ ਸਮਾਏ ਔਰ ਉਹਨਾਂ ਦੀ ਬੋਡੀ ਨਹੀਂ ਮਿਲੀ। ਇਹ ਗੱਲ ਮੁਸਲਮਾਨ ਵੀ ਕਹਿੰਦੇ ਨੇ, ਖਾਲੀ ਸਿੱਖ ਨਹੀਂ ਕਹਿ ਰਹੇ, ਖਾਲੀ ਮੈਂ ਨਹੀਂ ਕਹਿ ਰਿਹਾ। ਇਹ ਮੁਸਲਿਮ ਇਤਿਹਾਸ ਵਿੱਚ ਵੀ ਲਿਖਿਆ ਹੈ ਕਿ ਗੁਰੂ ਨਾਨਕ ਇੱਕ ਸਾਡਾ ਪੀਰ ਸੀ, ਜਿਹਨਾਂ ਦੀ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦਾ ਸਰੀਰ ਨਹੀਂ ਸੀ ਇੱਥੇ। ਇਸੇ ਕਰਕੇ ਉਹਨਾਂ ਨੂੰ, ਅਗਰ ਉਹਨਾਂ ਦਾ ਸਰੀਰ ਹੁੰਦਾ ਤਾਂ ਉਹਨਾਂ ਨੂੰ ਦੋਨੋਂ ਪਾਸੇ ਨਹੀਂ ਸੀ ਕੀਤਾ ਜਾ ਸਕਦਾ, ਨਾ ਬਰੇ ਵੀ ਨਹੀਂ ਕੀਤਾ ਜਾ ਸਕਦਾ ਸੀ, ਕ੍ਰਮੇਟ ਵੀ ਨਹੀਂ ਸੀ ਕੀਤਾ ਜਾ ਸਕਦਾ। ਰੱਬ ਨੇ ਉਹਨਾਂ ਨੂੰ ਅਲੋਪ ਕਰਤਾ, ਉਹਨਾਂ ਦੀ ਚਾਦਰ ਨੂੰ ਉਹਨਾਂ ਨੇ ਫਿਰ ਕ੍ਰਮੇਟ ਕੀਤਾ ਜਾਂ ਉਹਨਾਂ ਨੇ ਬਰੀ ਕੀਤਾ, ਜੋ ਵੀ ਕੁਛ ਇਤਿਹਾਸ ਆਉਂਦਾ। ਸੋ ਗੁਰੂ ਨਾਨਕ ਦੇ ਜੀਵਨ ਤੋਂ ਅਸੀਂ ਬਹੁਤ ਕੁਛ ਸਿੱਖ ਸਕਦੇ ਹਾਂ, ਔਰ ਸਭ ਤੋਂ ਜ਼ਿਆਦਾ ਜਿਹੜੀ ਅੱਜ ਚੀਜ਼ ਸਾਨੂੰ ਸਿੱਖ ਕੇ ਜਾਣੀ ਚਾਹੀਦੀ ਹੈ ਉਹ ਹੈ ਨਿਮਰਤਾ। ਸਾਡੇ ਅੰਦਰ ਨਿਮਰਤਾ ਹੋਣੀ ਚਾਹੀਦੀ ਹੈ, ਕਿਉਂਕਿ ਤੁਹਾਡੇ ਕੋਲ ਬੜਾ ਕੁਛ ਹੋਏਗਾ, ਵੈਲਥ ਹੋਏਗੀ, ਪੜ੍ਹਾਈ ਹੋਏਗੀ, ਹੁਸਨ ਹੋਏਗਾ, ਹੋਰ ਕਈ ਚੀਜ਼ਾਂ ਤੁਹਾਡੇ ਅੰਦਰ ਹੋਣਗੀਆਂ, ਪਰ ਉਹ ਸਾਰੀਆਂ ਅੱਜ ਹੈ ਨੇ ਕਿ ਤੁਹਾਡੀ ਨਹੀਂ ਕਰ ਰਹੇ। ਪਰਮਾਤਮਾ ਦਾ ਨਾਂ ਤੁਹਾਡੇ ਅੰਦਰ ਹੋਣਾ ਚਾਹੀਦਾ, ਔਰ ਪਰਮਾਤਮਾ ਦਾ ਨਾਂ ਦਾ ਮਤਲਬ ਹੈ ਤੁਹਾਡੇ ਅੰਦਰ ਨਿਮਰਤਾ ਹੋਣੀ ਚਾਹੀਦੀ ਹੈ। ਕਦੀ ਕਿਸੇ ਨੂੰ ਦੁੱਖ ਨਾ ਦਿਓ। ਜੋ ਗੁਰੂ ਨਾਨਕ ਸਾਹਿਬ ਨੇ ਆ ਕੇ ਆਪਣੇ ਪੰਜਵੇਂ ਜਾਮੇ ਚ ਕਿਹਾ, ਨਾ ਕੋ ਵੈਰੀ ਨਾ ਹੀ ਬੇਗਾਨਾ, ਸਗਲ ਸਿਮਰਨ ਕੋ ਬਣਾਈ। ਭਾਈ ਸਾਹਿਬ ਇੱਕ ਮਿੰਟ, ਮੈਂ ਪੁੱਛਾਂ ਕੁਛ, ਮੇਰੀ ਆਵਾਜ਼ ਆ ਰਹੀ ਹੈ ਠੀਕ ਕਿ ਨਹੀਂ? ਹਾਂਜੀ ਆ ਰਹੀ ਹੈ। ਤੇਰੀ ਆਵਾਜ਼ ਕੁਛ ਅਜੀਬ ਜੀ ਆ ਰਹੀ ਹੈ। ਹਾਂਜੀ, ਨਹੀਂ ਨਹੀਂ ਨਹੀਂ, ਅੱਜ ਪਤਾ ਨਹੀਂ ਇੰਟਰਨੈਟ ਠੀਕ ਨਹੀਂ ਹੈ। ਨਹੀਂ, ਮੈਂ ਕਿਧਰੇ ਪੜ੍ਹਿਆ ਸੀ ਇਤਿਹਾਸਿਕ ਬੁੱਕ ਵਿੱਚ, ਉਹਨਾਂ ਦਾ ਗੁਰੂ ਨਾਨਕ ਦੇਵ ਜੀ ਕਿਸੇ ਕਾਰੂ ਸ਼ਾਹ ਨੂੰ ਮਿਲੇ ਸੀਗੇ, ਉਹ ਦੋ ਨਸੀਹਤਨਾਮਾ ਕਿਹਨੂੰ ਕਹਿੰਦੇ ਨੇ, ਫਿਰ ਉਹ ਮੈਂ ਟਰਾਈ ਕਰ ਰਹੀ ਸੀ ਪੜ੍ਹ। ਉਹਨਾਂ ਨੇ ਦੋ ਚਿੱਠੀਆਂ ਲਿਖੀਆਂ ਕਾਰੂ ਸ਼ਾਹ ਨੂੰ, ਕਾਰੂ ਨਸੀਹਤਨਾਮਾ, ਉਹਨਾਂ ਨੇ ਕਾਰੂ ਸ਼ਾਹ ਨੂੰ ਦੋ ਪੱਤਰ ਲਿਖੇ, ਜਾਂ ਉੱਤਰ ਦਿੱਤੇ ਨੇ ਉਹਨੂੰ। ਕਾਰੂ ਸ਼ਾਹ ਸੀਗਾ ਕੋਈ ਰਾਜਾ, ਕੋਈ ਮੱਕਾ ਮਦੀਨਾ ਦਾ ਕੋਈ ਬਾਦਸ਼ਾਹ ਸੀਗਾ, ਕੋਈ ਜੁਬੜਾ ਉਹਦੇ ਕੋਲ ਹੈਗਾ ਸੀ, ਕਾਰੂ ਸ਼ਾਹ। ਮੈਂ ਪੜ੍ਹਿਆ ਕਿਧਰੇ, ਹੁਣ ਉਹ ਵਾਸ ਟ੍ਰਾਇੰਗ ਟੂ ਫਾਈਂਡ ਆਊਟ ਕਿ ਵੇਅਰ ਉਹ ਤੇ ਸਿੱਖ ਕੋਰੀਅਰ ਨਾਲ ਇਨਵੋਲਵ ਹੈ। ਸਿੱਖ ਕੋਰੀਅਰ ਵਿੱਚ ਉਹ ਲੈਟਰਸ ਛਾਪੀਆਂ ਹੋਈਆਂ, ਉਹਦੇ ਚ ਪੜਤਾਲ ਦੀਆਂ ਲੈਟਰਸ
जो जो असी गुरु अर्जन या गुरु गुरु गोबिंद सिंह जी की गल करते हाँ तो एकदम तुहाडा उन्हां दी एज से जांदा ध्यान दे वर सो यंग 42-43 एज ही कोई नहीं। गुरु अर्जन गुरु बने 18 विच गुरु गोबिंद सिंह गुरु बने 9 साल विच वो 43 च गए 42 च गए और इन्ना कुछ तुहाडे लई छड़ गए हिस्ट्री इन्नी छड़ गए। सो अज असीं गुरु गोबिंद सिंह जी दे जीवन दे उत्ते एक झाती मारदे हां। उन्हां दी जिंदगी दे विच वी इक बहुत सारीआं कॉन्ट्रीवर्शियल चीज़ां हैगीआं जिस तरह असीं कहांगे कि उन्हां दीआं तीन वाइफ ने बहुत सारे बहुत कट्टर जिहड़े सिख ने वह कहेंगे तुसीं गलत कह रहे हो। उन्हां दी इको वाइफ सी माता सुंदरी माता जीतो जिन्हों ही माता सुंदरी कहा जाता क्योंकि वह बहुत खूबसूरत सन। एनीवे असं उस कॉन्ट्रोवर्सी पैना ही नहीं तुम उन्होंने वाइफ एक कहो या वाइफ तीन कहो ना तीन आते हैं जीतो सुंदरी तो साहिबदेव वो एको ही सन या तीन सन ये उन्होंने अपनी परसनैलिटी से कोई फर्क नहीं पैंता। चार उन्होंने बच्चे ने चारों बच्चे और एक उन्होंने माता राजे का ना इतिहासिक है माता गुजरी। एक ऐसा वक्त सी 1704 तो 1708 चार सालां विच उन्होंने अपने आप नू अपने चारे बच्चियां नू अपनी माता नू इस देश से ते ह्यूमन राइट्स वास्ते कुर्बान करता। कुछ साल पहला जिस वेले सिर्फ 9 साल दे सन उन्होंने फादर नू फादर ने हिंदुस्तान की आज़ादी हिंदुस्तान की धर्म की आज़ादी हिंदुओं की आज़ादी धर्म की आज़ादी लई अपना शीश देता तो कुरबानी देखो और उन्होंने उस पीढ़ी विच तुसी अपने आप गुरु अर्जन तक लैके जाओ इस शहीदां दा तुहाडा धर्म है शहादत बाकियां लई अपने स्वार्थ लई नहीं दूजियां लई दूजियां दी रक्षा लई कमजोर दी रक्षा लई धर्म की रक्षा लई। गुरु गोबिंद सिंह की परमजीत जो तुसी एनालिसिस करते हो उन्होंने दी लाइफ ही वॉज ए ग्रेट वॉरियर आर्मी के जनरल कहते हैं वन ऑफ द बेस्ट जनरल। एक पिछे आर्टिकल मैं पढ़ रहा सा मिलिट्री मूवमेंट इन द वर्ल्ड वो गुरु गोबिंद सिंह का नाम से द वे ही ऑर्गनाइज वेरीअस बैटल जिन्होंने उस वे बैटल कहते सन स्पेशली उन्होंने चमकौर की जंग कदराना की जंग की गल की भी हाउ कुड ही मैनेज टू ए विक्टरी विद 40 पीपल कोई ना कोई तो स्ट्रैटेजी होएगी ना गुरु गोबिंद सिंह जी क्यों कैलाश जी 40 बंदिया नाल चमकौर की जंग जितनी 40 बंदिया नाल खदराना की जंग जितनी दूजे पासे मुगल ने कोई करामात नहीं उन्होंने दिखाई कि मैं करामात इंज करांगा तो तुहाडे शस्त्र मुगल मुगल डिग पैणगे कुछ नहीं है जेन्यून वॉरफेयर। एक करामात सिर्फ सी 1,25,000 से एक लड़ाऊं तभी गोबिंद सिंह नाम का हूं एक करामात उस स्पिरिट की सी। मैं इस क्लास कई बार डिस्कस कर चुका हूं पर चूंकि अज असी उसी इंसीडेंट नू देख रहे हैं खैर तुहाडे विचों कोई भी नहीं है मेरा ख्याल है जिहड़ा पार्टीशन दे वेले पाकिस्तान तो आया होवे। वजीरी तुसी इधर दे हो के पाकिस्तान दे हो इधर दे ही जी ओके पर मैनूं हुण तक याद है क्योंकि ठीक है मैं बहुत छोटा सी पर आई हैव लॉट ऑफ मैमरीज असी जदों अपने नानकियां नूं मेरे फादर गए तो उन्हां नूं कहा कि तुसी इंडिया आ जाओ वो गुजरांवाले दे सन कि कोई अपना घर छड्डण नूं तैयार नहीं सी वो कहते ना सदियों तो इतने रेंदे आ रहे हैं सारे साढ़े भरा ने
ਸਾਡੀਆਂ ਜਾਇਦਾਦਾਂ, ਸਾਡੀਆਂ ਜ਼ਮੀਨਾਂ, ਸਾਡੇ ਘਰ, ਸਾਡਾ ਸਮਾਨ, ਐਵਰੀਥਿੰਗ ਇਹ ਇੱਕ ਗੱਲ ਇੱਕ ਪਾਸੇ ਰੱਖ ਦਿਓ। ਹੁਣ ਤੁਸੀਂ ਆ ਜਾਓ 1704 ਤੇ ਆ ਜਾਓ ਅਨੰਦਪੁਰ ਤੇ। ਗੁਰੂ ਗੋਬਿੰਦ ਸਿੰਘ ਨੇ ਜਿਹਨੂੰ ਤੁਸੀਂ ਬਾਦਸ਼ਾਹ ਦਾ ਕਹਿੰਦੇ ਹੋ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਕੇ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਨਵਤੇਜ ਜੀ ਤੁਸੀਂ ਜਰਾ ਮੈਨੂੰ ਜਿੱਥੇ ਮੈਂ ਗਲਤ ਹਾਂ ਦੱਸਣਾ, ਉਹਨਾਂ ਨੇ ਆਪਣਾ ਮਹਿਲ, ਕਿੰਨੇ ਕਿਲੇ ਸਨ ਤੇ ਕਿੰਨੇ ਮਹਿਲ ਸਨ ਉਹਨਾਂ ਦੇ ਅਨੰਦਪੁਰ ਜਿੱਥੇ ਉਹ ਰਹਿੰਦੇ ਸਨ ਆਪਣੀ ਫੈਮਿਲੀ ਸਮੇਤ, ਇੱਕ ਉਹ ਸਰਾਤ ਨੂੰ ਛੱਡਿਆ ਜਿਸ ਰਾਤ ਵਿੱਚ ਤੂਫਾਨੀ ਰਾਤ ਵਿੱਚ ਮੂਸਲਾਧਾਰ ਬਾਰਿਸ਼ ਸੀ, ਹੱਥ ਨੂੰ ਹੱਥ ਦਿਖਾਈ ਨਹੀਂ ਸੀ ਦਿੰਦਾ। ਉਸੇ ਅੰਧੇਰੀ ਰਾਤ ਦੇ ਵਿੱਚ ਉਹਨਾਂ ਦੀਆਂ ਵਾਈਫ ਉਹਨਾਂ ਕੋਲੋਂ ਨਿਖੜ ਗਈ ਸੀ, ਉਹਨਾਂ ਦੀ ਮਾਤਾ ਉਹਨਾਂ ਕੋਲੋਂ ਨਿਖੜ ਗਈ ਸੀ, ਉਹਨਾਂ ਦੇ ਛੋਟੇ ਬੱਚੇ ਵੀ ਉਹਨਾਂ ਕੋਲ, ਉਦੋਂ ਲਾਲਟਾਂ ਥੋੜ੍ਹੀਆਂ ਹੁੰਦੀਆਂ ਸਨ ਜਾਂ ਕੋਈ ਉੱਤੋਂ ਕੋਈ ਰੋਸ਼ਨੀ ਹੋਣੀ ਸੀ, ਜੋ ਹੱਥ ਵਿੱਚ ਮਸ਼ਾਲ ਤੇ ਉਹ ਆਇਆ ਸੀ। ਪਰ ਜਿਸ ਵੇਲੇ ਤੁਸੀਂ ਕਹਿੰਦੇ ਹੋ ਨਾ ਇੰਨਾ ਹਜੂਮ ਲੋਕਾਂ ਦਾ ਦੌੜਦਾ, ਕਿੰਨੀ ਵੀ ਤੁਸੀਂ ਡਿਸਿਪਲਿਨ ਰੱਖ ਲਓ ਪਛਤਾਰ ਤਾਂ ਬਚੇਗੀ ਨਾ। ਉਹ ਕਿੱਧਰ ਗਏ, ਮਾਤਾ ਜੀ ਕਿੱਧਰ ਗਏ, ਛੋਟੇ ਬੱਚੇ ਕਿੱਧਰ ਗਏ? ਮਾਤਾ ਸੁੰਦਰੀ ਕਿੱਧਰ ਗਈ, ਮਾਤਾ ਸਾਹਿਬ ਕਿੱਧਰ ਗਈ? ਹੁਣ ਆ ਗਿਆ ਦਰਿਆ, ਦਰਿਆ ਚੜ੍ਹ ਗਿਆ, ਇਹ ਵੀ ਲੁਧਿਆਣਾ ਅਕਾਲ ਪੁਰਖ ਦਾ ਲੰਘੋ ਕਿਵੇਂ? ਜਿਹੜਾ ਜਾਏਗਾ ਥੋੜ੍ਹਾ ਜਾਏਗਾ, ਕੋਈ ਵੀ ਜਾਏ, ਭਾਵੇਂ ਗੁਰੂ ਗੋਬਿੰਦ ਸਿੰਘ ਜੀ ਹੁੰਦੇ, ਉਹਨਾਂ ਦੇ ਬੱਚੇ ਹੁੰਦੇ, ਕੋਈ ਵੀ ਹੋਵੇ, ਹੁਣ ਉਹ ਪਾਰ ਕਿਵੇਂ ਕਰਨਗੇ? ਸੋਚ ਕੇ ਦੱਸੋ ਕਿਵੇਂ ਪਾਰ ਕੀਤਾ ਉਹਨਾਂ ਨੇ, ਬੋਲ ਦੋ ਤੇ। ਓਕੇ, ਉਹ ਜਿਹੜੇ ਆਪਣੇ ਸਿੱਖ ਸੀਗੇ ਉਹਨਾਂ ਦੇ ਸੋਲਜਰਸ, ਉਹਨਾਂ ਨੇ ਅੱਧਾ ਲਾਈਨ ਫੋਰਮ ਕਰ ਲਈ ਕਿ ਉਹਨਾਂ ਦੇ ਵਿੱਚ ਦੋਨੇ ਪਾਸੇ, ਪਰ ਕਿ ਉਹਦੇ ਵਿੱਚ ਉਹਦੀ ਲੰਘ ਜਾਣ। ਔਰ ਉਹ ਲਾਈਨ ਨੂੰ ਥੋੜ੍ਹਾ ਜਿਹਾ ਤੁਸੀਂ ਕੁਆਲੀਫਾਈ ਕਰੋ, 8-8 ਬੰਦਿਆਂ ਦੀ ਡੀਪ ਲਾਈਨ ਸੀ ਉਹ। ਹਾਂਜੀ, ਉਹੀ ਮੈਂ ਕਹਿਣ ਲੱਗੀ ਸੀ, ਉਹਨਾਂ ਨੇ ਇੱਕ ਦੂਸਰੇ ਉੱਪਰ, ਇਟ ਵਾਸ 8 ਪਰਸਨ ਡੀਪ ਲਾਈਨ, ਇੰਨਾ ਪਾਣੀ ਤੇਜ਼ ਸੀ ਕਲਾਸੀ ਉਸ ਵੇਲੇ। ਔਰ ਕਿੰਨੇ 100 ਸਿੱਖ ਉਸ ਦਰਿਆ ਵਿੱਚ ਡੁੱਬ ਗਿਆ, ਗੁਰੂ ਸਾਹਿਬ ਨੂੰ ਬਚਾਉਂਦੇ ਆ। 500-600 ਬੰਦਾ ਚੱਲਿਆ ਸੀ, ਕਿੰਨੇ ਬੰਦੇ ਰਹਿ ਗਏ ਜਿਸ ਵੇਲੇ ਪਹੁੰਚੇ ਨੇ ਉਹ ਚਮਕੌਰ ਦੀ ਗੜੀ ਚ? 40 ਬਾਕੀ ਗਏ ਨਾ, ਕੁਝ ਮਾਰ ਦਿੱਤੇ ਮੁਗਲ ਆ ਗਏ ਨਾ ਪਿੱਛੋਂ, ਕਿਉਂਕਿ ਝੂਠ ਬੋਲ ਰਹੇ ਸਨ ਉਹ। ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਸਾਂ, ਹੁਣ ਦੇਖੋ, ਆਈ ਕਾਂਟ ਰੀਅਲੀ ਥਿੰਕ ਆਫ ਇਟ। ਨਵਤੇਜ ਉਹਨਾਂ ਨੇ ਆਪਣੇ ਮਹਿਲ ਛੱਡੇ, ਬੱਚੇ ਨਿਖੜ ਗਏ, ਫੈਮਿਲੀ ਨਿਖੜ ਗਈ, ਕੋਈ ਘਰ ਨਹੀਂ, ਕੋਈ ਘਾਟ ਨਹੀਂ। 1704 ਤੋਂ ਲੈ ਕੇ 1708 ਤੱਕ ਜਦੋਂ ਉਹ ਜੋਤੀ ਜੋਤ ਸਮਾਉਂਦੇ ਨੇ ਨੰਦੇੜ, 4 ਸਾਲ ਉਹਨਾਂ ਦੇ ਕੋਲ ਕੋਈ ਪਰਮਾਨੈਂਟ ਪਲੇਸ ਟੂ ਲਿਵ ਨਹੀਂ ਸੀ। ਠੀਕ ਹੈ, 1.5 ਸਾਲ ਉਹ ਰਹੇ ਨੇ ਦਮਦਮਾ, ਪਰ ਉਸ ਵੇਲੇ ਉਹਨਾਂ ਨੂੰ ਕੋਈ ਖਬਰ ਆ ਚੁੱਕੀ ਸੀ ਕਿ ਉਹਨਾਂ ਦੇ ਚਾਰੇ ਬੱਚੇ ਸ਼ਹੀਦ ਹੋ ਗਏ ਨੇ। ਉਹਨਾਂ ਨੂੰ ਖਬਰ ਆ ਚੁੱਕੀ ਸੀ ਉਹਨਾਂ ਦੀ ਮਾਤਾ ਜੀ ਵੀ ਸ਼ਹੀਦ ਹੋ ਗਏ ਨੇ। ਇਨਕ੍ਰੈਡੀਬਲ ਸਟੋਰੀ ਹੈ ਗੁਰੂ ਗੋਬਿੰਦ ਸਿੰਘ ਦੀ ਲਾਈਫ ਦੀ। ਅਸੀਂ ਤਿਲਕਾ ਛੱਡ ਕੇ ਜਾਈਏ ਨਾ ਕਿਧਰੇ, ਤੇ ਕੁਛ ਨਾ ਕੁਛ ਸਾਡਾ ਘਰ ਕੁਛ ਇੰਨਾ ਨਾ ਲੱਭੇ ਕਦੀ, ਹਾਏ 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 ਲਾਇਆ ਮੇਰੀ ਇੰਨੀ ਮਹਿੰਗੀ ਚੀਜ਼ ਕਿੱਥੇ ਚਲੀ ਗਈ। ਸਭ ਕੁਛ ਛੱਡ ਕੇ ਆਏ, ਔਰ ਫਿਰ ਇਸ ਤੋਂ ਇਲਾਵਾ ਹੁਣ ਜਿਹੜੇ ਤੁਹਾਡੇ ਜੋ ਰਾਈਟਰ ਹੋਣਗੇ, ਮੈਨੂੰ ਪਤਾ ਨਾ ਮੈਂ ਅਗਰ ਕੋਈ ਚੀਜ਼ ਲਿਖੀ ਹੈ ਤੇ ਮੈਨੂੰ ਲੱਭੇ ਨਾ ਮੇਰੀ ਉਹ ਕਹਾਣੀ ਜਾਂ ਮੇਰਾ ਉਹ ਆਰਟੀਕਲ ਜਾਂ ਗਲਤੀ ਨਾਲ ਡਿਲੀਟ ਹੋ ਜਾਏ, ਤੇ ਮੈਂ ਸਾਰੇ ਆਪਣੇ ਟੈਕਨੀਸ਼ੀਅਨ ਨੂੰ ਫੋਨ ਕਰਦਾ ਕੋਈ ਐਸਾ ਤਰੀਕਾ ਹੈ ਉਹ ਜਿਹੜੀ ਲਾਈਨ ਡਿਲੀਟ ਹੋ ਗਈ ਹੈ ਵਾਪਸ ਆ ਜਾਏ, ਰਿਸਟੋਰ ਹੋ ਜਾਏ। ਜੋ ਕਹਿੰਦੇ ਨੇ ਉਹਨਾਂ ਦਾ ਸਾਰਾ ਲਿਖਿਆ, ਜੋ ਕਹਿੰਦੇ ਨੇ ਉਹਨਾਂ ਦਾ ਸਾਰਾ ਲਿਖਿਆ ਹੋਇਆ, ਜੋ ਕੁਛ ਵੀ ਉਹਨਾਂ ਲਿਖਿਆ ਸੀ ਉਹ ਸਰਸਾ ਨਦੀ ਚ ਰੁੜ ਗਿਆ। ਇਸ ਕਲਾਸ ਜਦ ਤੱਕ ਅਸੀਂ ਇਸ ਗੱਲ ਨੂੰ ਆਪਣੇ ਅੰਦਰ ਇੱਕ ਵੀਡੀਓ ਨਹੀਂ ਨਾ ਚਲਾਉਂਦੇ, ਮਹਿਸੂਸ ਨਹੀਂ ਨਾ ਕਰਦੇ, ਵੀ ਵਿਲ ਨੈਵਰ ਨੋ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਉਸ ਵੇਲੇ ਉਹਨਾਂ ਦੇ ਅੰਦਰ ਕਿਹੜਾ ਜਵਾਲਾਮੁਖੀ ਚੱਲ ਰਿਹਾ ਸੀ। ਜਿਹੜਾ ਬੰਦਾ ਮਹੱਲਾ ਚ ਰਹਿਣ ਵਾਲਾ ਸੀ, ਉਹ ਜਿਸ ਵੇਲੇ ਉਹਨਾਂ ਦੇ ਜਿਹੜੇ 2 ਪਿਆਰੇ ਰਹਿ ਗਏ ਸਨ, ਉਹਨਾਂ ਨੇ ਉਹਨਾਂ ਨੂੰ ਜੰਗਲ ਦੇ ਵਿੱਚ ਜਾ ਕੇ ਲੱਭਿਆ, ਮਾਛੀਵਾੜੇ ਵਿੱਚ
ਉਹ ਕਹਿੰਦੇ ਨੇ ਕੂਕ ਸੁੱਤੇ ਸਨ ਪੱਥਰ ਤੇ ਸਿਰ ਪੱਥਰ ਦੇ ਉੱਤੇ ਆਪਣਾ ਸਿਰ ਰੱਖ ਕੇ ਹੀ ਵਾਜ਼ ਸਲੀਪਿੰਗ ਔਨ ਥੱਲੇ ਉਹਨਾਂ ਦੇ ਕੰਢੇ ਪੱਥਰ ਹੁਣ ਉਹ ਉਹਨਾਂ ਦੀ ਅੱਖਾਂ ਵਿੱਚ ਕਿੰਨੇ ਖੁੰਝੂ ਆਏ ਹੋਣਗੇ ਟੂ ਸੀ ਗੁਰੂ ਗੋਬਿੰਦ ਸਿੰਘ ਲਾਇੰਗ ਔਨ ਬਜਰੀ ਪੱਥਰ ਪੈਬਲਸ ਫਿਰ ਵੀ ਉਹਨਾਂ ਦੇ ਚਿਹਰੇ ਉੱਤੇ ਕੋਈ ਸ਼ਿਕਨ ਨਹੀਂ ਸੀ ਕੋਈ ਪਰਮਾਤਮਾ ਨੂੰ ਗਿਲਾ ਨਹੀਂ ਸੀ ਸ਼ਿਕਾਇਤ ਨਹੀਂ ਸੀ ਫਿਰ ਵੀ ਕਹਿੰਦੇ ਰਹਿਣਾ ਉਹਨਾਂ ਨੇ ਉੱਥੇ ਸ਼ਬਦ ਲਿਖਿਆ ਹਾਂ ਬੋਲ ਪਰਮਜੀਤ ਕਿਹੜਾ ਸ਼ਬਦ ਲਿਖਿਆ ਮਿੱਤਰ ਪਿਆਰੇ ਨੂੰ ਗੁਰਦੀਪ ਜੀ ਤੁਹਾਡਾ ਨਾਮ ਪਰਮਜੀਤ ਹੈ ਮੈਂ ਗੁਰੂ ਗੋਬਿੰਦ ਸਿੰਘ ਦੀ ਜੋ ਜਿਹੜੀਆਂ ਵੀ ਫੋਟੋ ਮੇਰੇ ਕੋਲ ਆਏ ਨੇ ਮੈਂ ਦੇਖਦਾ ਮੈਂ ਕਹਿੰਦਾ ਦੇਖੋ ਇਹ ਸ਼ਬਦ ਉਸ ਵੇਲੇ ਗਾਇਨ ਕਰਨਾ ਯਾਰ ਰੜੇ ਦਾ ਮੈਨੂੰ ਸੱਤਰ ਚੰਗਾ ਯਾਰ ਰੜੇ ਦਾ ਸਾਨੂੰ ਸੱਤਰ ਚੰਗਾ ਪੱਥਰ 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 ਪਏ ਨੇ ਪੱਟ ਖੇੜਿਆਂ ਦਾ ਰਹਿਣਾ ਰਹਿ ਗਿਆ ਪਿੱਛੇ ਮਾਲ ਮੂਲ ਜਿੱਥੇ ਮੇਰਾ ਪਰਮਾਤਮਾ ਮੇਰੇ ਨਾਲ ਹੈ ਮੇਰਾ ਵਾਹਿਗੁਰੂ ਮੇਰੇ ਨਾਲ ਹੈ ਉਹ ਜਿਹੜੀ ਜਿੱਥੇ ਵੀ ਸੁੱਤੇ ਸਨ ਦੈਟ ਇਜ਼ ਫਾਈਨ ਇਹਦੇ ਨਾਲ ਤੁਹਾਨੂੰ ਕਿੰਨੀ ਪੋਜ਼ਿਟਿਵ ਐਨਰਜੀ ਆਉਂਦੀ ਗਲਾਸ ਮੈਨ ਵੈਨ ਯੂ ਸੀ ਕਿ ਵਾਹਿਗੁਰੂ ਮੇਰੇ ਨਾਲ ਹੈ ਪਰਮਾਤਮਾ ਮੇਰੇ ਨਾਲ ਹੈ ਮੈਨੂੰ ਕੁਛ ਨਹੀਂ ਚਾਹੀਦਾ ਚਿੱਠੀ ਲਿਖਦੇ ਨੇ ਔਰੰਗਜ਼ੇਬ ਨੂੰ ਅੱਗੇ ਦੇਖੋ ਵਾਲੀ ਕਹਾਣੀ ਔਰੰਗਜ਼ੇਬ ਨੂੰ ਚਿੱਠੀ ਲਿਖਦੇ ਨੇ ਜੋ ਇਤਿਹਾਸ ਕਹਿੰਦਾ ਕਿ ਔਰੰਗਜ਼ੇਬ ਉਸ ਚਿੱਠੀ ਨੂੰ ਪੜ੍ਹ ਕੇ ਜੋ ਬਬਲੀ ਕਹਿ ਰਹੀ ਉਹਦਾ ਵੀ ਦਿਲ ਹਿਲਦਾ ਐਂਡ ਹੀ ਵਾਂਟਸ ਟੂ ਮੀਟ ਗੁਰੂ ਗੋਬਿੰਦ ਸਿੰਘ ਜੀ ਉਹ ਦੱਖਣ ਸੀ ਸਾਊਥ ਵਿੱਚ ਸੀ ਉਦੋਂ ਉਹ ਉੱਥੋਂ ਚੱਲਦਾ ਗੁਰੂ ਗੋਬਿੰਦ ਸਿੰਘ ਜੀ ਇੱਧਰੋਂ ਚੱਲਦੇ ਨੇ ਰਾਜਸਥਾਨ ਦੇ ਕਿਸੇ ਜਗ੍ਹਾ 'ਤੇ ਪਹੁੰਚਦੇ ਨੇ ਉਹਨਾਂ ਨੂੰ ਪਤਾ ਲੱਗਦਾ ਕਿ ਔਰੰਗਜ਼ੇਬ ਦੀ ਡੈਥ ਹੋ ਗਈ ਸੋ ਔਰੰਗਜ਼ੇਬ ਕੁਡ ਨਾਟ ਮੀਟ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਜੀ ਵਾਪਸ ਦਿੱਲੀ ਆ ਜਾਂਦੇ ਨੇ ਸੋ ਦਿੱਲੀ ਉਹ ਦੋ ਗੁਰਦੁਆਰੇ ਨੇ ਜਿਹੜੇ ਦਿੱਲੀ ਗਏ ਨੇ ਦੋ ਗੁਰਦੁਆਰੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ 'ਤੇ ਗੁਰੂ ਨਾਨਕ ਸਾਹਿਬ ਦੇ ਨਾਂ ਦਾ ਵੀ ਉਹ ਮਜਰੂ ਦਾ ਟਿੱਲਾ ਗੁਰਦੁਆਰਾ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਵੀ ਜਾ ਕੇ ਫਿਰ ਰਹੇ ਨੇ ਸੋ ਦੋ ਗੁਰ ਉੱਥੇ ਕਾਫੀ ਗੁਰੂ ਸਾਹਿਬ ਦੇ ਗੁਰਦੁਆਰੇ ਹੈਗੇ ਨੇ ਉਹ ਉਹਨੂੰ ਤੁਸੀਂ ਗੁਰੂ ਦਾ ਪੱਕਾ ਘਰ ਤਾਂ ਨਹੀਂ ਕਹਿ ਸਕਦੇ ਕਿਉਂਕਿ ਕੁਛ ਮਹੀਨੇ ਹੀ ਉੱਥੇ ਰਹੇ ਨੇ ਅਤੇ ਫਿਰ ਔਰੰਗਜ਼ੇਬ ਦੇ ਬੱਚਿਆਂ ਦੇ ਵਿੱਚ ਆਪਸ ਵਿੱਚ ਸਕਸੈਸ਼ਨ ਦੀ ਵਾਰ ਸ਼ੁਰੂ ਹੋਈ ਅਤੇ ਫਿਰ ਜਿਹੜਾ ਔਰੰਗਜ਼ੇਬ ਦਾ ਵੱਡਾ ਪੁੱਤਰ ਸੀ ਸ਼ਾਇਦ ਉਹ ਗੱਦੀ 'ਤੇ ਬੈਠਾ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਸ਼ਾਇਦ ਬਹੁਤ ਉਪਾਸ਼ਕ ਸੀ ਫੋਲੋਅਰ ਸੀ ਕਿਸੇ ਹੱਦ ਤੱਕ ਹੁਣ ਇੱਥੇ ਆ ਕੇ ਇਤਿਹਾਸ ਜਿਹੜਾ ਜਿਹੜੀ ਵਜ਼ੀਰ ਜੀ ਮੈਨੂੰ ਨਹੀਂ ਪਤਾ ਤੁਸੀਂ ਕਿਹੜੀ ਸਟੋਰੀ ਪੜ੍ਹੀ ਹੈ ਪਰ ਇੱਕ ਸਟੋਰੀ ਇਹੀ ਹੈ ਕਿ ਬਹਾਦਰ ਸ਼ਾਹ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਹੈਲਪ ਕੀਤੀ ਹੈ ਇਨ ਇਸ ਵਾਰ ਫੋਰ ਸਕਸੈਸ਼ਨ ਹੁਣ ਠੀਕ ਹੈ ਜਾਂ ਗਲਤ ਹੈ ਮੈਨੂੰ ਨਹੀਂ ਪਤਾ ਕਿਉਂਕਿ ਅਸੀਂ ਵੀ ਪੜ੍ਹ ਕੇ ਹੀ ਨੌਲੇਜ ਲੈਣੀ ਹੋਰ ਸਾਨੂੰ ਨੌਲੇਜ ਕਿੱਥੋਂ ਆਉਣੀ ਹੈ ਔਰ ਐਜ਼ ਏ ਰਿਵਾਰਡ ਉਹਨੂੰ ਗੁਰਦੀਪ ਜੀ ਫਿਰ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਗਰੇ ਬੁਲਾਇਆ ਇਨਵਾਈਟ ਕੀਤਾ ਬੁਲਾਇਆ ਨਹੀਂ ਇਨਵਾਈਟ ਕੀਤਾ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਘੋੜੇ ਤੋਂ ਨਹੀਂ ਉਤਰੇ ਉਸੇ ਤਰ੍ਹਾਂ ਉਹਦੇ ਦਰਬਾਰ 'ਚ ਪਹੁੰਚੇ ਨੇ ਔਰ ਉਰਦੂ ਦਾ ਇੱਕ ਵਰਡ ਹੈ ਖਿਲਤ ਓਨਰ ਜਿਸ ਤਰ੍ਹਾਂ ਇੱਥੇ ਦਿੰਦੇ ਨੇ ਕੁਈਨ ਦਿੰਦੀ ਓਨਰ ਉਸ ਤਰ੍ਹਾਂ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਨੂੰ ਓਨਰ ਦਿੱਤਾ ਗਿਆ ਔਰ ਕਿਹਾ ਗਿਆ ਫਿਰ ਕਿ ਉਹ ਉਸ ਵੇਲੇ ਉਹਨੂੰ ਕੋਈ ਜੋ ਵੀ ਸੱਦਾ ਆਇਆ ਜਾਂ ਮੈਸੇਜ ਆਇਆ ਕਿ ਸਾਊਥ ਦੇ ਵਿੱਚ ਅਪਰਾਈਜ਼ਿੰਗ ਹੋਈ ਹੈ ਫਿਰ ਅਤੇ ਉਹਨੇ ਗੁਰੂ ਗੋਬਿੰਦ ਸਿੰਘ ਜੋ ਉੱਥੇ ਹੀ ਸਨ ਉਹਦੇ ਕੋਲ ਆਗਰੇ ਅਤੇ ਉਹਨੇ ਫਿਰ ਗੁਰੂ ਗੋਬਿੰਦ ਸਿੰਘ ਨੂੰ ਕਿਹਾ ਵੁੱਡ ਇਟ ਬੀ ਪੋਸੀਬਲ ਫੋਰ ਯੂ ਟੂ ਕੰਪਨੀ ਮੀ ਫਿਰ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਉਹਦੇ ਨਾਲ ਗਏ ਨੇ ਹੁਣ ਅੱਗੇ ਜਿਹੜਾ ਪਾਰਟ ਹੈ ਨਾ ਦੈਟ ਇਜ਼ ਨੋਟ ਵੈਰੀ ਕਲੀਅਰ ਹੈ ਉਹ ਡੇਢ ਕੁ ਸਾਲ ਦੀ ਗੱਲ ਹੈ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 1706 ਵਿੱਚ ਉਹ ਦਮਦਮੇ ਸਨ ਜਿੱਥੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਵੀੜ ਲਿਖੀ ਹੈ ਔਰ 1708 ਵਿੱਚ ਜੋਤੀ ਮੰਨਦੇ ਨੇ ਸੋ ਕਿੰਨਾ ਟਾਈਮ ਉਹ ਬਹਾਦਰ ਸ਼ਾਹ ਦੇ ਨਾਲ ਸਨ ਸਾਲ ਡੇਢ ਸਾਲ ਲੈਸ ਦੈਨ ਦੈਟ
ਉਹ ਵੀ ਚਲਾਕ ਹੋਣਾ। ਉਹਨੇ ਗੁਰੂ ਗੋਬਿੰਦ ਸਿੰਘ ਨੂੰ ਵਾਅਦਾ ਕੀਤਾ ਸੀ ਕਿ ਜਿੰਨੇ ਵੀ ਬੰਦੇ ਜਿਹਨਾਂ ਨੇ ਐਂਟੀ ਸਿੱਖ ਰੋਲ ਕੀਤਾ ਮੈਂ ਸਾਰਿਆਂ ਨੂੰ ਤੁਹਾਡੇ ਹਵਾਲੇ ਕਰ ਦਿਆਂਗਾ, ਤੁਸੀਂ ਜੋ ਕਰਨਾ ਕਰੋ। ਉਹਨੇ ਕੋਈ ਵੀ ਆਪਣਾ ਵਾਅਦਾ ਪੂਰਾ ਨਹੀਂ ਸੀ ਕੀਤਾ। ਰਾਧਰ ਇੱਕ ਇਹਨਾਂ ਦੇ ਨਾਲ ਸੀ, ਜਿਹੜਾ ਮੇਨ ਇਹਨਾਂ ਦੇ ਕੰਪੈਨੀਅਨ ਸੀ, ਮਾਨ ਸਿੰਘ ਸ਼ਾਇਦ ਉਹਦਾ ਨਾਂ ਸੀ। ਉਹਨੂੰ ਇਹਨਾਂ ਨੇ ਔਨ ਵੇ ਟੂ ਨੰਦੇੜ ਮੁਗਲਾਂ ਨੇ ਰਸਤੇ ਵਿੱਚ ਮਾਰ ਦਿੱਤਾ ਸੀ, ਕੋਈ ਲੜਾਈ ਕਰਕੇ ਜਾਂ ਕੁਛ ਕਰਕੇ। ਅਤੇ ਉਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਥੋੜ੍ਹੇ ਜਿਹੇ ਹੋਰ ਡਿਸਅਪੋਇੰਟਡ ਸਨ ਵਿਧ ਬਹਾਦਰ ਸ਼ਾਹ। ਫਿਰ ਉਹਨਾਂ ਨੇ ਕਹਿ ਦਿੱਤਾ ਸੀ ਕਿ ਮੈਂ ਅੱਗੇ ਨਹੀਂ ਜਾਣਾ, ਦੈਟ ਇਜ਼ ਇਟ। ਅੱਗੇ ਤੁਹਾਨੂੰ ਕਹਾਣੀ ਪਤਾ। ਫਿਰ ਉਹਨਾਂ ਨੇ ਉੱਥੇ ਤਿੰਨ ਚਾਰ ਦਿਨ ਦੀ ਕਹਾਣੀ ਹੈ ਸਾਰੀ, ਕਿ ਉਹਨਾਂ ਨੇ ਫਿਰ ਬੰਦਾ ਬਹਾਦਰ ਨੂੰ ਸਿੰਘ ਸਜਾਇਆ, ਉਹਨੂੰ ਆਪਣੀਆਂ ਨਿਸ਼ਾਨੀਆਂ ਦਿੱਤੀਆਂ, ਲੈਟਰ ਆਫ ਅਥੋਰਿਟੀ ਦਿੱਤੀ, ਉਹਨੂੰ ਪੰਜਾਬ ਵੱਲ ਤੋਰਿਆ। ਐਂਡ ਵਿਦ ਇਨ ਅ ਡੇ ਆਫ ਇਟਸ ਡਿਪਾਰਚਰ ਗੁਰੂ ਗੋਬਿੰਦ ਸਿੰਘ ਵਾਸ ਸਟੈਪਡ ਐਟ ਨਾਈਟ ਬਾਈ ਡਿਸੈਪਸ਼ਨ ਵਟ ਐਵਰ ਯੂ ਕਾਲ। ਔਰ ਆਪਣੇ ਉਸ ਵੂਡਸ ਨੂੰ ਸਿਰਫ ਦੋ ਕੁ ਦਿਨ ਠੀਕ ਰਹੇ ਨੇ। ਫਿਰ ਜੋ ਵੀ ਕਹਾਣੀ ਆ ਵੀ ਉਹਨਾਂ ਨੇ ਕੋਈ ਤੀਰ ਕਮਾਨ ਚੁੱਕਿਆ, ਉਹਨੂੰ ਚਲਾਉਣਾ ਚਾਹਿਆ, ਉਹਨਾਂ ਦੇ ਵੂਡਸ ਖੁੱਲ ਗਏ ਐਂਡ ਜੋਤੀ ਜੋਤ ਸਮਾ ਗਏ। ਬਹਾਦਰ ਸਨ, ਬਹਾਦਰੀ ਦਾ ਉਹਨਾਂ ਨੇ ਨਮੂਨਾ ਪੇਸ਼ ਕੀਤਾ। ਨੌ ਬੈਟਲਸ ਉਹਨਾਂ ਦੀਆਂ ਬਿਫੋਰ ਖਾਲਸਾ ਸਾਜਤਾਂ ਨੇ ਅਤੇ ਤਕਰੀਬਨ 11 ਪੋਸਟ ਖਾਲਸਾ ਦੀਆਂ। ਗੁਰੂ ਹਰਗੋਬਿੰਦ ਸਾਹਿਬ ਦੀਆਂ ਅਸੀਂ ਕਈ ਬੈਟਲ ਦੇਖੀਆਂ ਇਸ ਕਲਾਸ ਵਿੱਚ। ਔਰ ਇਹ 20 ਬੈਟਲ, ਇਹ ਵੀ ਦੇਖੋ ਇਹ ਬੈਟਲਸ ਨੇ। ਹੁਣ ਇੱਕ ਹੁੰਦਾ ਵਰਡ ਇੰਪੀਰੀਅਲ ਮੂਵਮੈਂਟ, ਇਹਦੇ ਵਿੱਚ ਹੁੰਦਾ ਵੀ ਤੁਸੀਂ ਲੜਾਈ ਇਸ ਕਰਕੇ ਲੜੀ ਹੈ ਕਿ ਤੁਸੀਂ ਅਗਲੇ ਦਾ ਪਿੰਡ ਖੋਹ ਲੈਣਾ, ਅਗਲੇ ਪਿੰਡ ਅਗਲਾ ਪਿੰਡ ਆਪਣੀ ਟੈਰੀਟਰੀ ਵਿੱਚ ਮਿਲਾ ਲੈਣਾ। ਨਵਤੇਜ ਜੀ, ਕੋਈ ਵੀ ਬੈਟਲ, ਕੋਈ ਵੀ ਲੜਾਈ ਨਾ ਗੁਰੂ ਹਰਗੋਬਿੰਦ ਦੀ ਨਾ ਗੁਰੂ ਗੋਬਿੰਦ ਸਿੰਘ ਦੀ ਇਸ ਮਕਸਦ ਨਾਲ ਹੋਈ ਹੈ। ਇਹਨਾਂ ਦੀਆਂ ਸਾਰੀਆਂ ਜੰਗ ਸਨ ਜੋ ਇਹਨਾਂ 'ਤੇ ਅਟੈਕ ਕੀਤਾ ਗਿਆ। ਪਹਿਲਾਂ ਅਨੰਦਪੁਰ ਸਾਹਿਬ 'ਤੇ ਹੋਇਆ, ਸ਼ੁਰੂ ਵਿੱਚ ਇਹ 1704 ਤੋਂ ਪਹਿਲਾਂ ਵੀ ਹੋਇਆ ਅਟੈਕ ਅਨੰਦਪੁਰ ਸਾਹਿਬ 'ਤੇ, ਪਰ ਠੀਕ ਆ ਉਹ ਜਿੱਤੇ ਨਹੀਂ, ਫਿਰ ਉਹਨਾਂ ਨੇ ਕਸਮਾਂ ਖਾ ਲਈਆਂ। ਪਰ ਜਿਹੜੀ ਗੱਲ ਅੱਜ ਤੱਕ ਮੇਰੇ ਸਮਝ ਤੋਂ ਬਾਹਰ ਹੈ, ਕੋਈ ਕ੍ਰਿਟੀਸਿਜ਼ਮ ਨਹੀਂ ਹੈ, ਜਦੋਂ ਵਜ਼ੀਰ ਜੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਛੱਡਿਆ, ਦਾ ਪਰਸਨ ਹੂ ਪ੍ਰੀਵੇਲਡ ਅਪੋਨ ਔਨ ਗੁਰੂ ਗੋਬਿੰਦ ਸਿੰਘ ਵਾਸ ਹਿਸ ਮਦਰ। ਗੁਰੂ ਗੋਬਿੰਦ ਸਿੰਘ ਜੀ ਨਹੀਂ ਸੀ ਛੱਡਣਾ ਚਾਹੁੰਦੇ, ਉਹਨਾਂ ਨੂੰ ਪਤਾ ਸੀ ਝੂਠ ਬੋਲ ਰਹੇ ਨੇ ਸਾਰੇ। ਪਰ ਹੋ ਸਕਦਾ ਕਲਾਸੀ ਆਊਟ ਆਫ ਨੈਸੈਸਿਟੀ, ਕਿਉਂਕਿ ਜੇ ਉਹਨਾਂ ਨੇ ਘੇਰਾ ਪਾਇਆ ਸੀ ਅਨੰਦਪੁਰ ਸਾਹਿਬ ਨੂੰ ਤੇ ਪਾਣੀ ਕੋਈ ਨਹੀਂ ਸੀ, ਰਾਸ਼ਨ ਕੋਈ ਨਹੀਂ ਸੀ, ਬੰਦੇ ਮਰ ਰਹੇ ਸਨ, ਘੋੜੇ ਵੀ ਮਰ ਰਹੇ ਸਨ, ਜਾਨਵਰ ਜਿਹੜੇ ਸਨ ਉਸ ਵੇਲੇ। ਫਿਰ ਸ਼ਾਇਦ ਜੋ ਗੁਰੂ ਮਦਰ ਨੇ ਕਿਹਾ ਕਿ ਬੇਟਾ ਹੁਣ ਵਕਤ ਆ ਗਿਆ ਸਾਨੂੰ ਛੱਡਣਾ ਪਏਗਾ, ਹੁਣ ਤੇ ਉਹਨਾਂ ਨੇ ਕਸਮਾਂ ਵੀ ਖਾ ਲਈਆਂ। ਤੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਛੱਡ ਦਿੰਦੇ ਹਾਂ ਤੁਹਾਡੇ ਕਹਿਣ 'ਤੇ, ਪਰ ਉਹਨਾਂ ਕਸਮਾਂ 'ਤੇ ਕੋਈ ਯਕੀਨ ਨਹੀਂ ਹੈ ਕਿ ਉਹ ਸਾਨੂੰ ਕੁਛ ਨਹੀਂ ਕਹਿਣਗੇ। ਸੋ ਇਹ ਜਿਹੜਾ ਉਹਨਾਂ ਦਾ ਇਹ ਸੀ ਸਟ੍ਰੈਟਜਿਕ ਪਲਾਨ ਕਿ ਤੁਸੀਂ ਅਨੰਦਪੁਰ ਸਾਹਿਬ ਨੂੰ ਘੇਰ ਲਓ, ਪਾਣੀ ਬੰਦ ਕਰ ਦਿਓ, ਰਾਸ਼ਨ ਬੰਦ ਕਰ ਦਿਓ, ਐਜ਼ ਏ ਰਿਜ਼ਲਟ ਆਊਟ ਆਫ ਸਟਾਰਵੇਸ਼ਨ। ਫਿਰ ਤੁਹਾਨੂੰ 40 ਮੁਕਤਿਆਂ ਦਾ ਪਤਾ ਹੀ ਹੈ, ਦੋਜ਼ ਆਰ ਦਾ 440 ਪੀਪਲ, ਉਹਨਾਂ ਦੀ ਵੀ ਕਹਾਣੀ ਕਿਧਰੇ ਕਲੀਅਰ ਨਹੀਂ ਹੈ। ਹੁਣ ਮੈਂ ਤੁਹਾਨੂੰ ਪੁੱਛਦਾ, ਤੁਸੀਂ ਕਿਧਰੇ ਰਹਿੰਦੇ ਹੋ, ਤੁਸੀਂ ਉਹ ਜਗ੍ਹਾ ਛੱਡ ਕੇ ਜਾਣਾ ਚਾਹੁੰਦੇ ਹੋ? ਜਿਹੜਾ ਤੁਹਾਡਾ ਹੈੱਡ ਹੈ ਉਹ ਕਹਿੰਦਾ ਠੀਕ ਹੈ ਜਾਣਾ ਜਾਓ, ਪਰ ਉਹ ਤੁਹਾਨੂੰ ਕਿਉਂ ਕਹੇਗਾ ਕਿ ਤੁਸੀਂ ਰੈਜ਼ਿਗਨੇਸ਼ਨ ਦੇ ਕੇ ਜਾਓ? ਰੈਜ਼ਿਗਨੇਸ਼ਨ ਤਾਂ ਤੁਸੀਂ ਤਾਂ ਹੀ ਦਿਓਗੇ ਨਾ ਜੇ ਤੁਸੀਂ ਉਹਨਾਂ ਦੀ ਇੰਪਲੋਇਮੈਂਟ 'ਚ ਹੋ। ਫਿਰ ਇਹ ਸੱਚ ਹੋ ਸਕਦਾ ਹੈ ਕਿ ਗੁਰੂ ਗੋਬਿੰਦ ਸਿੰਘ ਦੀ ਜਿਹੜੀ ਆਰਮੀ ਸੀ, ਇਹ ਜਿਹੜੇ 40 ਬੰਦੇ ਸਨ, ਇਹ ਉਸ ਆਰਮੀ ਦਾ ਪਾਰਟ ਸਨ। ਔਰ ਜਿਸ ਵੇਲੇ ਇਹ ਜਾਣ ਲੱਗੇ ਨੇ ਕਲਾਸ 'ਚ, ਤਾਂ ਗੁਰੂ ਗੋਬਿੰਦ ਸਿੰਘ ਨੇ ਕਿਹਾ ਕਿ ਜਿਹੜਾ ਵਰਡ ਵਿਦਾਵਾ ਆਉਂਦਾ ਕਿ ਤੁਸੀਂ ਜੇ ਹੁਣ ਆਰਮੀ ਛੱਡ ਕੇ ਜਾਣਾ ਮੇਰੀ ਆਰਮੀ, ਤਾਂ ਫਿਰ ਅਸਤੀਫਾ ਦੇ ਕੇ ਜਾਓ, ਰੈਜ਼ਿਗਨੇਸ਼ਨ ਦੇ ਕੇ ਜਾਓ, ਜਿਹਨੂੰ ਪੰਜਾਬੀ ਦੇ ਵਿੱਚ ਨਵਤੇਜ ਵਰਡ ਵਿਦਾਵਾ ਯੂਜ ਕੀਤਾ ਉਹਨੂੰ, ਕਿ ਤੁਸੀਂ ਵਿਦਾਵਾ ਲਿਖ ਕੇ ਜਾਓ। ਕਿਉਂਕਿ ਅਗਰ ਉਹ ਗੁਰੂ ਗੋਬਿੰਦ ਸਿੰਘ ਦੀ ਇੰਪਲੋਇਮੈਂਟ 'ਚ ਨਹੀਂ ਸਨ
ਆਰਡੀਨਰੀ ਰੈਜ਼ੀਡੈਂਟ ਸਨ ਉੱਥੇ ਤੇ ਫਿਰ ਉਹਨਾਂ ਨੂੰ ਕੋਈ ਚਿੱਠੀ ਚਾਠੀ ਲਿਖਣ ਦੀ ਤਾਂ ਲੋੜ ਆਈ ਨਹੀਂ ਸੀ ਉਹਨਾਂ ਦਾ ਜ਼ਿਕਰ ਤਾਂ ਚਲੇ ਜਾਂਦੇ ਇਹੋ ਹੀ ਵਿਦਾਵਾ ਇਹ ਠੀਕ ਹੈ ਨਾ ਅੰਗਰੇਜ਼ ਜੀ ਇਹ ਵਿਦਾਵਾ ਫਿਰ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਨੇ ਮਾਨ ਸਿੰਘ ਤੋਂ ਲੈ ਕੇ ਖਿਦਰਾਣਾ ਦੀ ਵਾਰਿਸ ਫਿਰ ਫਾੜਿਆ ਜਿਸ ਵੇਲੇ ਮਾਨ ਸਿੰਘ ਨੇ ਕਿਹਾ ਗੁਰੂ ਸਾਹਿਬ ਨੇ ਪੁੱਛਿਆ ਉਹਨੂੰ ਤੇਰੀ ਆਖਰੀ ਖਾਹਿਸ਼ ਕੀ ਹੈ ਤੇ ਉਹਨੇ ਕਿਹਾ ਸੀ ਬਸ ਜੇ ਤੁਹਾਡੇ ਕੋਲ ਵਿਦਾਵਾ ਸਾਡਾ ਹੈ ਤੇ ਪਲੀਜ਼ ਉਹਨੂੰ ਪੜ੍ਹ ਦਿਓ ਜਿਸ ਵੇਲੇ ਖਿਦਰਾਣਾ ਲਾਸਟ ਵਾਰ ਹੋਈ ਹੈ ਖਿਦਰਾਣਾ ਪਤਾ ਨਾ ਲਾਸਟ ਬੈਟਲ ਗੁਰੂ ਗੋਬਿੰਦ ਸਿੰਘ ਦੀ ਟੈਕਨੀਕਲ ਵਰਡ ਖਿਦਰਾਣਾ ਹੈ ਜਿੱਥੇ ਉਹ ਟਾਪ ਸੀ ਖਿਦਰਾਣੇ ਦੀ ਟਾਪ ਜਿਹਦੇ ਬਾਅਦ ਫਿਰ ਉਹ ਦਮਦਮਾ ਸਾਹਿਬ ਚਲੇ ਗਏ ਨੇ ਉਹ ਉੱਥੇ ਵੀ 40 ਬੰਦੇ ਸਨ ਉੱਥੇ ਫਿਰ ਜਿਹੜੇ 40 ਮੁਕਤੇ ਜਿਹਨੂੰ ਕਹਿੰਦੇ ਹੋ ਜਿਹੜੇ ਅਨੰਦਪੁਰ ਸਾਹਿਬ ਛੱਡ ਕੇ ਆਪਣੇ ਘਰਾਂ ਵਿੱਚ ਚਲੇ ਗਏ ਸਨ ਅੰਮ੍ਰਿਤਸਰ ਦੇ ਸਨ ਸਾਰੇ ਉਹਨਾਂ ਦੀਆਂ ਜਨਾਨੀਆਂ ਨੇ ਬੂਹੇ ਬੰਦ ਕਰ ਲਏ ਸੀ ਕਿ ਜੇ ਤੁਸੀਂ ਗੁਰੂ ਦੇ ਨਹੀਂ ਹੋਏ ਤੇ ਤੁਸੀਂ ਸਾਡੇ ਵੀ ਨਹੀਂ ਜਾਓ ਫਿਰ ਉਹ ਕਹਿੰਦੇ ਨੇ ਉਹਨਾਂ ਨੂੰ ਸ਼ਰਮ ਆਈ ਸੀ ਐਂਡ ਉਹ ਫਿਰ ਆਏ ਉਹਨਾਂ ਦੀ ਲੀਡਰ ਕੌਣ ਸੀ ਬਬਲੀ ਬਬਲੀ ਇਹ ਪਤਾ ਨਹੀਂ ਕੀ ਕਰਦੇ ਰਹਿੰਦੀ ਫਿਰ ਸੁਣਦੇ ਨਹੀਂ ਸਵਾਲ ਚਲ ਛੱਡੋ ਹਾਂਜੀ ਰਣਵੀਰ ਜੀ ਮਾਨ ਸਿੰਘ ਮਾਨ ਸਿੰਘ ਨਹੀਂ ਕੌਣ ਲੈ ਕੇ ਆਇਆ ਸੀ ਚਾਲੀ ਮਾਈ ਭਾਗੋ ਮਾਈ ਭਾਗੋ ਸੌਰੀ ਮੇਰਾ ਇੰਟਰਨੈਟ ਕੰਮ ਤੰਗ ਕਰ ਰਿਹਾ ਜੀ ਹੈ ਟੂ ਸੇ ਕੋਈ ਡਰ ਨਹੀਂ ਤੂੰ ਤੂੰ ਕਲਾਸ ਵਿੱਚ ਬੈ ਕੇ ਕੋਈ ਹੋਰ ਕੰਮ ਕਰਦੇ ਤਾਂ ਫਿਰ ਅਸੀਂ ਕੁਛ ਕਰ ਨਹੀਂ ਸਕਦੇ ਮਾਈ ਭਾਗੋ ਸੀ ਉਹ ਵੀ ਅੰਮ੍ਰਿਤਸਰ ਦੀ ਮਾਈ ਭਾਗੋ ਉਹ ਮਾਈ ਭਾਗੋ ਵੀ ਲੜੀ ਹੈ ਬਹੁਤ ਬਹਾਦਰੀ ਦੇ ਨਾਲ ਖਿਦਰਾਣਾ ਜਿਹੜੀ ਜੰਗ ਹੋਈ ਹੈ ਖਿਦਰਾਣਾ ਦੇ ਵਿੱਚ ਇੱਕ ਵਰਡ ਆਉਂਦਾ ਢਾਬ ਢਾਬ ਦਾ ਸ਼ਾਇਦ ਮਤਲਬ ਹੋਇਆ ਕੋਈ ਪੌਂਡ ਹੋਏਗਾ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੇ ਆਪਣਾ ਕੈਂਪ ਲਾਇਆ ਸੀ ਉਹ ਉੱਚੀ ਜਗ੍ਹਾ ਸੀ ਔਰ ਜਿਸ ਵੇਲੇ ਮੁਗਲ ਫੌਜਾਂ ਆਈਆਂ ਤੇ ਨੈਚੁਰਲੀ ਪਾਣੀ ਉਹਨਾਂ ਕੋਲ ਹੈ ਨਹੀਂ ਸੀ ਔਰ ਸਿੱਖਾਂ ਨੇ ਸਟ੍ਰੈਟੇਜਿਕ ਕੋਈ ਬਣਾਇਆ ਸੀ ਗਰੁੱਪ ਉਹਨਾਂ ਨੂੰ ਹੈ 40 ਸਨ ਉਹਨਾਂ ਨੂੰ ਲਗਾਇਆ ਕੋਈ 400-500 ਬੰਦਾ ਸੋ ਉਹ ਰਿਟਰੀਟ ਕਰਕੇ ਸਨ ਕੁਛ ਮਾਰੇ ਗਏ ਸਨ ਪਰ ਇਹ ਜਿਹੜੇ 40 ਦੇ 40 ਉੱਥੇ ਸ਼ਹੀਦ ਹੋਏ ਸਨ ਤੇ ਜਿਸ ਵੇਲੇ ਵਾਰ ਖਤਮ ਹੋ ਗਈ ਬੈਟਲ ਖਤਮ ਹੋ ਗਈ ਮੁਗਲ ਦੌੜ ਗਏ ਫਿਰ ਗੁਰੂ ਗੋਬਿੰਦ ਸਿੰਘ ਜੀ ਗਏ ਨੇ ਅਤੇ ਉੱਥੇ ਮਾਨ ਸਿੰਘ ਜਿਹੜਾ ਹੈੱਡ ਹੈ ਇਹ 40 ਦਾ ਜੋ ਵਜ਼ੀਰ ਜੀ ਨੇ ਨਾਂ ਲਿਆ ਉਹਨੂੰ ਉਹਨਾਂ ਨੇ ਆਪਣੀ ਗੋਦੀ 'ਚ ਅਸਰ ਰੱਖਿਆ ਉਹਦੇ ਹਾਲੇ ਕੋਈ ਸਵਾਸ ਸਨ ਬਾਕੀ ਉਹਨਾਂ ਨੇ ਕਿਹਾ ਮਾਨ ਸਿੰਘ ਦੱਸ ਕੋਈ ਹੈ ਤੇਰੀ ਆਖਰੀ ਖਾਹਿਸ਼ ਉਹਨਾਂ ਨੇ ਕਿਹਾ ਸਰ ਉਹ ਜਿਹੜੀ ਅਸੀਂ ਗਲਤੀ ਕਰ ਆਏ ਹਾਂ ਨਾ ਉਸ ਗਲਤੀ ਨੂੰ ਸੁਧਾਰਨ ਦਾ ਜੇ ਹੁਣ ਵਕਤ ਹੈ ਤਾਂ ਪਲੀਜ਼ ਉਹ ਮਾਫ਼ ਕਰ ਦਿਓ ਜੇ ਤੁਹਾਡੇ ਕੋਲ ਸਾਡਾ ਰੈਜ਼ਿਗਨੇਸ਼ਨ ਜਾਂ ਵਿਦਾਵਾ ਹੈ ਤਾਂ ਉਹ ਪੜ੍ਹ ਦਿਓ ਅਤੇ ਬੜੀਆਂ ਪੇਂਟਿੰਗ ਬਣੀਆਂ ਹੋਈਆਂ ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਦਰਖਾਉਂਦੇ ਨੇ ਵਿਦਾਵਾ ਪਾੜਦੇ ਹਾਂ ਮਾਨ ਸਿੰਘ ਦਾ ਸੋ ਕੋਈ ਲਾਸਟ ਚੀਜ਼ ਜਿਹੜੀ ਮੈਂ ਕਹਿਣਾ ਚਾਹੁੰਦਾ ਉਹ ਇਹ ਹੈ ਗੁਰੂ ਨਾਨਕ ਨੇ ਇੱਕ ਮਿਸ਼ਨ ਚਲਾਇਆ ਗੁਰੂ ਗੋਬਿੰਦ ਸਿੰਘ ਨੇ ਉਸ ਮਿਸ਼ਨ ਨੂੰ ਕੰਪਲੀਟ ਕੀਤਾ ਖਾਲਸਾ ਸਾਜ ਕੇ ਔਰ ਉਹਨਾਂ ਨੇ ਫਿਰ ਨੰਦੇੜ ਸਾਹਿਬ ਇਹ ਕਿਹਾ ਕਿ ਹੁਣ ਮੇਰੇ ਬਾਅਦ ਗੁਰੂ ਨਾਨਕ ਦਾ ਮਿਸ਼ਨ ਕੰਪਲੀਟ ਹੋ ਗਿਆ ਮੇਰੇ ਬਾਅਦ ਹੁਣ ਕੋਈ ਹਿਊਮਨ ਗੁਰੂ ਨਹੀਂ ਹੋਏਗਾ ਹੁਣ ਜੋ ਕੁਛ ਜੋ ਸਿੱਖਿਆ ਵੀ ਤੁਸੀਂ ਲੈਣੀ ਹੈ ਦੋ ਚੀਜ਼ਾਂ ਉਹਨਾਂ ਨੇ ਕਹੀਆਂ ਜੋ ਇਤਿਹਾਸ 'ਚ ਆਉਂਦੀਆਂ ਇੱਕ ਇਹ ਕਿ ਹੁਣ ਤੁਸੀਂ ਸਾਰਾ ਤੁਹਾਡਾ ਗਿਆਨ ਜਿਹੜਾ ਤੁਸੀਂ ਲੈਣਾ ਉਹ ਗੁਰੂ ਗ੍ਰੰਥ ਸਾਹਿਬ ਵਿੱਚੋਂ ਤੁਹਾਨੂੰ ਮਿਲੇਗਾ ਅਤੇ ਜਿੱਥੇ 5 ਅੰਮ੍ਰਿਤਧਾਰੀ ਸਿੱਖ ਇਕੱਠੇ ਹੋ ਕੇ ਕੋਈ ਫਰਮਾਨ ਦੇਣਗੇ ਤਾਂ ਤੁਸੀਂ ਸਮਝਣਾ ਕਿ ਆਈ ਐਮ ਪ੍ਰੈਜੈਂਟ ਇਨ ਦੇਅਰ ਤੁਸੀਂ ਅਰਦਾਸ ਵਿੱਚ ਕਹਿੰਦੇ ਹੋ ਕੀ ਕਹਿੰਦੇ ਹੋ ਅਰਦਾਸ ਵਿੱਚ ਸਭੀ ਸਿੱਖਣ ਕੋ ਹੁਕਮ ਹੈ ਇਹ ਵੀ ਡਿਫਰੈਂਟ ਰਾਈਟਰਸ ਨੇ ਡਿਫਰੈਂਟਲੀ ਲਿਖਿਆ ਪਰ ਲਾਸਟ ਲਾਈਨ ਇਹੀ ਹੈ ਕਿ ਸਭੀ ਸਿੱਖਣ ਕੋ ਡਾਕਟਰ ਸਾਹਿਬ ਦਾਵਾ ਕੀ ਹੁੰਦਾ ਆ ਹਾਂਜੀ ਦਾਵਾ ਕੀ ਹੁੰਦਾ ਇਜ਼ ਅ ਪ੍ਰੋਮਿਸ ਦਾਵਾ ਨਹੀਂ ਮੈਂ ਕਿਹਾ ਵਰਡ ਬੇਦਾਵਾ ਕਿਹਾ ਨੰਦਾ ਉਹ ਪਿੱਛੇ ਦਾਵਾ ਇਜ਼ ਦੈਟ ਲਾਈਕ ਪ੍ਰੋਮਿਸ ਦਾਵਾ ਕਰਨਾ ਇਜ਼ ਲਾਈਕ ਟੂ ਪ੍ਰੋਮਿਸ ਸਮਥਿੰਗ
ਨਹੀਂ ਪਰ ਮੈਨੂੰ ਤੁਹਾਡਾ ਕੁਐਸਚਨ ਹੀ ਨਹੀਂ ਸਮਝ ਆਇਆ ਤੇ ਜਵਾਬ ਕੀ ਦਿਆਂ ਨਹੀਂ ਦਾਅਵੇ ਦਾ ਮਤਲਬ ਕੀ ਹੁੰਦਾ ਹੈ ਦਾਅਵਾ ਕਰਨਾ ਦਾਅਵੇ ਦਾ ਮਤਲਬ ਇਹ ਮੈਂ ਦਾਅਵਾ ਕਰਦਾ ਆਈ ਕੇ ਓਥ ਕਿ ਮੈਂ ਅਰਨ ਕਰਦਾ ਹਾਂ ਹਾਂ ਪ੍ਰੋਮਿਸ ਸੋ ਸੋ ਲਾਈਕ ਅ ਪ੍ਰੋਮਿਸ ਸੋ ਕੁਡਨ ਆਈ ਕਮਿਟਮੈਂਟ ਸੋ ਕੁਡਨ ਬੀ ਦਾਅਵਾ ਬੀ ਲਾਈਕ ਟੂ ਬ੍ਰੇਕ ਦ ਪ੍ਰੋਮਿਸ ਟੂ ਬ੍ਰੇਕ ਦ ਓਥ ਰਾਦਰ ਦੈਨ ਅ ਰੈਜ਼ਿਗਨੇਸ਼ਨ ਨਹੀਂ ਨਹੀਂ ਬਿਦਾਵਾ ਤਾਂ ਡੈਫੀਨਿਟਲੀ ਰੈਜ਼ਿਗਨੇਸ਼ਨ ਹੈ ਬਿਦਾਵਾ ਇਜ਼ ਅ ਰਿਟਨ ਐਗਰੀਮੈਂਟ ਕਿ ਮੈਂ ਅਸੀਂ ਤੁਹਾਡੀ ਸਰਵਿਸ ਕਰਦੇ ਸਾਂ ਉਹਨਾਂ ਨੇ ਕਿਹਾ ਕਿ ਹੁਣ ਤੁਸੀਂ ਲਿਖ ਕੇ ਦੇ ਕੇ ਜਾਓ ਕਿ ਤੁਸੀਂ ਸਰਵਿਸ ਵਿੱਚ ਨਹੀਂ ਹੈਗੇ ਜੋ ਉਹ ਲਿਖ ਕੇ ਦੇ ਕੇ ਗਏ ਨੇ ਉਹ ਵਿਦਾਵਾ ਇਜ਼ ਅ ਰੈਜ਼ਿਗਨੇਸ਼ਨ ਅੱਛਾ ਓਕੇ ਉਹ ਤਾਂ ਡੈਫੀਨਿਟਲੀ ਰੈਜ਼ਿਗਨੇਸ਼ਨ ਹੈ ਠੀਕ ਹੈ ਹਾਂਜੀ ਹੁਣ ਅਸੀਂ ਆਏ ਅੱਗੇ ਅਨੰਦ ਸਾਹਿਬ ਦੀ ਨੈਕਸਟ ਪੌੜੀ ਸਰ ਆਈ ਨੀਡ ਟੂ ਲੀਵ ਆਈ ਆਲ ਸੀ ਯੂ ਨੈਕਸਟ ਵੀਕ ਇੱਕ ਵਰਡ ਆਉਂਦਾ ਹੈ ਜਿਹੜਾ ਜਿੱਥੋਂ ਇਹ ਪੌੜੀ ਸ਼ੁਰੂ ਹੁੰਦੀ ਹੈ ਗੁਰਦੀਪ ਚੱਲ ਚਲਾ ਗਿਆ ਮੈਂ ਉਹਦੇ ਕੋਲ ਪੁੱਛਣਾ ਸੀ ਹਾਂਜੀ ਕਲਾਸ਼ ਨੂੰ ਪੁੱਛਦੇ ਹਾਂ ਸਭ ਤੋਂ ਲਾਇਕ ਕੁੜੀ ਕਲਾਸ਼ ਹੀ ਹੈ ਨੋ ਆਈ ਡੋਂਟ ਥਿੰਕ ਸੋ ਹਾਂਜੀ ਕਲਾਸ਼ ਇੱਕ ਵਰਡ ਹੈ ਸੋਹਿਲਾ ਹਾਂਜੀ ਜਿੰਨੇ ਵੀ ਤੁਹਾਨੂੰ ਉਹਦਾ ਮੀਨਿੰਗ ਪਤਾ ਨਹੀਂ ਦੱਸ ਦਿਓ ਸੋਹਿਲਾ ਦਾ ਇਟਸ ਅ ਕੰਪੋਜੀਸ਼ਨ ਵਿਚ ਹੈਜ਼ ਗਾਟ 16 ਪਦਾਸ ਇਨ ਇਟ ਇੱਕ ਇੱਕ ਅਸੀਂ ਕੀਰਤਨ ਸੋਹਿਲਾ ਨੂੰ ਵੀ ਸੋਹਿਲਾ ਕਹਿੰਦੇ ਹਾਂ ਦ ਹੋਲ ਕੰਪੋਜੀਸ਼ਨ ਵੀ ਕਾਲ ਇਟ ਸੋਹਿਲਾ ਜਿਹੜਾ ਤੁਸੀਂ 16 ਕਿਹਾ ਨਾ ਹਾਂਜੀ ਉਹ ਡਿਫਰੈਂਟ ਵਰਡ ਹੈ ਓਕੇ ਸੋਹਿਲੇ ਸੋਹਿਲਾ ਹੈ ਉਹ ਇਹ ਸੋਹਿਲਾ ਨਹੀਂ ਹੈ ਜਿਹੜਾ ਓਕੇ ਕੀਰਤਨ ਸੋਹਿਲੇ ਵਾਲਾ ਓਕੇ ਪਰਮਜੀਤ ਕੁਛ ਕਹਿਣਾ ਚਾਹੁੰਦੀ ਹੈ ਕੋਸ਼ਿਸ਼ ਕਰ ਰਹੀ ਹੈ ਸੈਪਰੇਸ਼ਨ ਵਾਸਤੇ ਵੀ ਯੂਜ ਕੀਤਾ ਗਿਆ ਸੈਪਰੇਸ਼ਨ ਵੇਲੇ ਵੀ ਇਹਨੂੰ ਪੜ੍ਹਦੇ ਨੇ ਮਿਲਣ ਵੇਲੇ ਵੀ ਇਹਨੂੰ ਪੜ੍ਹਦੇ ਨੇ ਕੋਈ ਦੱਸ ਸਕਦਾ ਭਗਤ ਕਬੀਰ ਦੀ ਉਹ ਲਾਈਨ ਮਰਨੇ ਸੇ ਨਹੀਂ ਪਾਈਏ ਪੂਰਨ ਪਰਮਾਨੰਦ ਕਿ ਸਾਨੂੰ ਮਰਨ ਦੀ ਮੈਂ ਮਰਨੇ ਕੋ ਬਿਲਕੁਲ ਦੇਖੋ ਦੁਬਾਰਾ ਬੋਲੋ ਸਾਰੇ ਸੁਣ ਲੈਣਗੇ ਹਾਂਜੀ ਮਰਨੇ ਸੇ ਸਭ ਜਗ ਡਰੇ ਮੇਰੇ ਮਨ ਆਨੰਦ ਮਰਨੇ ਹੀ ਸੇ ਪਾਈਏ ਪੂਰਨ ਪਰਮ ਆਨੰਦ ਦੇਖੋ ਹੁਣ ਤੁਹਾਨੂੰ ਧਿਆਨ ਨਾਲ ਦੇਖੋ ਮਰਨ ਤੇ ਤੁਸੀਂ ਅਕਾਲ ਪੁਰਖ ਨੂੰ ਮਿਲਦੇ ਹੋ ਇਸ ਕਰਕੇ ਸੋਹਿਲਾ ਤੁਹਾਡੇ ਉਸ ਕ੍ਰਿਮੇਸ਼ਨ ਗਰਾਊਂਡ ਤੇ ਪੜਿਆ ਜਾਂਦਾ ਉਹਦੇ ਵਿੱਚ ਕੁਛ ਲਾਈਨਾਂ ਵੀ ਆਉਂਦੀਆਂ ਘਰ ਘਰ ਇਹੋ ਪਹੁੰਚਾ ਬਾਕੀ ਜਿਹੜਾ ਹੈ ਨਾ ਬਾਈ ਟ੍ਰੈਡੀਸ਼ਨ ਦੇ ਨਾਲ ਹੋ ਜਾਂਦਾ ਇਹ ਜ਼ਰੂਰੀ ਨਹੀਂ ਕਿ ਇਹਦਾ ਜ਼ਰੂਰੀ ਪੜ੍ਹਨਾ ਚਾਹੀਦਾ ਪੁਰਾਣੇ ਜ਼ਮਾਨੇ 'ਚ ਪੜ੍ਹਦੇ ਸਨ ਜਾਂ ਨਹੀਂ ਸੀ ਪੜ੍ਹਦੇ ਕੋਈ ਪਤਾ ਨਹੀਂ ਹੈ ਪਰ ਹਰ ਚੀਜ਼ ਜਿਹੜੀ ਹੈ ਟ੍ਰੈਡੀਸ਼ਨ ਨਾਲ ਸ਼ੁਰੂ ਹੋ ਜਾਂਦੀ ਹੈ ਇੱਕ ਵਾਰੀ ਸ਼ੁਰੂ ਹੋ ਜਾਏ ਫਿਰ ਤੁਸੀਂ ਉਹਨੂੰ ਲਾਉਣਾ ਬੜਾ ਮੁਸ਼ਕਿਲ ਹੋ ਜਾਂਦਾ ਫਿਰ ਤੁਸੀਂ ਕਹਿੰਦੇ ਹੋ ਜੀ ਇਹ ਜ਼ਰੂਰ ਪੜ੍ਹੋ ਨਹੀਂ ਤਾਂ ਸੋਲ ਉੱਤੇ ਨਹੀਂ ਜਾਏਗੀ ਐਨੀਵੇ ਪ੍ਰੇਜ਼ ਦਾ ਸ਼ਬਦ ਹੈ ਸੋਹਿਲਾ ਮੀਨਸ ਕੋਈ ਸ਼ਬਦ ਜਾਂ ਵਰਡ ਆਫ ਪ੍ਰੇਜ਼ ਅੱਜ ਦੀ ਪੌੜੀ ਉਹਦੇ ਉੱਤੇ ਹੀ ਹੈ ਸੋ ਗੁਰੂ ਅਮਰਦਾਸ ਜੀ ਕਹਿੰਦੇ ਨੇ ਇਹ ਸੋਹਿਲਾ ਜਿਹੜਾ ਸ਼ਬਦ ਹੈ ਇਹ ਕੀ ਹੈ ਸੋਹਿਲਾ ਹੈ ਇਹ ਸੋਹਿਲਾ ਸ਼ਬਦ ਸੁਹਾਵਾ ਕਿੰਨੀ ਪੌੜੀ ਹੈ ਡਾਕਟਰ ਜੀ 16ਵੀਂ 16 ਅੱਛਾ ਇਹ ਸੋਹਿਲਾ ਨੂੰ ਵੱਖਰਾ ਕਰਦੇ ਹੋ ਸ਼ਬਦ ਸੁਹਾਵੇ ਨੂੰ ਵੱਖਰਾ ਕਰਦੇ ਹੋ ਸ਼ਬਦ ਜਿਹੜਾ ਉਹ ਹਮੇਸ਼ਾ ਹੀ ਸੁਹਾਵਾ ਹੁੰਦਾ ਔਰ ਉਹਨੂੰ ਤੁਸੀਂ ਸੋਹਿਲਾ ਕਹਿੰਦੇ ਹੋ ਉਹਨੂੰ ਤੁਸੀਂ ਜਿਹੜਾ ਜਿਹੜਾ ਪ੍ਰੇਜ਼ ਦਾ ਸ਼ਬਦ ਹੈ ਜਿਹੜਾ ਸ਼ਬਦ ਸੁਹਾਵਾ ਹੈ ਦੈਟ ਇਜ਼ ਕਾਲਡ ਐਜ਼ ਸੋਹਿਲਾ ਸ਼ਬਦੇ ਸੁਹਾਵਾ ਸਦਾ ਸੋਹਿਲਾ ਅਤੇ ਜਿਹੜਾ ਵੀ ਪ੍ਰੇਜ਼ ਦਾ ਸ਼ਬਦ ਹੈ ਉਹ ਸੋਹਿਲਾ ਅਤੇ ਸਤਿਗੁਰੂ ਸੁਣਾਇਆ ਅਤੇ ਤੁਹਾਨੂੰ ਹੁਣ ਸਤਿਗੁਰੂ ਨੂੰ ਤੁਸੀਂ ਵਾਹਿਗੁਰੂ ਕਹਿ ਲਓ ਜਾਂ ਟੀਚਰ ਕਹਿ ਲਓ ਟੀਚਰ ਹੀ ਤੁਹਾਨੂੰ ਉਸ ਸ਼ਬਦ ਨੂੰ ਜਾਣੂ ਕਰਾਉਂਦਾ ਟੀਚਰ ਹੀ ਤੁਹਾਨੂੰ ਦੱਸੇਗਾ ਵੀ ਉਹ ਸ਼ਬਦ ਕਿਹੜਾ
हूँ क्लीयर हो जाता। फिर देखो उपर जाके दो वर्ड तोड़ दो, ये सोयला शब्द सुहावा कलासी जरा शब्द सुहावा ना जिसे तारीफ है वह सोयला, ये सोयला है। पहला शब्द सुहावा पढ़ो फिर कहो शब्द सुहावा इस सोयला, फिर वो नीचे कहते ने शब्दो सुहावा सदा सोयला, जड़ा भी प्रेस का शब्द है वह सोयला ही है। और ये तुम कौन दसता है, कौन तुम जानू कराता है, सतगुरु सुनाया वो तुम टीचर ही उस तो वाकफियत दिता या अकाल पुरख दसता। एक फिरे गनेरे करे गल्ला शब्द है ए तिन के मन वस्या, ए फिर उन्होंने मन च है उन्होंने दिल च है जिन्हों की किस्मत लिखा हुआ, मतलब जेडे परमात्मा नू याद करते ने जेडे परमात्मा के नेड़े ने उन्होंने अंदर फिर यह सोयला शब्द सुहावा शब्द उन्होंने अंदर हमेशा रहा। इस ऑपोजिट को की कहते हैं एक फिरे गनेरे, फिर कोई ऐसे भी ने जो सिर्फ गल्ला करते हैं फजूल दिया गल्ला, एक फिरे गनेरे करे गल्ला गली कने ना पाया गल्ला नाल कुछ नहीं मिलना। तुसी या तो अपने अंदरों सोयला कढ़ो या अपने टीचर को जाके सोयला सुनो, पर जे तुसी हंकार विच हो फिर एक फिरे कनेरे करे गल्ला गली कने ना पाया की नहीं पाया शब्द सुहावा, शब्द सुहावा की है सोयला, सो वो तुहानू फिर कुछ नहीं मिलना। कहे नानक शब्द सोयला, जिहड़ा सोयला का शब्द है जिहड़ा प्रेज का शब्द है वह सतगुरु सुनाया, वो तुहानू अकाल पुरख ही तो ही तुहानू मिल सकता या तुहानू गुरु ग्रंथ साहब तो मिल सकता या तुहानू गुटके तो मिल सकता गुरबाणी तो मिल सकता। जिहड़े अज गुरु नवी पातशाही के श्लोक ने वो ते तुहानू बहुत ही आसान लगनगे तुसीं क्योंकि वह बहुत बारी कर चुके हो। जग रचना सब झूठ है जान ले हो रहे मीत, कोई मुश्किल है नहीं कौन नानक कौन नानक थिर ना रहे जो जान बालू की भीत, जिमें रेत की दीवार कदी रही नहीं खड़ी इसे तरह ही ये दुनिया जी अज है कल नहीं है, अज असी है तो कल अस नहीं होवे। राम गयो रावण गयो असी कर रहे हैं बेटे 49th किया हूँ हूँ मैं 50th हाँ। राम गयो रावण गयो जाको बहु परिवार, राम भी नहीं रहा रावण भी नहीं रहा, यह जोड़े उन्होंने लंबे चौड़े परिवार सन, असी कितने रहना। कौ नानक थिर किछ नहीं परमानेंट, कौ नानक थिर किछ नहीं सुपने जीव संसार, जिमें सपना हों उस वेला मिट जाता जो जाग होंगी है इसे तरह ही संसार है। चिंता ताकि कीजिए, क्यों वरी करते हो फिर जब कुछ रहना ही नहीं चिंता का दी है, जो अनहोनी होए ये तो होना ही होना। ए मार्ग संसार को नानक थिर थिर कितनी बारी वर्ड आया ऊपर चले, ए ना ए मार्ग संसार को नानक थिर नहीं कोई इस सदैव रहने वाला मार्ग है ही नहीं, जो उपजो सो बिंस है जरा पैदा होया उन्हें मरना ही मरना उन्हें जाना ही जाना। नानक हर गुण गायल है छाड़ सगल जंजाल, छड़ दे फजूल चीजा नू ते परमात्मा दे गुण गाला है, अपने आप नू परमात्मा दे नाल जोड़ ला, ये तेरे वास्ते बहुत जरूरी है। हुण असां विचार करांगे और मैं महसूस करदा कि जिहड़े श्लोक ने गुरु नानक साहब दे असां विचार च वो काफ़ी रीडिंग पालते हैं काफ़ी रिसर्च पालते हैं और
ਉਹ ਸਲੋਕ ਦੋ ਦੋ ਲਾਈਨਾਂ ਦੇ ਨਹੀਂ ਹੈ, ਉਹ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਲਾਈਨਾਂ ਦੇ ਸਲੋਕ ਨੇ। ਤੁਹਾਨੂੰ ਯਾਦ ਹੋਏਗਾ ਕਿ ਅਸੀਂ ਪਹਿਲਾ ਸਲੋਕ ਕੀਤਾ ਸੀ ਵਿਸਮਾਦ ਵਾਲਾ, ਫਿਰ ਅਸੀਂ ਕੀਤਾ ਕੁਦਰਤ ਵਾਲਾ, ਔਰ ਉਹ ਕਿੰਨੇ ਕਿੰਨੇ ਲੰਬੇ ਸਲੋਕ ਸਨ। ਫਿਰ ਅਸੀਂ ਜਿਹੜਾ ਸੰਸਾਰੀ ਡਰਾਮਾ ਸੀ ਅਤੇ ਸਪੇਸ ਵਿੱਚ ਡਰਾਮਾ ਹੋ ਰਿਹਾ ਉਹਦੇ ਬਾਰੇ ਪਿਛਲੀ ਵਾਰੀ ਜ਼ਿਕਰ ਕੀਤਾ ਸੀ। ਉਹ ਇੰਝ ਲੱਗਦਾ ਸ਼੍ਰੀ ਗੁਰੂ ਨਾਨਕ ਸਾਹਿਬ ਕਲਾਸ ਐਕਚੁਅਲ ਚੀਜ਼ ਦੇਖ ਰਹੇ ਨੇ, ਉਹ ਖੜ੍ਹੇ ਨੇ, ਉਹ ਮਦਾਰੀ ਤਮਾਸ਼ਾ ਕਰ ਰਿਹਾ। ਉਹ ਗੁਰੂ ਨਾਨਕ ਸਾਹਿਬ ਖੜ੍ਹ ਕੇ ਆਪਣਾ, ਜਿਸ ਤਰ੍ਹਾਂ ਸਾਡੇ ਕੋਲ ਕੈਮਰੇ ਨੇ, ਉਹ ਆਪਣੇ ਇਸ ਕੈਮਰੇ ਦੇ ਨਾਲ ਉਹਨੂੰ ਫੋਟੋ ਲੈ ਰਹੇ ਨੇ, ਔਰ ਫਿਰ ਉਹਨੂੰ ਰੀਪ੍ਰੋਡਿਊਸ ਕਰਕੇ ਸਾਨੂੰ ਦੱਸ ਰਹੇ ਨੇ ਕੌਣ ਨੱਚ ਰਿਹਾ, ਕੌਣ ਟੱਪ ਰਿਹਾ, ਕਿੱਥੋਂ ਪੈਸੇ ਆ ਰਹੇ ਨੇ, ਔਰ ਕਿਹੜੇ ਗਹਿਣੇ ਪਾਏ ਨੇ, ਐਂਡ ਸੋ ਔਨ ਐਂਡ ਸੋ ਫੋਰਸ। ਸੋ ਰੀਅਲਿਸਟਿਕ ਡਰਾਮਾ ਜਿਹੜਾ ਗੁਰੂ ਨਾਨਕ ਸਾਹਿਬ ਨੇ ਉਹਦੀ ਫੋਟੋ ਖਿੱਚੀ ਆ। ਅੱਜ ਅਸੀਂ ਛੇਵੀਂ ਪੌੜੀ 'ਚ ਹਾਂ, ਔਰ ਛੇਵੀਂ ਪੌੜੀ ਤੋਂ ਪਹਿਲਾਂ ਫਿਰ ਅਸੀਂ ਜਿਹੜਾ ਛੰਤ ਹੈ ਪੰਥ ਦਸਾਵਾਂ ਨਿਤ ਖੜੀ ਮੁੰਦ ਜੋਬਨ, ਜੋਬਨ 'ਤੇ ਜਿਹੜੀ ਪਹੁੰਚੀ ਹੈ, ਬਹੁਤ ਜਵਾਨ ਹੈ ਬਾਲੀ ਰਾਮ ਰਾਜ ਕੇ। ਇੱਕ ਔਰਤ, ਇੱਕ ਲੜਕੀ ਕਹਿ ਰਹੀ ਹੈ ਕਿ ਮੈਂ ਸੜਕ ਦੇ ਕਿਨਾਰੇ ਖੜੀ ਹਾਂ, ਸੱਚ ਦੇ ਰਾਹ ਤੇ ਖੜੀ ਹਾਂ, ਪਰਮਾਤਮਾ ਨੂੰ ਲੱਭਣ ਵਾਸਤੇ ਖੜੀ ਹਾਂ। ਹਰ ਹਰ ਨਾਮ ਚਿਤਾਏ ਗੁਰ ਹਰ ਮਾਰਗ ਚਾਲੇ, ਔਰ ਮੈਂ ਉਸ ਰਸਤੇ ਤੇ ਚੱਲਣਾ ਚਾਹੁੰਦੀ ਹਾਂ ਜਿਸ ਰਸਤੇ ਦੇ ਉੱਤੇ ਮੈਨੂੰ ਸਿਰਫ ਅਕਾਲ ਪੁਰਖ ਦਾ ਨਾਮ ਮਿਲੇ। ਇਹ ਉਹੀ ਸਤਿਵ ਦਾ ਰਸਤਾ ਹੈ ਜਿਹਦਾ ਅਸੀਂ ਰੋਜ਼ ਇੱਥੇ ਜ਼ਿਕਰ ਕਰਦੇ ਹਾਂ ਕਿ ਤੁਹਾਡੇ ਜੀਵਨ ਦੇ ਵਿੱਚ ਵੀ ਇੱਕ ਤੁਹਾਨੂੰ ਚੇਤਾਵਨੀ ਆਏਗੀ, ਇੱਕ ਤੁਹਾਨੂੰ ਚੈਲੰਜ ਆਏਗਾ ਕਿ ਤੁਸੀਂ ਸਤਿਵ ਦੇ ਰਸਤੇ ਤੇ ਜਾਣਾ ਕਿ ਤਮਸ ਦੇ ਰਸਤੇ ਤੇ ਜਾਣਾ। ਹਰ ਹਰ ਨਾਮ ਚਿਤਾਏ ਗੁਰ, ਵਾਰ ਵਾਰ ਤੁਹਾਨੂੰ ਇਹ ਚੇਤਾਵਨੀ ਦਿੱਤੀ ਜਾਏਗੀ ਕਿ ਤੁਸੀਂ ਕਿਹੜੇ ਮਾਰਗ ਤੇ ਜਾਣਾ। ਮੇਰੇ ਮਨ ਤਨ ਨਾਮ ਆਧਾਰ ਹੈ ਹੋਮੇ ਵਿਖਾਲੀ, ਮੈਂ ਤੇ ਬਿਲਕੁਲ ਹੋਮੇ ਦਾ ਵਿਖਾਲੀ ਨਾ ਕਰੋ, ਮੈਂ ਤੇ ਸਿਰਫ ਪਰਮਾਤਮਾ ਦੇ ਨਾਂ ਦੇ ਆਧਾਰ ਤੇ ਖੜੀ ਹਾਂ। ਨਾਨਕ ਸਤਿਗੁਰੂ ਮੇਲ ਹਰ, ਔਰ ਇਹੋ ਜਿਹੇ ਜਿਹੜੇ ਨੇ ਜਿਹਨਾਂ ਦੇ ਹੋਮੇ ਕੋਈ ਨਹੀਂ ਹੈ, ਹੋਮੇ ਦੀ ਜ਼ਹਿਰ ਜਿਹਨਾਂ ਨੇ ਕੱਢ ਦਿੱਤੀ ਹੈ, ਔਰ ਜਿਹੜੇ ਸਿੰਚਾਈ ਦੇ ਨਾਲ ਰਸਤੇ ਤੇ ਚੱਲ ਰਹੇ ਹਨ, ਪਰਮਾਤਮਾ ਉਹਨਾਂ ਨੂੰ ਹੀ ਇਹ ਮਿਲਦਾ। ਪਰਮਾਤਮਾ ਉਹਨਾਂ ਨੂੰ ਆ ਕੇ ਆਪਣੀ ਗਲਵਕੜੀ ਵਿੱਚ ਲੈਂਦਾ। ਹੁਣ ਜਿਹੜਾ ਗੁਰੂ ਨਾਨਕ ਸਾਹਿਬ ਦਾ, ਮੈਨੂੰ ਨਹੀਂ ਪਤਾ ਤੁਸੀਂ ਅਗਰ ਪੜ੍ਹੋ ਜਾਂ ਦੇਖੋ ਜਾਂ ਸੁਣੋ ਕਿਹੜੀ ਤੁਹਾਡੀ ਸੋਰਸ ਹੋਏਗੀ, ਲੇਕਿਨ ਹਰ ਸੋਰਸ ਡਿਫਰੈਂਟ ਹੈ। ਮੈਂ ਜਿਹੜੀ ਸੋਰਸ ਤੁਹਾਨੂੰ ਦੱਸ ਰਿਹਾ, ਜਿਹੜਾ ਇਹ ਸਲੋਕ ਹੈ ਨਾ ਮੁਸਲਮਾਨਾਂ ਸਿਫਤ ਸਲਾਇਤ, ਉਹਦੇ ਵਿੱਚ ਉਦੋਂ ਲਾਈਨਾਂ ਇਕੱਠੀਆਂ ਪੜ੍ਹੋ। ਇਹ ਡਾਕਟਰ ਸਾਹਿਬ ਸਿੰਘ ਦਾ ਐਡਵਾਈਸ ਹੈ, ਉਹ ਕਹਿੰਦਾ ਕਿ ਜਿਹੜੇ ਤੁਸੀਂ ਲਾਈਨਾਂ ਕੱਟ ਕੇ ਪੜ੍ਹੋਗੇ ਤੇ ਜੋ ਗੁਰੂ ਨਾਨਕ ਨੇ ਕਿਹਾ ਗਲਤ ਹੋ ਜਾਏਗਾ। ਮੈਂ ਨਹੀਂ ਕਹਿੰਦਾ ਕਿ ਸਾਹਿਬ ਸਿੰਘ ਜੋ ਕਹਿੰਦਾ ਉਹ ਲਾਸਟ ਵਰਡ ਹੈ, ਪਰ ਮੈਨੂੰ ਕਲਾਸ 'ਚ ਉਹਦੀ ਗੱਲ ਠੀਕ ਲੱਗੀ ਹੈ। ਸਾਹਿਬ ਸਿੰਘ ਨੇ ਵਜ਼ੀਰ ਜੀ ਜੋ ਕਿਹਾ ਕਿ ਆਹ ਜਿਹੜੀਆਂ ਦੋ ਦੋ ਲਾਈਨਾਂ ਨੇ ਇਹ ਉਹਨਾਂ ਨੇ ਗਰੁੱਪ ਬਣਾਏ ਨੇ ਗੁਰੂ ਨਾਨਕ ਨੇ, ਔਰ ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਪਹਿਲਾਂ ਲਾਸਟ ਲਾਈਨ ਪੜ੍ਹ ਲਓ। ਲਾਸਟ ਲਾਈਨ 'ਚ ਕਹਿੰਦੇ ਨੇ ਨਾਨਕ ਭਗਤਾਂ ਭੁੱਖ ਸਲਾਹਨ, ਜਿਹੜੇ ਗੁਰੂ ਨਾਨਕ ਜਿਹੜੇ ਪਰਮਾਤਮਾ ਦੇ ਭਗਤ ਨੇ ਉਹਨਾਂ ਨੂੰ ਕਿਸ ਚੀਜ਼ ਦੀ ਭੁੱਖ ਹੈ, ਸਲਾਹਨ ਪਰਮਾਤਮਾ ਦੀ ਤਾਰੀਫ ਕਰਨ ਦੇ, ਪਰਮਾਤਮਾ ਦਾ ਨਾਮ ਜਪਣ ਦੇ। ਸੱਚ ਨਾਮ ਆਧਾਰ, ਉਹਨਾਂ ਦੇ ਆਧਾਰ, ਉਹਨਾਂ ਦੀ ਫਾਊਂਡੇਸ਼ਨ, ਉਹਨਾਂ ਦੀ ਸਪੋਰਟ ਸੱਚਾ ਨਾਮ ਹੀ ਹੈ। ਸਦਾ ਆਨੰਦ ਰਹੇ ਦਿਨ ਰਾਤੀ ਪਾਠਾਰ, ਔਰ ਉਹਨਾਂ ਦੇ ਅੰਦਰ ਬਾਹਰ ਦਿਨ ਰਾਤ ਉਹ ਅਕਾਲ ਪੁਰਖ ਦਾ ਨਾਮ ਹੀ ਜਪਦੇ ਨੇ। ਸੋ ਇਹ ਲਾਈਨ ਯਾਦ ਰੱਖਣੀ, ਨਾਨਕ ਭਗਤਾਂ ਭੁੱਖ ਸਲਾਹਨ, ਤੁਹਾਨੂੰ ਤਾਂ ਮੈਨੂੰ ਕਿਸ ਚੀਜ਼ ਦੀ ਭੁੱਖ ਹੈ। ਹੁਣ ਇਹ ਗੁਰੂ ਨਾਨਕ ਨੇ ਕਿਹਾ, ਗੁਰੂ ਨਾਨਕ ਦੀ ਇਸ ਇਹ ਐਡਵਾਈਸ ਹੈ। ਹੁਣ ਉਹ ਕਹਿੰਦੇ ਨੇ ਕਿ ਮੁਸਲਮਾਨ ਕੀ ਕਹਿ ਰਹੇ ਨੇ, ਹਿੰਦੂ ਕੀ ਕਹਿ ਰਹੇ ਨੇ, ਨਾਥ ਵਗੈਰਾ ਸਾਰੇ ਕੀ ਕਹਿ, ਜੋਗੀ ਮੁਨੀ ਕੀ ਕਹਿ ਰਹੇ ਨੇ, ਡੋਨਰਸ ਕੀ ਕਹਿ ਰਹੇ ਨੇ, ਚੋਰ ਕੀ ਕਹਿ ਰਹੇ ਨੇ, ਇਹ ਉਹਨਾਂ ਨੇ ਉੱਪਰ ਦੱਸਿਆ। ਸੋ ਦੋ ਦੋ ਲਾਈਨਾਂ ਦੇਖ ਕੇ ਦੇਖੋ, ਕੋਈ ਮੁਸ਼ਕਲ ਅੱਖਰ ਨਹੀਂ ਹੈ, ਜੇ ਮੁਸ਼ਕਲ ਅੱਖਰ ਹੋਏਗਾ ਤਾਂ ਮੈਂ ਉਹਦਾ ਮਤਲਬ ਦੱਸ ਦਿਆਂਗਾ। ਮੁਸਲਮਾਨ, ਅਤੇ ਹੁਣ ਮੈਂ ਕਹਿ ਕੀ ਰਿਹਾ ਕਿ ਗੁਰੂ ਨਾਨਕ ਨੇ ਕਿਹਾ ਕਿ ਪਰਮਾਤਮਾ ਦਾ, ਪਰਮਾਤਮਾ ਨੂੰ ਲੱਭਣ ਵਾਸਤੇ
ਉਹਦੀ ਡਾਇਰੈਕਟ ਸਿਫਤ ਸਲਾਹ ਕਰੋ। ਨਾਨਕ ਭਗਤਾ ਜੇ ਤੁਸੀਂ ਟਰੂ ਉਹਦੇ ਡਿਵੋਟੀ ਹੋ ਨਵਤੇਜ ਜੀ, ਤੇ ਫਿਰ ਜੇ ਤੁਸੀਂ ਮੈਂ ਕਹਿਣਾ ਹਮੇਸ਼ਾ ਕਹਿਣਾ ਨਾ, ਜੇ ਤੁਸੀਂ ਗੁਰੂ ਨਾਨਕ ਦੇ ਭਗਤ ਹੋ, ਨਾਨਕ ਭਗਤਾਂ ਭੁੱਖ ਭੁੱਖ ਸਲਾਹ ਹਨ। ਤੁਹਾਡੇ ਅੰਦਰ ਜਿਹੜੀ ਅੱਗ ਹੈ, ਪਿਆਸ ਹੈ, ਉਹ ਪਰਮਾਤਮਾ ਦੀ ਪ੍ਰੇਸ ਦੀ ਹੋਣੀ ਚਾਹੀਦੀ ਹੈ, ਪਰਮਾਤਮਾ ਦੇ ਨਾਮ ਜਪਣ ਦੀ ਹੋਣੀ ਚਾਹੀਦੀ। ਔਰ ਤੁਹਾਡਾ ਆਧਾਰ ਕੀ ਹੋਣਾ ਚਾਹੀਦਾ? ਸੱਚ ਨਾਮ, ਉਹ ਤੁਹਾਡਾ ਆਧਾਰ ਹੋਣਾ ਚਾਹੀਦਾ। ਓਕੇ, ਮੁਸਲਮਾਨਾਂ ਸਿਫਤ ਸਲਾਹਨ ਪੜ ਪੜ ਕਰੇ ਵਿਚਾਰ, ਬੰਦੇ ਸੇ ਜੇ ਪਵੇ ਵਿੱਚ ਬੰਦੀ, ਵੇਖਣ ਕੋ ਦੀਦਾਰ। ਉਹ ਕਹਿੰਦੇ ਨੇ ਕਿ ਜੇ ਤੁਸੀਂ ਸ਼ਰੀਅਤ ਪੜ੍ਹੋ, ਇਹ ਮੁਸਲਮਾਨਾਂ ਦਾ ਇੱਕ ਰਿਲੀਜ਼ ਬੁੱਕ ਹੈ, ਉਹ ਕਹਿੰਦੇ ਨੇ ਕਿ ਤੁਸੀਂ ਜੇ ਬੰਦੇ ਸੇ ਜੇ ਪਵੇ ਵਿੱਚ ਬੰਦੀ, ਤੁਸੀਂ ਜੇ ਇਹ ਸਰੀਰ ਦੇ ਨਾਲ ਜੁੜੇ ਹੋਏ ਹੋ ਤਾਂ ਹੀ ਤੁਹਾਨੂੰ ਅੱਲਾਹ ਦਾ ਦੀਦਾਰ ਹੋਏਗਾ। ਗੁਰੂ ਨਾਨਕ ਕਹਿੰਦੇ ਨੇ ਤੁਸੀਂ ਕਿਸੇ ਚੀਜ਼ ਨਾਲ ਨਾ ਜੁੜੋ, ਤੁਸੀਂ ਡਾਇਰੈਕਟ ਅਕਾਲ ਪੁਰਖ ਨਾਲ ਜੁੜੋ, ਕਿਸੇ ਕਿਤਾਬ ਨਾਲ ਨਾ ਜੁੜੋ। ਉਹ ਕਿਤਾਬ ਹੈ, ਉਹ ਕੁਰਾਨ ਨਹੀਂ ਹੈ, ਸ਼ਰੀਅਤ। ਫਿਰ ਹਿੰਦੂ ਕੀ ਹੈ? ਹਿੰਦੂ ਸਲਾਹੀ ਸਲਾਹਨ, ਉਹ ਕਿਹਦੀ ਸਲਾਹ ਕਰਦੇ ਨੇ? ਦਰਸ਼ਨ ਰੂਪ ਵਪਾਰ, ਉਹ ਖੂਬਸੂਰਤ ਬੁੱਤ ਬਣਾਉਂਦੇ ਨੇ, ਜਿਸ ਤਰ੍ਹਾਂ ਕ੍ਰਿਸ਼ਨ ਦਾ ਬਣਾ ਲਿਆ, ਰਾਮ ਦਾ ਬਣਾ ਲਿਆ, ਪਾਰਵਤੀ ਦਾ ਬਣਾ ਲਿਆ। ਫਿਰ ਇੱਕ ਤੇ ਉਹ ਉਹਦੀ ਪੂਜਾ ਕਰਦੇ ਨੇ, ਸਮਝਦੇ ਨੇ ਕਿ ਉਹ ਪਰਮਾਤਮਾ ਉਹਨਾਂ ਨੂੰ ਮਿਲ ਜਾਏਗਾ। ਦੂਜਾ ਤੀਰਥ ਨਾਵੇਂ, ਤੀਰਥਾਂ 'ਤੇ ਜਾਂਦੇ ਨੇ, ਅਰਸ਼ਾ ਪੂਜਾ ਅਗਾ ਵਾਹ, ਇਹ ਸਾਰੇ ਕਾਰਤੀ ਦੇ ਆਰਤੀ ਦੇ ਸਮਾਨ ਨੇ, ਬੇਕਾਰ। ਉਹ ਸਮਝਦੇ ਨੇ ਇਹ ਸਾਰੀਆਂ ਚੀਜ਼ਾਂ ਕਰਨ ਦੇ ਨਾਲ ਉਹਨਾਂ ਨੂੰ ਪਰਮਾਤਮਾ ਮਿਲੇਗਾ, ਸ਼ਰੀਅਤ ਪੜ੍ਹਨ ਨਾਲ ਪਰਮਾਤਮਾ ਮਿਲੇਗਾ। ਬਹੁਤੇ ਬੁੱਤ ਬਣਾ ਕੇ ਉਹਦੀ ਆਰਤੀ ਕਰਨ ਨਾਲ ਪਰਮਾਤਮਾ ਮਿਲੇਗਾ। ਜੋਗੀ ਸੰਨੀ ਧਿਆਵਣ ਜੇਤੇ ਅਲਖ ਨਾਮ ਕਰਤਾਰ, ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾਇਆ ਕਾਰ। ਆਹ ਜਿਹੜੇ ਜੋਗੀ ਨੇ, ਇਹਨਾਂ ਨੇ ਵੀ ਆਪਣੀਆਂ ਮੂਰਤਾਂ ਬਣਾਈਆਂ ਹੋਈਆਂ, ਇਹ ਉਹਨਾਂ ਮੂਰਤਾਂ ਦੇ ਇਰਦ ਗਿਰਦ ਫਿਰਦੇ ਨੇ, ਔਰ ਉਹ ਉੱਥੋਂ ਆਪਣੇ ਰੱਬ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਕਈ ਮੂਰਤ ਨਹੀਂ ਬਣਾਉਂਦੇ, ਉਹ ਆਪਣਾ ਇੱਕ ਉਹਨਾਂ ਦਾ ਵੱਖਰਾ ਇੱਕ ਤਬਕਾ ਜਿਹੜਾ ਰੱਬ ਨੂੰ ਲੱਭਣ ਦੀ ਕੋਸ਼ਿਸ਼ ਕਰਦਾ। ਸਤੀਆ ਜਿਹੜੇ ਪੈਸੇ ਵਾਲੇ ਨੇ, ਮਨ ਸੰਤੋਖ ਉਪਜੇ ਦਾਨੀ ਪੁਰਸ਼, ਇਹ ਤੀਜਾ ਗਰੁੱਪ ਹੈ। ਇੱਕ ਹੋ ਗਿਆ ਮੁਸਲਮਾਨ, ਇੱਕ ਹੋ ਗਿਆ ਹਿੰਦੂ, ਇੱਕ ਹੋ ਗਿਆ ਜੋਗੀ, ਹੁਣ ਆਇਆ ਡੋਨਰਸ। ਉਹ ਕਹਿੰਦੇ ਜਿਹੜੇ ਡੋਨਰ ਨੇ, ਜੋ ਸਤੀਆ ਮਨ ਸੰਤੋਖ ਉਪਜੇ, ਉਹਨਾਂ ਨੇ ਡੋਨੇਸ਼ਨ ਦਿੱਤੀ, ਉਹ ਬੜੇ ਮਨ ਵਿੱਚ ਹੁਣ ਖੁਸ਼ ਨੇ, ਪਰਮਾਤਮਾ ਸਾਨੂੰ ਮਿਲੇਗਾ। ਦੇਨੇ ਕੇ ਵਿਚਾਰ ਦੇ ਦੇ ਮੰਗੇ, ਸਹਿਸਾ ਗੁਨਾ ਸੋਭ ਕਰੇ ਸੰਸਾਰ। ਉਹ ਦੂਣਾ ਮੰਗਦੇ ਨੇ, ਕਿਸੇ ਅੱਜ ਇੰਨੀ ਡੋਨੇਸ਼ਨ ਦਿੱਤੀ ਆ, ਸਾਨੂੰ ਡਬਲ ਇਹ ਤੋਂ ਮਿਲ ਜਾਏ। ਇਹਨਾਂ ਵਿੱਚੋਂ ਕਿਸੇ ਵੀ ਗਰੁੱਪ ਨੂੰ ਰੱਬ ਨਹੀਂ ਮਿਲਣਾ, ਹੁਣ ਅਪੋਜ਼ਿਟ ਆ ਜਾਂਦੇ ਨੇ, ਛੋਰਾਂ ਜਾਰਾਂ ਤੇ ਘੁੜਿਆਰਾਂ, ਖਰਾਬਾਂ ਬੇਕਾਰ। ਪੂਜਾ ਤੇ ਵੀ ਕਰਦੇ ਨੇ, ਤੁਹਾਡਾ ਖਿਆਲ ਹੈ ਚੋਰ ਮੰਦਰ ਨਹੀਂ ਜਾਂਦੇ? ਆ ਜਿਹੜੇ ਡਾਕੂ ਹੁੰਦੇ ਨੇ, ਪਹਿਲਾਂ ਕਾਲੀ ਦੀ ਪੂਜਾ ਕਰਕੇ ਫਿਰ ਜਾਂਦੇ ਨੇ, ਉਹ ਕੀ ਕਰਦੇ ਨੇ? ਉਹ ਦੇਖੋ ਗੁਰੂ ਨਾਨਕ ਕੀ ਕਹਿ ਰਹੇ ਨੇ, ਇੱਕ ਹੁੰਦੇ ਖਾਏ ਛਿੱਲੇ ਇੱਥੋਂ, ਜਿਨ੍ਹਾਂ ਵੀ ਕਰਨੀ ਸਾਰ, ਜੋ ਕੁਛ ਥੋੜ੍ਹੇ ਬਹੁਤ ਕਰਮ ਪਿੱਛੋਂ ਲੈ ਕੇ ਆਏ ਸਨ, ਉਹ ਵੀ ਉਹਨਾਂ ਦੇ ਡੁੱਬ ਜਾਂਦੇ ਨੇ, ਅਤੇ ਹੁਣ ਦਾ ਤਾਂ ਕੋਈ ਕਰਮ ਉਹਨਾਂ ਦਾ ਹੈ ਹੀ ਨਹੀਂ ਜਿਹੜਾ ਉਹਨਾਂ ਨੂੰ ਸਵਰਗ ਵਿੱਚ ਲੈ ਕੇ ਜਾਏਗਾ। ਚੌਥਾ ਗਰੁੱਪ, ਪੰਜਵਾਂ ਗਰੁੱਪ, ਜਲ ਥਲ ਜੀਆਂ ਪੂਰੀਆਂ, ਲੋਹਾ ਆਕਾਰਾਂ ਆਕਾਰ। ਆਹ ਜਿਹੜੇ ਬਾਕੀ ਸਾਰੇ ਜੀਵ ਜੰਤੂ ਨੇ ਸੰਸਾਰ 'ਚ ਸਾਰੇ, ਉਹ ਜੋ ਅੱਖੇ ਤਾਂ ਤੂੰ ਹੀ ਜਾਣੇ, ਕੋਈ ਜਲ ਵਿੱਚ ਹੈ ਕੋਈ ਥਲ ਵਿੱਚ ਹੈ, ਉਹ ਪਰ ਉਹ ਕੀ ਕਹਿ ਰਹੇ ਨੇ, ਉਹ ਕੀ ਤੇਰੇ ਕੋਲ ਮੰਗ ਰਹੇ ਨੇ, ਮੰਗ ਵੀ ਰਹੇ ਨੇ ਕਿ ਨਹੀਂ ਮੰਗ ਰਹੇ, ਇਹ ਸਿਰਫ ਤੂੰ ਜਾਣਦਾ। ਉਹ ਜੇ ਆਖੇ ਤਾਂ ਤੂੰ ਜਾਣੇ, ਤੇਨਾ ਕਿ ਤੇਰੀ ਸਾਰ, ਉਹ ਸਾਨੂੰ ਤਾਂ ਕੋਈ ਪਤਾ ਨਹੀਂ, ਤੂੰ ਹੀ ਜਾਣਦਾ ਉਹਨਾਂ ਨੂੰ। ਫਿਰ ਉਹ ਆਪ ਕਹਿੰਦੇ ਨੇ, ਕਰੋ ਕੀ, ਨਾਨਕ ਭਗਤਾਂ ਭੁੱਖ ਸਲਾਹਨ। ਤੁਹਾਨੂੰ ਸ਼ਰੀਅਤ ਪੜ੍ਹਨ ਦੀ ਲੋੜ ਨਹੀਂ, ਤੁਹਾਨੂੰ ਤੀਰਥਾਂ 'ਤੇ ਜਾਣ ਦੀ ਲੋੜ ਨਹੀਂ,
ਤੁਹਾਨੂੰ ਬੁੱਤ ਬਣਾਉਣ ਦੀ ਲੋੜ ਨਹੀਂ, ਤੁਹਾਨੂੰ ਇੱਕ ਲੱਤ 'ਤੇ ਖੜ੍ਹੇ ਹੋ ਕੇ ਰੱਬ ਨੂੰ ਲੱਭਣ ਦੀ ਲੋੜ ਨਹੀਂ। ਆਹ ਸਾਰੀਆਂ ਰਿਚੁਅਲ ਦਿਖਾਈਆਂ ਆਹ ਜਿਹੜੀਆਂ ਯੋਗੀਆਂ ਦੀਆਂ, ਔਰ ਜਾਣਾ ਡਾਕਾ ਮਾਰਨ ਅਤੇ ਕਾਲੀ ਦੀ ਪੂਜਾ ਕਰਨਾ ਕੁਛ ਨਹੀਂ ਹੋਣਾ ਇਹਦੇ ਨਾਲ, ਸਿਰਫ ਉਸ ਅਕਾਲ ਪੁਰਖ ਦੀ ਸੱਚੇ ਮਨ ਦੇ ਨਾਲ ਭਗਤੀ ਕਰੋ। ਨਾਨਕ ਭਗਤਾ ਭੁੱਖ ਸਲਾਹਨ ਸਤਨਾਮ ਆਧਾਰ। ਦੇਖੋ ਤੁਸੀਂ ਕਈ ਵਾਰੀ ਪੜ੍ਹਦੇ ਹੋ ਨਾ, ਤੁਸੀਂ ਸੋਚਦੇ ਹੋ ਕਿ ਇੰਨਾ ਆਸਾਨ ਰਸਤਾ ਰੱਬ ਨੂੰ ਲੱਭਣ ਦਾ ਜਿਹੜਾ ਗੁਰੂ ਨਾਨਕ ਨੇ ਦੱਸਿਆ, ਇੰਨਾ ਆਸਾਨ ਹੈ? ਫਿਰ ਆਦਮੀ ਆਸਾਨ ਰਸਤੇ 'ਤੇ ਕਿਉਂ ਨਹੀਂ ਚੱਲਦਾ, ਕਿਉਂ ਰਿਚੁਅਲ 'ਤੇ ਪਿਆ ਹੋਇਆ? ਇਸ ਕਰਕੇ ਨਵਤੇਜ ਜੀ ਕਿ ਇਨਸਾਨ ਸਮਝਦਾ ਕਿ ਔਖੇ ਰਸਤੇ ਚੱਲ ਕੇ ਹੀ ਪਰਮਾਤਮਾ ਲੱਭਣਾ, ਪਰਮਾਤਮਾ ਬਹੁਤ ਦੂਰ ਬੈਠਾ ਸਾਥੋਂ, ਉੱਥੇ ਪਹੁੰਚਣ ਵਾਸਤੇ ਪਤਾ ਨਹੀਂ ਕਿੰਨੇ ਯੁੱਗ ਲੱਗਣੇ ਨੇ, ਗੁਰੂ ਨਾਨਕ ਕਹਿੰਦਾ ਤੇਰੇ ਕੋਲ ਬੈਠਾ। ਤਾਂ ਹੀ ਤਾਂ ਹਿੰਦੂਆਂ ਨੇ ਸ਼ਿਕਾਇਤ ਕੀਤੀ ਸੀ ਅਕਬਰ ਨੂੰ, ਔਰੰਗਜ਼ੇਬ ਨੂੰ, ਮੁਸਲਮਾਨਾਂ ਨੇ ਸ਼ਿਕਾਇਤ ਕੀਤੀ ਸੀ। ਹੇ ਰੱਬਾ, ਉਹਨਾਂ ਕਿਹਾ ਸੀ ਤਾਂ ਇੰਨਾ ਔਖਾ ਬਣਾਤਾ ਸੀ ਰੱਬ ਨੂੰ ਲੱਭਣਾ, ਤਾਂ ਕਿ ਲੋਕ ਸਾਡੇ ਕੋਲ ਆਉਣ, ਸਾਨੂੰ ਪੈਸੇ ਦੇਣ, ਅਸੀਂ ਇਹਨਾਂ ਨੂੰ ਰਸਤਾ ਦੱਸੀਏ। ਗੁਰੂ ਨਾਨਕ ਤਾਂ ਸਾਡਾ ਬੜਾ ਹੀ ਗਰ ਕਰਤਾ, ਉਹ ਕਹਿੰਦਾ ਤੁਸੀਂ ਸਿੱਧਾ ਆਪੇ ਲੱਭ ਲਓਗੇ। ਦੈਟ ਵਾਸ ਦੀ ਓਨਲੀ ਓਪੋਜੀਸ਼ਨ, ਕਿ ਗੁਰੂ ਨਾਨਕ ਮੇਡ ਇਟ ਇਜ਼ ਸੋ ਸਿੰਪਲ। ਸੋ ਤੁਸੀਂ ਇੱਥੇ ਸਾਰੇ ਗੁਰੂ ਨਾਨਕ ਦੇ ਉਪਾਸ਼ਕ ਬੈਠੇ ਹੋ, ਤੁਹਾਨੂੰ ਕੋਈ ਕਲਾਸ਼ ਰਿਚੁਅਲ ਦੀ ਲੋੜ ਨਹੀਂ। ਨਵਤੇਜ ਜੀ, ਬਬਲੀ, ਪਰਮਜੀਤ, ਵਜ਼ੀਰ ਜੀ, ਤੁਹਾਨੂੰ ਕੋਈ ਕਿਸੇ ਕਿਸਮ ਦੀ ਵੀ ਅਨਸੈਸਰੀ ਰਿਚੁਅਲ ਦੀ ਲੋੜ ਨਹੀਂ। ਸੱਚੇ ਦਿਲੋਂ ਪਰਮਾਤਮਾ ਨੂੰ ਯਾਦ ਕਰੋ, ਕਿਸੇ ਦਾ ਦਿਲ ਨਾ ਦਿਖਾਓ। ਮੈਂ ਤਾਂ ਵਾਰ ਵਾਰ ਇੱਕੋ ਹੀ ਕਰਨਾ, ਨਾ ਕੋਈ ਵੈਰੀ, ਨਾ ਹੀ ਬਗਾਨਾ, ਪਰਮਾਤਮਾ ਆਪਣੇ ਆਪ ਹੀ ਆ ਜਾਏਗਾ। ਪਰਮਾਤਮਾ ਆਉਣ ਦਾ ਮਤਲਬ ਹੈ ਤੁਹਾਡੇ ਜੀਵਨ 'ਚ ਸੁੱਖ ਆ ਜਾਂਦੇ, ਤੁਹਾਡੇ ਜੀਵਨ 'ਚ ਸ਼ਾਂਤੀ ਆ ਜਾਏਗੀ, ਕੋਈ ਤੁਹਾਨੂੰ ਭਟਕਣਾ ਰਹੇਗੀ ਨਹੀਂ। Dr. Ji, sometimes you come with people, it doesn't matter how humble you are, but those people even can't see that in you and they want to make you bad people. Then what do you do? But I agree with you. Je sari duniya, if someone can ask that question, answer that question of mine, I would be so glad. Je dekh bete Guru Nanak ka rasta itna aasan hai, ਪਰ ਹਿੰਦੂ ਦੁਨੀਆਂ ਦੇ ਕਿੰਨੇ ਪਰਸੈਂਟ ਲੋਕਾਂ ਨੇ ਉਹਨੂੰ ਮੰਨਿਆ? ਈਵਨ ਹਿੰਦੁਸਤਾਨ ਦੇ ਵਿੱਚ ਵੀ 2% ਨਹੀਂ ਸਿੱਖ। ਸੋ ਕੁਸ਼ਚਨ ਇਹ ਹੈ ਕਿ ਕੋਈ ਵੀ ਪ੍ਰੋਫਿਟ ਮੈਸੇਜ ਦੇ ਕੇ ਜਾਂਦਾ ਨਾ, ਉਹਨੂੰ ਤੁਸੀਂ ਦੁਨੀਆਂ ਤੱਕ ਪਹੁੰਚਾਓ ਨਾ। ਪਹੁੰਚਾਓਗੇ ਤਾਂ ਪਤਾ ਲੱਗੇਗਾ ਗੁਰੂ ਨਾਨਕ ਨੇ ਕੀ ਕਿਹਾ। ਆਹ ਗੋਰਿਆਂ ਨੂੰ ਕੀ ਪਤਾ ਗੁਰੂ ਨਾਨਕ ਕੌਣ ਆ? ਜਿਹੜਾ ਜਿਹਨੂੰ ਤੁਸੀਂ ਰਵਿੰਦਰ ਨਾਥ ਟੈਗੋਰ ਦੀ ਗੱਲ ਕਰਦੇ ਹੋ, ਉਹ ਸ਼ਾਇਦ ਮਕਲਾਸ ਅੱਗੇ ਵੀ ਕਿਹਾ ਸੀ, ਵਜ਼ੀਰ ਜੀ ਉਹਨੇ ਇੱਕ ਮੈਗਜ਼ੀਨ ਆਉਂਦੀ ਹੈ ਦੀ ਰਿਵਿਊ, ਮਾਡਰਨ ਰਿਵਿਊ, ਕਲਕੱਤਾ ਦੀ, ਉਹਦੇ ਵਿੱਚ ਇੱਕ ਆਰਟੀਕਲ ਸੀ ਉਹਦਾ ਔਨ ਸਿੱਖ ਮਤ। ਉਹ ਕਹਿੰਦਾ ਮੈਂ ਜਿੰਨਾ ਕੁਛ ਪੜ੍ਹਿਆ ਅਬਾਊਟ ਸਿੱਖਇਜ਼ਮ, ਸਭ ਕੁਛ ਕਹਿੰਦਾ ਮੈਂ ਵੀ ਨਹੀਂ ਪੜ੍ਹਿਆ, ਪਰ ਜਿੰਨਾ ਕੁਛ ਮੈਂ ਪੜ੍ਹਿਆ ਇਟ ਇਜ਼ ਸੋ ਰਿਚ। ਪਰ ਵੋਟ ਇਜ਼ ਦੀ ਐਡਵਾਂਟੇਜ ਆਫ ਬੀਂਗ ਰਿਚ? ਜੇ ਇਹ ਰਿਚਨੈਸ ਜਿਹੜੀ ਹੈ ਤੁਹਾਡੇ ਗੁਰੂ ਨਾਨਕ ਦੀ, ਤੁਸੀਂ ਉਹਨੂੰ ਟਰਾਂਸਲੇਟ ਕਰਕੇ ਅੰਗਰੇਜ਼ੀ ਵਿੱਚ ਜਾਂ ਬਾਕੀ ਲੈਂਗੁਏਜ ਵਿੱਚ ਦੁਨੀਆਂ ਤੱਕ ਨਹੀਂ ਪਹੁੰਚਾਓਗੇ, ਤੇ ਦੈਨ ਇਟ ਹੈਜ਼ ਨੋ ਵੈਲਿਊ, ਇੱਥੇ ਰਹਿ ਜਾਏਗੀ। ਕੋਈ ਵੀ ਜਿਹੜੀ ਤੁਹਾਡੀ ਸਕਿੱਲ ਹੈ ਜਾਂ ਤੁਹਾਡਾ ਗੁਣ ਹੈ, ਜਦ ਤੱਕ ਤੁਸੀਂ ਕਿਸੇ ਨੂੰ ਦੱਸਦੇ ਨਹੀਂ, ਇਟ ਵਿਲ ਗੋ ਵੇਸਟ। ਇਟ ਇਜ਼ ਅ ਪਿਟੀ ਕਿ ਅਸੀਂ, ਖੈਰ ਪੋਲੀਟਿਕਸ ਜਾਣ ਦੀ ਲੋੜ ਨਹੀਂ, ਪਰ ਅਸੀਂ ਆਪਣੇ ਝਗੜਿਆਂ ਵਿੱਚ ਸਭ ਕੁਛ ਖੋਦਤਾ। ਜਿਸ ਤਰ੍ਹਾਂ ਤੁਸੀਂ ਲਗਾ ਲਓ, ਇੰਨੇ ਨੇ ਤੁਹਾਡੇ ਜਿਹੜੇ ਗੁਰਦੁਆਰਾ ਸਾਹਿਬਾਨ ਨੇ, ਇੰਨੀ ਉੱਥੇ ਚੜ੍ਹਤ ਹੈ, ਇੰਨਾ ਉਹਨਾਂ ਕੋਲ ਪੈਸਾ ਹੈ, ਔਰ ਉਹ ਅਗਰ ਪ੍ਰਚਾਰ ਦੇ ਕੰਮ 'ਤੇ ਲਗਾਉਣਗੇ ਕਿ ਗੁਰੂ ਨਾਨਕ ਦਾ ਜਿਹੜਾ ਮੈਸੇਜ ਹੈ। ਹੁਣ ਮੈਨੂੰ ਯਾਦ ਹੈ, ਵਜ਼ੀਰ ਨੂੰ ਸ਼ਾਇਦ ਜਾਂ ਕੈਲਾਸ਼ ਨੂੰ ਯਾਦ ਚੇਤੇ ਹੋਣਾ, ਅਸੀਂ ਨਵਤੇਜ ਜੀ ਜਦੋਂ ਫਾਊਂਡੇਸ਼ਨ ਕੋਰਸ ਕਰਦੇ ਸੀ ਨਾ, ਉਦੋਂ ਹਰ ਧਰਮ ਦਾ ਜਿਹੜਾ ਸੀ ਨਾ ਟੋਪ, ਉਹ ਅਸੀਂ ਕਾਲਜ ਬੁਲਾਉਂਦੇ ਸੀ। ਜਿਸ ਤਰ੍ਹਾਂ ਕੋਈ ਕ੍ਰਿਸਚਨ ਪ੍ਰੀਸਟ ਆਇਆ, ਉਹ ਆ ਕੇ ਵੁੱਡ ਯੂ ਬਿਲੀਵ, ਜਿਸ ਤਰ੍ਹਾਂ ਕ੍ਰਿਸਚਨ ਆਉਂਦਾ ਸੀ ਨਾ, ਉਹ ਮੈਨੂੰ ਪਹਿਲਾਂ ਪੁੱਛਦਾ ਸੀ ਤੁਹਾਡੇ ਕਿੰਨੇ ਸਟੂਡੈਂਟ ਨੇ, ਉਨੀਆਂ ਬਾਈਬਲ ਲੈ ਕੇ ਆਉਂਦੇ ਸਨ ਔਰ ਉਹ ਫਰੀ ਬਾਈਬਲ ਵੰਡਦੇ ਸਨ। ਇਹ ਪ੍ਰਚਾਰ ਹੈ, ਉਹ ਤਾਂ ਸਾਰੀ ਦੁਨੀਆਂ 'ਚ ਕਰਦੇ ਨੇ ਉਹ ਕ੍ਰਿਸਚੀਅਨਿਟੀ, ਤਾਂ ਹੀ ਤਾਂ ਕ੍ਰਿਸਚੀਅਨਿਟੀ ਦੁਨੀਆਂ ਦਾ ਸਭ ਤੋਂ ਜ਼ਿਆਦਾ ਇਨ ਪਾਪੂਲੇਸ਼ਨ ਧਰਮ ਹੈ। ਸਾਰੀ ਦੁਨੀਆਂ, ਸਾਰਾ ਵੈਸਟ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਦੇ ਆਰ ਆਲ ਕ੍ਰਿਸਚੀਅਨ ਐਨੀਵੇ। ਸੈਕਿੰਡ ਸਲੋਕ,
ਜਿਹਦੇ ਦੇ ਤੁਹਾਡੇ ਤੁਹਾਡੀ ਹਿਸਟਰੀ ਦੇ ਵਿੱਚ ਰਾਮ ਰਾਜ ਦਾ ਗੜਬੜ ਹੋਈ ਹੈ ਉਹ ਇਹ ਆ ਮਿੱਟੀ ਮੁਸਲਮਾਨ ਦੇ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਹਾਰ ਕੁਮਹਾਰ ਘਰ ਪਾਨੇ ਇੱਟਾਂ ਗਈਆਂ ਜਲਦੀ ਕਰੇ ਪੁਕਾਰ ਜਲ ਜਲ ਹੋਵੇ ਬੱਪੜੀ ਚੜ ਚੜ ਪਏ ਅੰਗਿਆਰ ਨਾਨਕ ਜਿਨ ਕਰਤੇ ਕਾਰਨ ਕਿਆ ਸੋ ਜਾਣੇ ਕਰਤਾਰ ਇਹ ਤੇ ਉਸ ਕੰਟਰੋਵਰਸੀ ਉੱਤੇ ਹੈ ਕਿ ਤੁਸੀਂ ਡੈਡ ਬੋਡੀ ਨੂੰ ਬਰੀ ਕਰਨਾ ਕਿ ਡੈਡ ਬੋਡੀ ਨੂੰ ਸਾੜਨਾ ਦੋ ਹੀ ਮਤ ਸਨ ਉਹ ਕਹਿੰਦੇ ਸਨ ਜੇ ਸਾੜ ਦਿਓਗੇ ਤੇ ਤੁਸੀਂ ਸਵਰਗ ਚ ਫਿਰ ਜਾ ਹੀ ਨਹੀਂ ਸਕਦੇ ਤੇ ਹਿੰਦੂ ਕਹਿੰਦੇ ਸਨ ਜੇ ਸਾੜੋਗੇ ਨਹੀਂ ਤੇ ਰੂਹ ਨਿਕਲੇਗੀ ਨਹੀਂ ਉੱਤੇ ਕਿਵੇਂ ਜਾਏਗੀ ਐਨੀਵੇ ਉਹ ਡਿਫਰੈਂਟ ਸਬਜੈਕਟ ਹੈ ਮੁਸਲਮਾਨਾਂ ਦਾ ਜਿਹੜਾ ਖਿਆਲ ਸੀ ਕਿ ਇਹ ਬੋਡੀ ਜਿਹੜੀ ਹੈ ਇਹ ਇੰਜ ਹੀ ਰਹੇਗੀ ਇਨ ਇਨ ਕਵਰ ਕਿਆਮਤ ਜਿਹਨੂੰ ਕਹਿੰਦੇ ਹੋ ਕਿਆਮਤ ਦੇ ਦਿਨ ਡੂਮਸ ਡੇ ਇਹ ਸਾਰੇ ਉੱਠ ਪੈਣਗੇ ਕਬਰਾਂ ਵਿੱਚੋਂ ਔਰ ਇਹਨਾਂ ਦਾ ਫਿਰ ਇਨ ਇਨ ਕੋਰਟ ਆਫ ਲਾਅ ਅਬਵ ਇਨ ਦਿ ਸਕਾਈਜ਼ ਇਹਨਾਂ 'ਤੇ ਮੁਕੱਦਮਾ ਚੱਲੇਗਾ ਜਿਹੜੇ ਮੁਹੰਮਦ ਸਾਹਿਬ ਦੇ ਪਿੱਛੇ ਖਰੋਣਗੇ ਜਾਂ ਉਹਨਾਂ ਦੇ ਜਿਹੜੇ ਹੋਰ ਪੈਰੋਕਾਰ ਨੇ ਉਹ ਸਵਰਗ ਜਾਣਗੇ ਬਾਕੀ ਨਰਕ ਜਾਣਗੇ ਉਹਦੇ 'ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਜਿਹੜੀ ਜਿਹੜੀ ਕਬਰਾਂ ਦੀ ਮਿੱਟੀ ਹੁੰਦੀ ਹੈ ਨਾ ਉਹ ਸ਼ਾਇਦ ਉਹ ਹੱਡੀਆਂ ਗਲ ਕੇ ਅੰਦਰ ਉਹ ਜ਼ਿਆਦਾ ਐਡਵਾਂਟੇਜਸ ਹੁੰਦੀ ਹੋਏਗੀ ਪੋਟਸ ਵਾਸਤੇ ਭਾਂਡੇ ਭੂੰਡੇ ਬਣਾਉਣ ਵਾਸਤੇ ਉਹ ਕਹਿੰਦੇ ਨੇ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਾਰ ਪੇੜੇ ਪਈ ਮੀਨਸ ਕੁਮਾਰ ਦੀ ਚੱਕੀ 'ਤੇ ਚੜ੍ਹਨਾ ਕੁਮਾਰ ਇਜ ਪੋਟਰ ਜਿਹੜਾ ਪੋਟ ਬਣਾਉਂਦੇ ਨੇ ਘੜ ਘੜ ਭਾਂਡੇ ਭਾਂਡੇ ਕੱਢਣਾ ਮੀਨਸ ਭਾਂਡੇ ਬਣਾਉਣਾ ਇੱਟਾਂ ਕੀਆ ਜਲਦੀ ਕਰੇ ਪੁਕਾਰ ਅਤੇ ਫਿਰ ਨੈਚੁਰਲੀ ਭਾਂਡਿਆਂ ਨੂੰ ਤੁਸੀਂ ਅੱਗ ਵਿੱਚ ਸੇਕਦੇ ਹੋ ਟੂ ਮੇਕ ਇਟ ਪੱਕਾ ਪਹਿਲਾਂ ਤਾਂ ਕੱਚੇ ਭਾਂਡੇ ਹੁੰਦੇ ਨੇ ਜਲ ਜਲ ਰਹੇ ਬੱਪੜੀ ਚੜਚੜ ਪਵੇ ਅੰਗਿਆਰ ਅਤੇ ਫਿਰ ਜਦੋਂ ਭੱਠੀ ਪੱਕਦੀ ਹੈ ਅਤੇ ਅੰਗਿਆਰ ਉੱਠਦੇ ਨੇ ਅਤੇ ਉਹ ਲੱਗਦਾ ਐਂ ਜਿਵੇਂ ਮਿੱਟੀ ਰੋ ਰਹੀ ਹੈ ਇੱਥੇ ਉਹਨੇ ਬਦਲ ਦਿੱਤਾ ਸੀ ਨਾ ਮਿੱਟੀ ਮੁਸਲਮਾਨ ਕੀ ਉਹਨੇ ਕਿਹਾ ਸੀ ਇਹ ਮੁਸਲਮਾਨ ਵਰਡ ਨਹੀਂ ਹੈ ਇਹ ਬੇਈਮਾਨ ਆ ਰਾਮ ਰਾਏ ਨੇ ਸੋ ਹੀ ਚੇਂਜ ਦੈਟ ਵਰਡ ਐਨੀਵੇ ਨਾਨਕ ਜਿਨ ਕਰਤੇ ਕਾਰਨ ਕੀਆ ਕਾਰਨ ਮਨੇ ਸ੍ਰੀ ਬਣਾਉਣਾ ਸੋ ਜਾਣੇ ਕਾਰ ਪਰਮਾਤਮਾ ਨੇ ਸ੍ਰਿਸ਼ਟੀ ਕਿਉਂ ਬਣਾਈ ਹੈ ਕਿਵੇਂ ਬਣਾਈ ਹੈ ਕਿਸ ਲਈ ਬਣਾਈ ਹੈ ਇਹ ਸਿਰਫ ਉਹ ਹੀ ਜਾਣਦਾ ਹੁਣ ਇਹ ਜਿਹੜੀ ਪੌੜੀ ਹੈ ਨਾ ਇਹਨੂੰ ਧਿਆਨ ਦੇ ਨਾਲ ਸਮਝਣ ਦੀ ਲੋੜ ਹੈ ਇੱਥੇ ਜਿਹੜਾ ਵਰਡ ਸਤਿਗੁਰੂ ਆਇਆ ਇਹ ਟੀਚਰ ਵਾਸਤੇ ਆਇਆ ਇਹ ਕਲਾਸ ਵਾਹਿਗੁਰੂ ਵਾਸਤੇ ਨਹੀਂ ਆਇਆ ਕਿਉਂ ਕਿਉਂ ਕਿ ਤੁਸੀਂ ਅਗਰ ਇਹਨੂੰ ਟਰਾਂਸਲੇਟ ਕਰੋ ਬਿਨ ਸਤਿਗੁਰ ਕਿਨੇ ਨਾ ਪਾਇਓ ਤੁਸੀਂ ਕਿਸੇ ਚੀਜ਼ ਨੂੰ ਪਾਉਣਾ ਹੈ ਜੇ ਤੁਸੀਂ ਰੱਬ ਨੂੰ ਪਾਉਣਾ ਹੈ ਤੇ ਤੁਹਾਨੂੰ ਸਤਿਗੁਰ ਚਾਹੀਦਾ ਤੇ ਇਹ ਤਾਂ ਨਹੀਂ ਹੋ ਸਕਦਾ ਰੱਬ ਨੂੰ ਪਾਉਣ ਵਾਸਤੇ ਤੁਹਾਨੂੰ ਰੱਬ ਹੀ ਚਾਹੀਦਾ ਰੱਬ ਨੂੰ ਪਾਉਣ ਵਾਸਤੇ ਤੁਹਾਨੂੰ ਉਹ ਚਾਹੀਦਾ ਜਿਹੜਾ ਰੱਬ ਦਾ ਰਸਤਾ ਦਿਖਾਵੇ ਸੋ ਇੱਥੇ ਅਗਰ ਤੁਸੀਂ ਇਹਨੂੰ ਨਵਤੇਜ ਜੀ ਟੀਚਰ ਕਹੋਗੇ ਨਾ ਤੇ ਇਹ ਪੌੜੀ ਸਮਝ ਆ ਜਾਏਗੀ ਬਿਨ ਸਤਿਗੁਰ ਕਿਨੇ ਨਾ ਪਾਇਆ ਬਿਨ ਸਤਿਗੁਰ ਕਿਨੇ ਨਾ ਪਾਇਆ ਟੀਚਰ ਡਿਵਾਈਨ ਟੀਚਰ ਕਹਿ ਲਓ ਰੱਬ ਦੇ ਨੇੜੇ ਵਾਲਾ ਟੀਚਰ ਕਹਿ ਲਓ ਉਹਦੇ ਬਿਨਾਂ ਤੁਹਾਨੂੰ ਰੱਬ ਨਹੀਂ ਮਿਲਣਾ ਨਾ ਪਾਇਓ ਉਹ ਨਹੀਂ ਮਿਲੇਗਾ ਸਤਿਗੁਰ ਵਿੱਚ ਆਪ ਰੱਖੇ ਹਨ ਕਿਉਂਕਿ ਉਸ ਟੀਚਰ ਵਿੱਚ ਪਰਮਾਤਮਾ ਖੁਦ ਆਪ ਰਹਿੰਦਾ ਹੈ ਉਹ ਟੀਚਰ ਨੂੰ ਜੋ ਟੀਚਰ ਬੋਲਦਾ ਹੈ ਉਹ ਰੱਬ ਉਹਦੀ ਜ਼ਬਾਨ 'ਤੇ ਆਪਣੇ ਅੱਖਰ ਰੱਖਦਾ ਹੈ ਇਹ ਲਾਈਨ ਤੁਹਾਨੂੰ ਸੋਚਣ ਦੀ ਸਮਝਣ ਦੀ ਲੋੜ ਹੈ ਕਈ ਵਾਰੀ ਨਾ ਤੁਸੀਂ ਪ੍ਰੈਕਟੀਕਲ ਦੇਖਦੇ ਹੋ ਨਾ ਤਾਂ ਤੁਹਾਨੂੰ ਗੱਲ ਜ਼ਿਆਦਾ ਸਮਝ ਆ ਜਾਂਦੀ ਪਿੱਛੇ ਇੱਕ ਸੀਰੀਅਲ ਸੀ ਰਿਲੀਜੀਅਸ ਸੀਰੀਅਲ ਸੀ ਕ੍ਰਿਸ਼ਨ ਸਨ ਉਹਦੇ 'ਚ ਕੈਲਾਸ਼ ਉਹ ਕਿਸੇ ਨੂੰ ਕਹਿੰਦੇ ਨੇ ਦੇਖ ਤੂੰ ਬੋਲ ਹੁਣ ਜੋ ਤੂੰ ਬੋਲੇਗਾ ਉਹ ਮੇਰੇ ਲਫ਼ਜ਼ ਹੋਣਗੇ ਜੋ ਕੁਝ ਮੈਂ ਬੋਲ ਲੈਣਾ ਉਹ ਤੇਰੀ ਜ਼ਬਾਨ ਤੋਂ ਨਿਕਲੇਗਾ ਕਿ ਜੋ ਹੁਣ ਇੱਕ ਤਾਂ ਤੂੰ ਆਪਣਾ ਬੋਲਣਾ ਸੀ ਹੁਣ ਉਹ ਤੂੰ ਆਪ ਨਹੀਂ ਬੋਲੇਗਾ ਕਿਉਂਕਿ ਮੈਂ ਦਿਖਣਾ ਨਹੀਂ ਦੁਨੀਆਂ ਨੂੰ ਮੈਂ ਸਿਰਫ ਤੈਨੂੰ ਦੇਖਦਾ ਸੋ ਹੁਣ ਜੋ ਤੂੰ ਬੋਲੇਗਾ ਉਹ ਮੇਰੀ ਬਾਣੀ ਹੋਏਗੀ ਇਹ ਜੋ ਵਰਡ ਸਤਿਗੁਰੂ ਵਿੱਚ ਆਪ ਰੱਖੇ ਹਨ ਕਰ ਪ੍ਰਗਟ ਆਪ ਸੁਣਾਇਆ ਕਿ ਡਿਵਾਈਨ ਟੀਚਰ ਦੇ ਵਿੱਚ ਅਕਾਲ ਪੁਰਖ ਖੁਦ ਹੁੰਦਾ ਹੈ ਉਹਦੇ ਖੁਦ ਹੀ ਬੋਲਦਾ ਹੈ ਉਹਦੇ ਅੰਦਰੋਂ ਸਤਿਗੁਰ ਮਿਲੇ ਸਦਾ ਮੁਕਤ ਹੈ ਅਤੇ ਜੇ ਤੁਹਾਡੀ ਜ਼ਿੰਦਗੀ ਵਿੱਚ ਕੋਈ ਐਸਾ ਟੀਚਰ ਆ ਜਾਂਦਾ
ते तुहानू मुक्ति मिल सकती है। जिन विचों आप मोह चुकाया ते ओ जरूरी है कि ओ जड़ा टीचर तुसी लभो ओदे अंदरों ए चीज़ां ना होन, ओदे अंदर मोह माया ना होवे। उत्तम ए विचार है जिन सच्चे सिव चित लाया। ते सब तो ग्रेट वर्ड की है, एडवाइस की है, जिन सच्चे सिव चित लाया कि तुहाडा चित तुहाडा मन परमात्मा दे नाल लगा होना चाहिए। जगजीवन दाता पाया, जगजीवन दाता पाया, तो फिर तुहानू अकाल पुरख दे नाल जरूर तुहाडी मुलाकात होएगी, तुहानू अकाल पुरख मिलेगा। हाँ जी, हुण परमजीत जी तुसी लोगों नू अपना ज्ञान दिओ। ओके, ते तुहाडे कोल मैं कुछ नहीं कहना किन्ने मिनट ने, पर तू अपनी गल क्लीयर कर दई ताकि फिर असी नेक्स्ट हुक्मनामे शुरू करांगे। I'm going to talk about the many roles of women. Guru Nanak Dev Ji proclaimed the equality of men and women, and he and the gurus who succeeded him encouraged women to take full part in all the activities of Sikh worship and practice. Although the Guru Granth Sahib Ji guides us to treat every man and woman equally, it has been difficult to achieve gender equality fully. There are some quotations on women from the Guru Granth Sahib Ji. A woman as a mother, a sister, a daughter, and a wife, and also a friend, plays various roles in her life. Woman as a mother, as a mother, Mata. The Shabad is composed by Guru Ram Das Ji in Ragwari on page 164. The mother loves to see her son eat. Okay, it says, it is said that God could not be everywhere, hence he made mothers. Such is the importance of our mothers in our lives. They love, care, and sacrifice for us throughout their lives. For a mother, happiness is a child's smile, and satisfaction are in her child's success. A mother constantly keeps her children in her prayers. Woman as a sister, a man. The Shabad is composed by Guru Nanak Dev Ji in Rag Ramgali on page 935. A brother departs for his home, and the sister and his sister burns with the pain of separation. A sister is your first friend and a second mother. She laughs with you, fights with you, but is always the first one to understand you. Without any need for words, she always supports you in your decisions and protects you when the decisions go wrong. She feels the pain of separation from her brother from the depth of her heart, perhaps more than the brother can realize. Appreciate her emotional depth, intimacy, and connection. Woman as a wife, Nari. This Shabad is composed by Guru Nanak Dev Ji in Rag Basant Indore on page 1171. It reads, she alone is known as the Almighty's bride, who embroiders her gown in the name. She who preserves and protects the home of her own heart and does not taste of evil shall be the beloved of her husband Almighty. When you embroider your gown in the name of God and wear it, then you are known to be a true bride. When you look after your home, heart, and do not taste the evil, and taste of evil, then you are pleasing to the husband, the Almighty. Woman as a daughter, Betri. The Shabad is composed by Guru Nanak Dev Ji in Rag Ramkali Dakhani on page 935. In this world, her father's home, the daughter, the innocent soul bride, loves her young husband Almighty. The feeling a daughter has in a father's home
is one of security, unconditional love, unwavering pride, and faith. It is her familiar space and the root of her existence. Therefore, the bond between a father and daughter is purely rooted in love, which ensures the greatest protection. This then empowers the daughter to have no worry in the world and to engage in her carefree life. God is our eternal parent. Be imbued with his wisdom and virtues and live your life with utmost faith upon him. Woman as a friend, Saheli. The Shabad is composed by Guru Nanak Dev Ji in Rag Vasant on page 1170. Joining together with my friends and companions, I adorn with the Almighty's glorious virtues. Friends are the family which we have chosen for ourselves. Friendships between females is not only more intimate, but a virtuous woman's friendship withstands the test of time. She will infuse her relationships with divine virtues such as patience, care and compassion, trust and goodwill. She will help you to see your faults and make you grow as a virtuous individual. In her company, you will learn life's lessons, develop good values and become a better person. Have the right friends adorn us with the divine qualities. Excellent. Very, very good. Very well said. Very proud of you. Hanji, hun hai hukum namas. Keda aur kine karna? Assi apne do as of the do of the do hukum namme karne doctor ji Thursday te Friday da. Te jo Thursday da hega kyunki as of the kafi late bheje gaye. ਤੇ ਉਹ ਮੈਂ ਕਰ ਦੇਣਾ ਆਪਣੇ ਛੋਟੇ ਹੀ ਹੈ ਵਾਲਾ ਆਪਣੇ ਨਹੀਂ ਇਨਫੈਕਟ ਚਾਰ ਪਦੇ ਦਾ ਇਹ ਰਾਗ ਤੇ ਲੰਘ ਦਾ ਹੈਗਾ ਇਹ ਆਪਣੇ ਗੁਰੂ ਅਰਜਨ ਦੇਵ ਜੀ ਦਾ ਪੇਜ 723 ਤੇ ਸੋ ਇਹ ਸ਼ੁਰੂ ਹੁੰਦਾ ਤਿਲੰਗ ਗਰ ਦੂਜਾ ਮਹੱਲਾ ਪੰਜਵਾਂ ਤੁਧ ਬਿਨ ਦੂਜਾ ਇਹ ਸਾਰਾ ਜਿਹੜਾ ਹੁਕਮਨਾਮਾ ਹੈ ਇਹ ਵਾਹਿਗੁਰੂ ਦੀ ਬਹੁਤ ਸਾਰੀ ਸਿਫਤ ਹੁਣ ਵਾਹਿਗੁਰੂ ਦੇ ਪ੍ਰੇਜ਼ ਕੀਤੇ ਹੋਏ ਨੇ ਇਸ ਹੁਕਮਨਾਮੇ ਦੇ ਵਿੱਚ ਸੋ ਤੁਧ ਬਿਨ ਦੂਜਾ ਨਾ ਹੀ ਕੋਏ ਤੂੰ ਕਰਤਾਰ ਕਰੇ ਸੋ ਹੋਏ ਸਰਤੀ ਕਹਿੰਦੇ ਕਿ ਤੁਧ ਬਿਨ ਦੂਜਾ ਨਾ ਹੀ ਕੋਏ ਕਿ ਤੇਰੇ ਵਰਗਾ ਵਾਹਿਗੁਰੂ ਕੋਈ ਨਹੀਂ ਹੈ ਤੂੰ ਹੀ ਹੈ ਸਭ ਕੁਛ ਤੂੰ ਹੀ ਹੈ ਤੂੰ ਕਰਤਾਰ ਕਰੇ ਸੋ ਹੋਈ ਜੋ ਵੀ ਹੁੰਦਾ ਹੈ ਜੋ ਵੀ ਕਰਦਾ ਸਭ ਕੁਛ ਤੂੰ ਹੀ ਕਰਦਾ ਔਰ ਸਾਡੇ ਇਨਸਾਨ ਜੋ ਹੈ ਇਨਸਾਨ ਕੁਛ ਨਹੀਂ ਕਰ ਸਕਦਾ ਆਪਣੇ ਐਫਰਟਸ ਦੇ ਨਾਲ ਤੇਰਾ ਜ਼ੋਰ ਤੇਰੀ ਮਨ ਟੇਕ ਸਦਾ ਸਦਾ ਜਪ ਨਾਨਕ ਏਕ ਸੋ ਤੇਰੀ ਟੇਕ ਤੇਰੀ ਤੇਰਾ ਜ਼ੋਰ ਤੇਰੀ ਮਨ ਟੇਕ ਸੋ ਤੂੰ ਹੀ ਸ਼ਕਤੀ ਹੈ ਤੂੰ ਹੀ ਸਾਡੇ ਮਨ ਦਾ ਸਪੋਰਟ ਹੈਗਾ ਕਿ ਸਦਾ ਸਦਾ ਜਪ ਨਾਨਕ ਏਕ ਕਿ ਨਾਨਕ ਜੀ ਕਹਿੰਦੇ ਨੇ ਕਿ ਜੀਵ ਨੂੰ ਸਾਰੇ ਜੀਵਾਂ ਨੂੰ ਦੱਸਦੇ ਨੇ ਕਿ ਤੂੰ ਬਸ ਉਸ ਵਾਹਿਗੁਰੂ ਤੇ ਹੀ ਤੂੰ ਉਸਦਾ ਨਾਮ ਜਪ ਸਭ ਉੱਪਰ ਪਾਰ ਬ੍ਰਹਮ ਦਾ ਤਾਰ ਤੇਰੀ ਟੇਕ ਤੇਰਾ ਆਧਾਰ ਰਹਾਉ ਵਾਲੀ ਤੂੰ ਕਹੇ ਸੋ ਇੱਥੇ ਕਹਿੰਦੇ ਨੇ ਕਿ ਜਿਹੜਾ ਸਭ ਉੱਪਰ ਪਾਰ ਬ੍ਰਹਮ ਦਾ ਤਾਰ ਉਹ ਦੇਵਨਹਾਰ ਜੋ ਹੈ ਉਹ ਵਾਹਿਗੁਰੂ ਹੀ ਹੈ ਜੋ ਸਭ ਕੁਛ ਜੀਵਾਂ ਨੂੰ ਦਿੰਦਾ ਹੈ ਸਭ ਕੁਛ ਜੋ ਵੀ ਸਾਨੂੰ ਮਿਲਦਾ ਹੈ ਉਹ ਵਾਹਿਗੁਰੂ ਹੀ ਦਿੰਦਾ ਹੈ ਸਾਨੂੰ ਤੇਰੀ ਟੇਕ ਤੇਰਾ ਆਧਾਰ ਉਹੀ ਸਾਡਾ ਆਧਾਰ ਹੈ ਉਹੀ ਸਾਡਾ ਸਪੋਰਟ ਹੈ ਜੇ ਇਸ ਰਾਵ ਦੀ ਤੁੱਕ ਵਿੱਚ ਕਹਿੰਦੇ ਹਨ ਸੋ ਹੇ ਹੈ ਤੂੰ ਹੈ ਤੂੰ ਦੇਵਨ ਤੂੰ ਹੋਵਨਹਾਰ ਅਗਮ ਅਗਾਧ ਊਚ ਅਪਾਰ ਸੋ ਇੱਥੇ ਕਹਿੰਦੇ ਹੈ ਤੂੰ ਹੈ ਤੂੰ ਹੋਵਨਹਾਰ ਕਿ ਤੂੰ ਹਮੇਸ਼ਾ ਤੂੰ ਹੁਣ ਵੀ ਹੈ ਤੂੰ ਰਹਿਣ ਵਾਲਾ ਅੱਗੇ ਵੀ ਰਹੇਗਾ ਤੂੰ ਪਹਿਲਾਂ ਵੀ ਸੀ ਹੁਣ ਵੀ ਹੈ ਅੱਗੇ ਵੀ ਤੂੰ ਹੀ ਹੋਏਗਾ ਕਿ ਤੂੰ ਟਾਈਮਲੈਸ ਹੈ ਬੇਸਿਕਲੀ ਵਾਹਿਗੁਰੂ ਤੂੰ ਟਾਈਮਲੈਸ ਹੈ ਕਿ ਤੂੰ ਹੀ ਰਹੇਗਾ ਅਗਮ ਅਗਾਧ ਊਚ ਅਪਾਰ ਕਿ ਜਿੱਦਾਂ ਕਹਿੰਦੇ ਇਨਐਕਸੈਸੀਬਲ ਅਨਫੈਥਮਲ ਅਨਫੈਬਲ ਊਚ ਅਪਾਰ ਇਨਫਿਨਿਟ ਵਾਹਿਗੁਰੂ ਤੂੰ ਇਨਫਿਨਿਟ ਹੈ ਸੋ ਬਹੁਤ ਵਾਹਿਗੁਰੂ ਦੀ ਸਿਫਤ ਕੀਤੀ ਹੈ ਇਸ ਹੁਕਮਨਾਮੇ ਵਿੱਚ ਫਿਰ ਕਹਿੰਦੇ ਨੇ ਜੋ ਤੁਧ ਸੇਵੇ ਤਿੰਨ ਭਉ ਦੁੱਖ ਨਾਹੇ ਗੁਰ ਪ੍ਰਸਾਦ ਨਾਨਕ ਗੁਣ ਗਾਹੇ ਸੋ ਕਹਿੰਦੇ ਜੋ ਤੁਧ ਸੇਵੇ ਤਿੰਨ ਭਉ ਦੁੱਖ ਨਾਹੇ ਕਿ ਜੋ ਤੈਨੂੰ ਤੇਰੀ ਸੇਵਾ ਕਰਦੇ ਨੇ ਤੇਰੇ ਗੁਣ ਗਾਉਂਦੇ ਨੇ ਤੇਰੇ ਵਿੱਚ ਸਮਾਏ ਰਹਿੰਦੇ ਹਨ ਉਹਨਾਂ ਨੂੰ ਕੋਈ ਦੁੱਖ ਨਹੀਂ ਰਹਿੰਦਾ ਉਹਨਾਂ ਨੂੰ ਕੋਈ ਸਫਰਿੰਗ ਨਹੀਂ ਹੈਗੀ ਕੋਈ ਵੀ ਉਹਨਾਂ ਨੂੰ ਕੋਈ ਭਾਵ ਨਹੀਂ ਹੈ ਮਤਲਬ ਕਿ ਕੋਈ ਫੇਅਰ ਨਹੀਂ ਹੈ ਉਹਨਾਂ ਨੂੰ ਵੀ
गुर प्रसाद नानक गुण गाहे। सो कहते गुर प्रसाद मतलब कि वाहिगुरु गुरु की कृपा के नाल। सो इतने गुरु गुरु मतलब कि जो शब्द है शब्द गुरु उसकी गल की है, क्योंकि गुरु शब्द के नाल ही नानक कहते कि उसकी कृपा के नाल असी तेरे गुण गा गा रहे हैं। जो शब्द गुरु है, जो दिस है सो तेरा रूप, गुण निदान गोबिंद अनूप। सो कहते जो दिस है सो तेरा रूप। सो जो भी सानू दिसता है, जिदा असं कहने वाहगुरु निर्गुण है सरगुण है, वही तेरा रूप है। गुण निदान गोबिंद अनूप। सो कहते ने निदाना वाला जो ट्रैजर, जिन्हों कहते ट्रैजर भंडार जो है, वर्चू ट्रैजर तू भरिया हुआ वर्च्यूज के नाल, हे वाहगुरु तेरी कोई असी ब्यूटी कंपेयर नहीं कर सकते। सिमर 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 जन सोए, नानक कर्म प्राप्त होए। कि कहते हैं कि जिस तरह जे असी सिमरीए तेरे वाहगुरु का नाम सिमरीए, जो उसते डिवोटीज हैं जो भगत हैं उस वर्गे बन जाते हैं, नानक कर्म प्राप्त होए। ते ते वाहगुरु की जो जो उस नाम की कृपा दे नाल असी उस वाहगुरु साडा मिलाप हो सकता वाहगुरु के नाम। जिन जपया तिस को बलिहार, तिस के संग तरे संसार। सो जिन जपया तिस को बलिहार, कि जै कहते हैं मैं उस वो सारे जो जीव हैं जो जो भी भगत हैं मैं उन्होंने बलिहार जाना जो वाहगुरु ने सिमरते हैं। तिस के संग तरे संसार, कि यह जो सग यह जो संसार है भव सागर है, कि उन्होंने जो जो भगत हैं उन्होंने कंपनी रख के कि मैं यह जो माया का भरिया हुआ संसार है उस तो मैं पार हो सकता हाँ। कहे नानक प्रभ लोचा पूर, संत जना की बाछो तूर। सो कहो नानक प्रभ लोचा पूर। सो नानक नानक जी कहते हैं कि वह जो वाहगुरु है वो ही साड़ी आस है, वही साढ़े सारिया साड़ी लोचा पूरी पूरी करता है। संत जना की बाछो तूर, कि मैं जो वो जो संत जन हैं जो जो साध संगत है मैं उन्होंने धूड़ मंगता हाँ कि उन्होंने भी मैं कुछ मिल कुछ प्राप्त हो सके कि मैं वाहगुरु मिल सकता। ਇਹ ਮੇਰੇ ਹਿਸਾਬ ਨਾਲ ਮੈਂ ਕੀਤਾ ਐਕਸਪਲੇਨ। ਥੈਂਕ ਯੂ ਵੈਰੀ ਵੈਰੀ ਮਚ, ਵੈਰੀ ਕਲੀਅਰ, ਵੈਰੀ ਗੁੱਡ। ਹਾਂਜੀ ਨੈਕਸਟ ਨੈਕਸਟ ਵਨ ਇਹ ਆਪਣੇ ਕਾਫੀ ਲੰਬੀ ਸੀ ਅਸਪਦੀ ਸੀ, ਸੋ ਅਸੀਂ ਆਪਣੇ ਫਰਾਈਡੇ ਦਾ ਹੈਗਾ ਹੁਕਮਨਾਮਾ, ਸੋ ਸੋਚਿਆ ਸੀ ਪਹਿਲੇ ਤਿੰਨ ਜਾਂ ਪਹਿਲੇ ਚਾਰ ਕਰ ਸਕਦੇ ਹਾਂ ਆਪਣੇ ਕੋਲ ਟਾਈਮ ਹੈਗਾ। ਹਾਂਜੀ ਕੌਣ ਕਰ ਰਿਹਾ? ਇਹ ਡਾਕਟਰ ਵਜ਼ੀਰ ਜੀ ਕਰ ਰਹੇ ਨੇ। ਓਕੇ ਓਕੇ ਜੀ। ਤੇ ਹੈਗਾ ਤਨਾਸਰੀ ਮਹੱਲਾ ਪਹਿਲਾ, ਕਰ ਦੂਜਾ ਅਸ਼ਟਪਦੀ ਅਸ਼ਟਪਦੀ ਆ ਗਿਆ। ਇੱਕ ਓਂਕਾਰ ਸਤਿਗੁਰੂ ਪ੍ਰਸਾਦ, ਨੋਰਮਲੀ ਜਿਹੜਾ ਉੱਪਰ ਮੂਲ ਮੰਤਰ ਹੁੰਦਾ ਹੈ ਮੈਂ ਉਹਦਾ ਟਰਾਂਸਲੇਸ਼ਨ ਜਾਂ ਉਹਦੀ ਵਿਆਖਿਆ ਨਹੀਂ ਕਰਦਾ, ਪਰ ਕਿਉਂਕਿ ਇਹ ਥੋੜ੍ਹਾ ਜਿਹਾ ਡਿਫਰੈਂਟ ਹੈ ਇਸ ਕਰਕੇ ਆਈ ਫੀਲ ਗੱਲ ਕਰਾਂ। ਇਹ ਇੱਕ ਓਂਕਾਰ ਸਤਿਗੁਰੂ ਪ੍ਰਸਾਦ, ਪਰ ਜਿਹੜਾ ਮੂਲ ਮੰਤਰ ਦੇ ਵਿੱਚ ਉਹ ਗੁਰੂ ਪ੍ਰਸਾਦ ਹੈਗਾ, ਇੱਥੇ ਸਤਿਗੁਰੂ ਪ੍ਰਸਾਦ ਵਰਤਿਆ ਗਿਆ। ਇਹ ਮੂਲ ਮੰਤਰ ਦਾ ਹੀ ਭਾਗ ਹੈ ਗੁਰੂ ਪ੍ਰਸਾਦ ਜੀ। ਇਹ ਰਾਹੀਂ ਗੁਰੂ ਨਾਨਕ ਆਪਣੇ ਇਸ਼ਟ ਦਾ ਰੂਪ ਦੱਸਦੇ ਹਨ। ਇੱਕ ਸੰਤ ਹੋਇਆ ਸਾਧੂ ਸਦਾਨੰਦ, ਉਹਨੇ ਇਸ ਨੂੰ ਇੱਕ ਓਂਕਾਰ ਸਤਿਗੁਰੂ ਪ੍ਰਸਾਦ ਨੂੰ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਸਮਰੀ ਸਮਰੀ ਕਿਹਾ। ਇਹ ਇਸ ਸਿਰਫ ਇੱਕ ਓਂਕਾਰ ਸਤਿਗੁਰੂ ਪ੍ਰਸਾਦ ਤੋਂ ਇੱਕ ਸਾਖੀ ਦੱਸਦਾ ਕਿ ਇੱਕ ਵਾਰ ਗੁਰੂ ਗੋਬਿੰਦ ਸਿੰਘ ਆਪਣੇ ਸਿੱਖਾਂ ਨੂੰ ਇਕੱਠੇ ਕਰਕੇ ਕਿਹਾ ਕਿ ਮੈਂ ਰਕਾਬ 'ਚ ਪੈਰ ਰੱਖ ਕੇ ਜਦੋਂ ਤੇ ਉੱਤੇ ਨਹੀਂ ਚੜ੍ਹਦਾ ਇੰਨੀ ਦੇਰ ਸੁਣਾ ਦਿਓ। ਇੱਕ ਸਿੱਖ ਸੀ ਉਹਨੇ ਬੋਲਿਆ ਜਦੋਂ ਗੁਰੂ ਗੋਬਿੰਦ ਸਿੰਘ ਪੈਰ ਰੱਖਣ ਲੱਗਿਆ ਇੱਕ ਓਂਕਾਰ ਸਤਿਗੁਰੂ ਪ੍ਰਸਾਦ, ਕਿ ਹੁਣ ਇਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਨੇ ਫਿਰ ਕੀ ਕਿਹਾਗਾ ਕਿ ਗੁਰੂ ਗ੍ਰੰਥ ਆ ਗਏ ਇਸਕਾ ਪਰਮਾਰਥ। ਪਰਮਾਰਥ ਹੁੰਦਾ ਉਹਦੀ ਵਿਆਖਿਆ ਟਰਾਂਸਲੇਸ਼ਨ ਜਾਂ ਉਹਨੂੰ ਵਧਾ ਚੜਾ ਕੇ ਉਹਦੀ ਵਿਆਖਿਆ ਕਰਦੇ ਵੀ ਸਾਰਾ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਏਦਾਂ ਹੀ ਮੰਤਰ ਹੈ, ਇੰਨਾ ਹੀ ਮੰਤਰ ਹੈ ਕਿ ਇੱਕ ਓਂਕਾਰ ਸਤਿਗੁਰੂ ਪ੍ਰਸਾਦ ਹੀ ਸਾਰੇ ਗੁਰੂ ਗ੍ਰੰਥ ਸਾਹਿਬ ਦਾ ਮੰਤਰ ਹੈ। ਇਸੇ ਲਈ ਇਸ ਨੂੰ ਇਹ ਸੰਖੇਪ ਰੂਪ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਫਾਈਵ ਸਭ ਤੋਂ ਵੱਧ, ਹੋਰ ਮੂਲ ਮੰਤਰ ਬੜੇ ਥੋੜ੍ਹੇ ਥੋੜ੍ਹੇ ਨੇ।
ਇਹ ਜਿਹੜਾ ਸਤਿਗੁਰੂ ਪ੍ਰਸਾਦ ਹੈ ਇਹ ਹੈ ਕੀ ਹੈਗਾ ਕਿ ਇਹ ਪਰਮ ਹਕੀਕਤ ਗੁਰੂ ਰੂਪ ਹੈ। ਸਤਿਗੁਰੂ ਪ੍ਰਸਾਦ ਪਰਮ ਹਕੀਕਤ ਗੁਰੂ ਰੂਪ ਹੈ ਤੇ ਪ੍ਰਸਾਦ ਰੂਪ ਹੈ। ਸਾਰੇ ਜੀਵ ਇਸਦੀ ਕਿਰਪਾ ਦੇ ਪਾਤਰ ਹਨ ਕਿ ਜਿਹੜਾ ਪਰਮ ਹਕੀਕਤ ਹੈ ਇੱਕ ਓਂਕਾਰ ਹੈ ਉਹੀ ਗੁਰੂ ਰੂਪ ਹੈ ਤੇ ਉਹੀ ਪ੍ਰਸਾਦ ਹੈ। ਇਹ ਪ੍ਰਸਾਦ ਦੇ ਸਾਰੇ ਜੀਵ ਜਿਤਨੇ ਉਹਨੇ ਲਾਏ ਹੈ ਉਹਦੇ ਪਾਤਰ ਹੈ ਬਣ ਸਕਦੇ ਹੈ ਇਹਨੂੰ ਪਾ ਸਕਦੇ ਆ। ਇਹ ਤੋਂ ਬਾਅਦ ਅਸ਼ਟਪਦੀ ਗੁਰੂ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਨਹੀਂ ਦੂਰੇ ਹਰ ਰਸ ਚੋਗ ਚੁਗੈ ਪ੍ਰਭ ਪਾਵੇ ਸਰਬਣ ਮੈਂ ਹੰਸ ਪ੍ਰਾਣਪਤ ਪਾਵੇ। ਉਹੀ ਜਿਵੇਂ ਡਾਕਟਰ ਸਾਹਿਬ ਕਹਿੰਦੇ ਨੇ ਕਿ ਇੱਕ ਇੱਕ ਸਾਰੇ ਨੂੰ ਇਕੱਠਾ ਪੜ੍ਹੋ ਤਾਂ ਉਹਦੇ ਮਤਲਬ ਥੋੜੇ ਨਿਕਲਣਗੇ। ਹੁਣ ਇਹ ਜਿਤਨੀ ਵੀ ਸਾਰੀ ਅਸ਼ਟਪਦੀ ਹੈ ਇਹਦਾ ਮੇਨ ਜਿਹੜਾ ਹੈ ਕਿ ਇਹ ਜਿਹੜੀ ਮਨ ਦੀ ਸੰਸਾ ਹੈ ਉਹ ਸਤਿਪੁਰਖ ਗੁਰੂ ਦੇ ਰੂਪ ਵਿੱਚ ਹੀ ਦੂਰ ਕਰਦਾ ਹੈ ਤੇ ਉਸ ਉਹੀ ਅਖੱਤ ਹਰੀ ਦੇ ਗੁਣ ਗਵਾ ਕੇ ਉਸਦੇ ਨਾਲ ਮੇਲ ਕਰਾਉਂਦਾ ਹੈ। ਹੁਣ ਇਹ ਚ ਸਾਰੀ ਅਸ਼ਟਪਦੀ ਦੇ ਵਿੱਚ ਜਿਹੜਾ ਪਹਿਲੀ ਤੁਕ ਦੇ ਵਿੱਚ ਹੈ ਕਿ ਗੁਰਮੁਖ ਕੌਣ ਹੈ, ਰਹਾਉ ਦੀ ਤੁਕ ਦੇ ਵਿੱਚ ਹੈ ਕਿ ਫਿਰ ਮਨਮੁਖ ਕੌਣ ਹੈ, ਤੇ ਇਹ ਤੋਂ ਬਾਅਦ ਕਿ ਜਿਹੜੀ ਗੁਰੂ ਹੈ ਉਹ ਸਾਗਰ ਹੈ ਉਹ ਸਰਵਰ ਹੈ ਤੇ ਜਿਹੜੀ ਮਨਮੁਖ ਹੈ ਉਹਦੇ ਵਾਸਤੇ ਸਾਗਰ ਨਹੀਂ ਹੈ, ਉਹਦੇ ਵਾਸਤੇ ਇੱਕ ਚਿੱਕੜ ਭਰੀ ਛੱਪੜੀ ਹੈ ਜਦੋਂ ਉਹਨੇ ਇਸ਼ਨਾਨ ਕਰਨਾ। ਸੋ ਇਹ ਅਸ਼ਟਪਦੀ ਵਿੱਚ ਗੁਰਮੁਖ ਤੇ ਮਨਮੁਖ ਨੂੰ ਸੰਤ ਗੁਰਮੁਖ ਨੂੰ ਸੰਤ ਕਿਹਾ ਹੈ ਕਿ ਤੇ ਜਿਹੜੇ ਮਨਮੁਖ ਨੇ ਉਹਨੂੰ ਬਗਲਾ ਕਿਹਾ। ਇਹ ਇਹਦੀ ਉਦਾਹਰਣ ਸਿੰਬਲੀ ਇਸ ਤਰ੍ਹਾਂ ਵਰਤੀ ਹੈ। ਹੁਣ ਗੁਰੂ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ ਹਰ ਰਸ ਚੋਗ ਚੁਗੈ ਪ੍ਰਭਾਵੈ ਸਰਵਣ ਮੈਂ ਹੰਸ ਪ੍ਰਾਣ ਪਤ ਪਾਵੈ। ਮਤਲਬ ਇਹ ਚ ਕੋਈ ਬਹੁਤਾ ਔਖਾ ਲਫ਼ਜ਼ ਕੋਈ ਨਹੀਂ ਹੈ। ਜਿਵੇਂ ਸਰਵਰ ਦੀ ਮੈਂ ਦੱਸ ਦਿੱਤੇ ਕੀ ਹੈਗਾ ਕਿ ਇਹ ਗੁਰੂ ਸਾਗਰ ਹੈ ਜਿਹੜਾ ਰਤਨਾਂ ਨਾਲ ਭਰਪੂਰ ਹੈ, ਮਤਲਬ ਨੱਕੋ ਨੱਕ ਭਰਿਆ ਹੋਇਆ ਹੈ, ਤੇ ਉਸ ਵਿੱਚੋਂ ਸੰਤ ਹੈ ਜਿਹੜੇ ਗੁਰਮੁਖ ਹੈ ਉਹ ਹੰਸ ਹੈਗੇ, ਉਹ ਹੰਸਾਂ ਵਾਂਗ ਅੰਮ੍ਰਿਤ ਚੁਗਦੇ ਨੇ ਤੇ ਇਸ ਤੋਂ ਦੂਰ ਨਹੀਂ ਜਾਂਦੇ, ਮਤਲਬ ਹਮੇਸ਼ਾ ਆਪਣੇ ਸਾਗਰ ਦੇ ਕੋਲੇ ਆਪਣੇ ਵਾਹਿਗੁਰੂ ਦੇ ਕੋਲੇ ਰਹਿੰਦੇ ਹਨ। ਇਸ ਸਰਵਰ ਵਿੱਚ ਗੁਰਮੁਖ ਹੰਸ ਜਿੰਦ ਦੇ ਮਾਲਕ ਪ੍ਰਾਣਪਤੀ ਨੂੰ ਪਾ ਲੈਂਦੇ ਹਨ। ਸਰਵਰ ਮੈਂ ਹੰਸ ਪਰਮ ਪਤ ਪਾਵੇ ਕਿ ਇਹਦੇ ਵਿੱਚ ਪਰਮਪਤੀ ਨੂੰ ਉਹਨਾਂ ਨੇ ਪਾ ਲਿਆ। ਹੁਣ ਅਗਲੀ ਰਹਾਉ ਦੀ ਤੁੱਕ ਹੈ ਕਿਆ ਬੱਗ ਬੱਪੜਾ ਛੱਪੜੀ ਨਾਵੇ ਚੀਕੜ ਡੁੱਬੇ ਮੈਲ ਨਾ ਜਾਏ ਕਿ ਇਹ ਉਹਦੇ ਉਲਟ ਜਿਹੜਾ ਬਗਲਾ ਹੈ ਮਨਮੁਖ ਹੈ ਉਹਨੇ ਸਰਵਰ ਦੀ ਥਾਂ ਤੇ ਕਿੱਥੇ ਉਹਦੇ ਛੱਪੜੀ ਚ ਵਿੱਚ ਨਹਾਉਣਾ ਹੈ, ਪਰ ਛੱਪੜੀ ਚਿੱਕੜ ਨਾਲ ਭਰੀ ਹੋਈ ਹੈ, ਉੱਥੇ ਨਹਾਉਣ ਨਾਲ ਉਹਦਾ ਇਸ਼ਨਾਨ ਨਹੀਂ ਹੋਣਾ, ਉਹਦੀ ਮੈਲ ਨਹੀਂ ਉਤਰਨੀ, ਸਗੋਂ ਉਸਨੂੰ ਮੈਲ ਹੋਰ ਦੁੱਗਣੀ ਚੜ ਜਾਣੀ। ਅੱਗੇ ਅਗਲੀ ਤੁੱਕ ਹੈ ਰੱਖ ਰੱਖ ਚਰਨ ਰੱਖ ਰੱਖ ਚਰਨ ਤਰੇ ਵਿਚਾਰੀ ਡੁੱਬਦਾ ਛੋੜ ਪਏ ਨਿਰੰਕਾਰੀ ਮੁਕਤ ਪਦਾਰਥ ਹਰ ਰਸ ਚਾਖੈ ਆਵਣ ਜਾਣ ਰਹੇ ਗੁਰ ਰਾਖੈ। ਇਹਦੇ ਵਿੱਚ ਇੱਕੋ ਹੀ ਸ਼ਬਦ ਹੈ ਜਿਹੜਾ ਨਿਰੰਕਾਰੀ। ਨਿਰੰਕਾਰੀ ਕੌਣ ਹੈ? ਜਿਹੜਾ ਕਰਤਾਰ ਦਾ ਅਨੁਸਾਰੀ ਹੈ, ਜਿਹੜਾ ਕਰਤਾਰ ਦੇ ਨਾਲ ਹੈ ਨਿਰੰਕਾਰ। ਗੁਰੂ ਨਾਨਕ ਨੂੰ ਇਹ ਨਾਨਕ ਨਿਰੰਕਾਰੀ ਕਿਹਾ ਗਿਆ ਕਿ ਉਹ ਕਰਤਾਰ ਦਾ ਨਿਰੰਕਾਰ ਦਾ ਅਨੁਸਾਰੀ ਹੈ। ਇਹ ਹੁਣ ਇਹਦੇ ਵਿੱਚ ਹੈ ਕਿ ਗੁਰਮੁਖ ਸੋਚ ਸੋਚ ਵਿਚਾਰ ਕੇ ਸੰਭਲ ਕੇ ਕਦਮ ਪੁੱਟਦਾ ਹੈ, ਦੁਬਿਧਾ ਦੂਰ ਕਰ ਨਿਰੰਕਾਰੀ ਹੋ ਜਾਂਦਾ ਹੈ, ਮਤਲਬ ਉਹ ਕਰਤਾਰ ਦਾ ਅਨੁਸਾਰੀ ਹੋ ਜਾਂਦਾ ਹੈ, ਕਰਤਾਰ ਦੇ ਲੋ ਦੇ ਅਨੁਸਾਰ ਚੱਲਦਾ ਹੈ। ਗੁਰੂ ਉਹਨਾਂ ਨੂੰ ਆਵਾਗਮਨ ਤੋਂ ਬਚਾਉਂਦਾ ਹੈ ਤੇ ਮੁਕਤੀ ਦੇ ਦਾਤੇ ਹਰੀ ਦੇ ਪ੍ਰੇਮ ਦੇ ਜਸ ਰਸ ਉਹ ਚੱਖਦੇ ਹਨ। ਦੁਬਦਾ ਛੁੱਡ ਪਏ ਨਿਰੰਕਾਰੀ ਮੁਕਤ ਪਦਾਰਥ ਹਰ ਰਸ ਚੱਖੇ ਆਵਣ ਜਾਣ ਰਹੇ ਗੁਰ ਰਾਖੇ। ਤੇ ਅਗਲੀ ਹੈ ਸਰਵਰ ਹੰਸਾ
छोड़ ना जाए, प्रेम भगत कर सहज समाए, सरोवर में हंस हंस में सागर, अकथ कथा गुरबचनी आदर। ए, ए, ए थोड़ा जा लंबा हैगा कि गुरु सागर नु गुरमुख हंस कदे नहीं छड़दे, प्रेमा भगती करके अटोल आत्मक सुख विच टिक जांदे हन। गुरु सिख विच है ते सिख गुरु विच समाया रहिंदा है। गुरबाणी द्वारा अकह हरि दी कथा ते उस दे आदर वड्याई करदा रहिंदा है। जदों भगती विच आ गया, गुरु सिख विच समा गया, सिख गुरु विच समा गया, परमात्मा सिख विच समा गया ते सिख परमात्मा दे विच समा गया। सुन मंडल एक जोगी बैसे, नारना पुरख कहो कौ कैसे, त्रिपवन ज्योत रहे लिव लाई, सुर नर नाथ सचे सरनाई। के सुन मंडल एक सुन अवस्था दे विच एक बैठा प्रभु जिसने जोगी कहा है, जिसका कोई जेंडर नहीं, ना हो पुरख है ना हो नारी, कोई उसनु बयान नहीं कर सकता। इस करके तहे वो ना पुरख ना नारी कह के ओदी कोई डेफिनेशन नहीं कर सकता, पर उसने तिन्ने लोक पाव सारी संसारी विच अपनी जोत रखी है, अते अपना ध्यान सृष्टि विच रखता है, अते सब दी संभाल करता है। देवते मनुख अते महान जोगी उसकी सरण विच हन। सुन मंदर एक जोगी बैसा, नार ना पुरख कहो को कैसा, त्रिपवन ज्योत रह लिव लाई, त्रिपवन ज्योत दे विच ओह अपने तिन्ने लोकां नूं देख रहा गया। सुर नर नाथ सचे सरनाई, सारी सुर देवते नर बंदे ते नाथ ओदी सरनाई ओदी सरन विच है, उहनां दी देखभाल ओह कर रहा गा। इन्नी करना जा अगे भी कहा थैंक यू वेरी वेरी मच उदय जी, इट्स रियली ग्रेट। बहुत कुछ असं थोड़े को सीखते हो, दैट इज एक्सीलेंट। हूँ साढ़े को लास्ट है अर्ली मॉर्निंग के शब्द। बहुत सारे शब्द तो रिपीट ने, पर कुछ शब्द मैं थोड़े साझे करना चाहना। यह तुम शब्द किन्नी बारी सुने, मेरा मन लोचे गुर दर्शन ताई, उन्हें भी जड़ी चीज मैं तेरे नाल सांझी करना चाहना। ये शब्द चल कैलाश बोलेगी कि परमजीत बोलेगी, ये शब्द केड़े गुरु साहब ने किथे लिखना शुरू किया? गुरु अर्जन देव जी का शब्द था। हाँ, ते उन्होंने उदो लिखा सी कि जो उन्होंने क्या जानो जो उन्होंने उन्होंने चिट्ठियां लिखिया सी केड़ी जगह सानो वजीर जी नु पता? अमृतसर? नो लाहौर सन। ओके अच्छा चलो, हुण देखो जिहड़ी चीज मैं कहना चाहना कुछ होर है। वह अपने फादर नूं वजीर जी की लिखते हैं, मतलब फादर नूं की एड्रेस करते हैं? अगर तुसी पहली लाइन पढ़ते हो ना, मेरा मन लोचे गुर दर्शन ताई, इत्थे ते उन्होंने अपने फादर नूं गुरु कहा, गुर दर्शन। ओके फिर वह कहिंदे ने त्रिखा ना उतरे सांत ना आवे, बिन दर्शन संत प्यारे जीओ। एथे वो अपने फादर नूं संत कहिंदे ने। फिर वो कहिंदे ने तेरा मुख स्वभाव जीओ दर्शन बाणी, तिर होआ देखे सारे बाणी, धन सो देस जहां तू वसिया, मेरे सज्जन मीत मुरारे जीओ। हुण एथे वो अपने फादर नूं सज्जन कहिंदे ने, दोस्त कहिंदे ने। सो हर लाइन में तुसी देखो उन्हें अपना उन्होंने उस यंग अवस्था में हाली गुरु नहीं बने, उन्होंने अपने फादर नू संत भी किया, गुरु भी किया, दोस्त भी किया। और फिर अगली लाइन जो कहते ने एक कड़ी ना मिलते ता कल जो होता, गुण कद मिलिए प्रिय प्रिय तुद भगवंता। भगवंत वाहिगुरु कहते हैं भगवंत। सो ये शब्द एक्चुअली किसी वेले असी बैठ के सारे इहदे ते विचार करांगे, क्योंकि जिस तरह मेरा मन है मेरा कहना है कि लास्ट लाइन जिहड़ी है वो गुरु रामदास जी ने ऐड की है,
ਤਾਂ ਹੀ ਉਹਦੇ ਵਿੱਚ ਨਾਨਕ ਵਰਡ ਯੂਜ਼ ਹੋਇਆ ਬਟ ਕਿਉਂ ਮੈਂ ਕਹਿਣਾ ਤੇ ਕਿਵੇਂ ਕਹਿਣਾ ਵੀ ਵਿਲ ਡਿਸਕਸ ਇਟ ਸਮ ਆਫ ਦ ਟਾਈਮ ਫਰਾਈਡੇ ਨੂੰ ਗੁਰੂ ਅਰਜਨ ਦੇਵ ਜੀ ਦਾ ਹੀ ਹੈ ਫਿਰ ਸੋਈ ਰਾਗ ਦਾ ਲਾਲ ਰੰਗੀਲੇ ਇਹ ਵੀ ਬਹੁਤ ਵਾਰੀ ਆਇਆ ਪ੍ਰੀਤਮ ਮਨਮੋਹਨ ਤੇਰੇ ਦਰਸ਼ਨ ਕੋ ਹਮ ਬਾਰੇ ਲਾਈਨ ਜਿਹੜੀ ਹੈ ਇਸ ਜਿਹੜੀ ਮੈਂ ਕੋਸ਼ਿਸ਼ ਕੀਤੀ ਸੀ ਕਿ ਮੈਂ ਸ਼ਬਦ ਜੇ ਦੋ ਦੋ ਲਾਈਨਾਂ ਰਿਕਾਰਡ ਕਰਾਂ ਤੇ ਫਿਰ ਤੁਹਾਨੂੰ ਸੁਣਾਵਾਂ ਵੀ ਸਵੇਰੇ ਕਿਹੜੀ ਸੁਰ ਵਿੱਚ ਉਹ ਸ਼ਬਦ ਗਾਉਂਦੇ ਨੇ ਪਰ ਉਹ ਮੇਰੇ ਕੋਲ ਸਕਸੈਸਫੁਲ ਨਹੀਂ ਹੋਇਆ ਕਿਉਂਕਿ ਤੁਸੀਂ ਆਈਫੋਨ ਵਿੱਚ ਜਦੋਂ ਰਿਕਾਰਡ ਕਰਦੇ ਹੋ ਰੀਪ੍ਰੋਡਕਸ਼ਨ ਇੰਨੀ ਹੈ ਇੰਨੀ ਵੋਲਿਊਮ ਉੱਚਾ ਨਹੀਂ ਹੋ ਸਕਦਾ ਓਕੇ ਐਨੀਵੇ ਥਰਸਡੇ ਹੈਗਾ ਜਿਹੜਾ ਤੁਹਾਨੂੰ ਲਾਸਟ ਟਾਈਮ ਹੀ ਦੱਸਿਆ ਸੀ ਹਰ ਕੇ ਦਰਸ਼ਨ ਕੋ ਮਨ ਚਾਓ ਇਹ ਵੀ ਗੁਰੂ ਅਰਜਨ ਦਾ ਸੋ ਫਰਾਈਡੇ ਗੁਰੂ ਅਰਜਨ ਥਰਸਡੇ ਗੁਰੂ ਅਰਜਨ ਔਨ ਸੈਚਰਡੇ ਗੁਰੂ ਅਰਜਨ ਹਰ ਕੇ ਦਰਸ਼ਨ ਕੋ ਮਨ ਚਾਓ ਇੱਕੋ ਹੀ ਹੈ ਮੇਰੇ ਮਨ ਵਿੱਚ ਆਓ ਉਹ ਹੈ ਕਿ ਮੈਨੂੰ ਅਕਾਲ ਪੁਰਖ ਦੇ ਦਰਸ਼ਨ ਚਾਹੀਦੇ ਨੇ ਵੈਨਸਡੇ ਇਹ ਗੁਰੂ ਰਾਮਦਾਸ ਜੀ ਦਾ ਔਰ ਇਹ ਬਹੁਤ ਵੱਡੀ ਅਸ਼ਟਪਦੀ ਹੈ ਪਰ ਜਿਹੜਾ ਜਿਹੜੀ ਤੁੱਕ ਉਹ ਕਿਉਂਕਿ ਸੱਤ ਅੱਠ ਮਿੰਟ ਹੁੰਦੇ ਨੇ ਅਕਾਲ ਤਖ਼ਤ ਸਾਹਿਬ ਤੋਂ ਹਰਿਮੰਦਰ ਸਾਹਿਬ ਪਹੁੰਚਦੇ ਹਾਂ ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ ਹਾਂ ਤਿਸ ਪੈ ਆਪ ਵਿਛਾਈ ਦਰਸ਼ਨ ਹਰ ਦੇਖਣ ਕਹਿ ਤਾਈ ਇਹ ਬਹੁਤ ਹੀ ਲਗਨ ਦੇ ਨਾਲ ਇਹਨੂੰ ਪੜ੍ਹਦੇ ਨੇ ਇਹ ਗੁਰੂ ਰਾਮਦਾਸ ਜੀ ਦਾ ਟਿਊਸਡੇ ਇਹ ਗੌੜੀ ਰਾਗ ਦੀ ਵਾਰ ਹੈ ਔਰ ਪੌੜੀ ਹੈ ਇਹ ਵੀ ਕੋਈ ਗੁਰੂ ਅਰਜਨ ਦੇਵ ਜੀ ਦੀ ਹੈ ਪ੍ਰਭ ਦਰਸ਼ ਪਿਆਸ ਨਾਨਕ ਘਨੀ ਕਿਰਪਾ ਕਰ ਦੇਵੇ ਪ੍ਰਭ ਦਰਸ਼ ਪਿਆਸ ਨਾਨਕ ਘਨੀ ਕਿਰਪਾ ਕਰ ਦੇਵੇ ਕਿ ਘਨੀ ਤੁਸੀਂ ਸਮਝਦੇ ਹੋ ਵੀ ਇੰਟੈਂਸ ਹੈ ਇੰਟੈਂਸ ਪਿਆਸ ਲੱਗੀ ਹੋਈ ਹੈ ਕਿ ਸੱਚੇ ਪਾਤਸ਼ਾਹ ਤੂੰ ਮੈਨੂੰ ਦਰਸ਼ਨ ਦੇ ਦੇ ਤੇ ਮੰਡੇ ਨੂੰ ਹੈਗਾ ਹਰ ਦਰਸ਼ਨ ਕੀ ਮਨ ਪਿਆਸ ਗਨੇਰੀ ਇਹ ਵੀ ਗੁਰੂ ਅਰਜਨ ਦਾ ਔਰ ਇਹ ਵੀ ਸ਼ਬਦ ਜਿਹੜਾ ਬਹੁਤ ਵਾਰੀ ਆਇਆ ਔਰ ਬਹੁਤ ਹੀ ਕੋਈ ਮੈਨੂੰ ਅਗਰ ਕੋਈ ਤਰੀਕਾ ਦੱਸ ਸਕਦੇ ਹੋ ਕਿ ਮੈਂ ਦੋ ਦੋ ਲਾਈਨਾਂ ਜਿਹੜੀਆਂ ਉਹ ਰਿਕਾਰਡ ਕਰਕੇ ਤੁਹਾਨੂੰ ਸੁਣਾ ਸਕਾਂ ਵੀ ਉਹ ਕਿਹੜੇ ਰਾਗ 'ਚ ਪੜ੍ਹਦੇ ਨੇ ਉਹਦੇ ਵਿੱਚ ਜਾਂ ਤੁਸੀਂ ਕਰ ਸਕਦੇ ਹੋ ਅਗਰ ਰਿਕਾਰਡ ਜਿਹੜਾ ਸਵੇਰੇ ਉੱਠਦਾ ਮੇਰੇ ਵਾਂਗੂ ਅਤੇ ਇੱਥੇ ਆ ਕੇ ਕਲਾਸ ਨੂੰ ਸੁਣਾ ਸਕਦੇ ਹੋ ਬਸ ਪੂਰਾ ਸ਼ਬਦ ਨਹੀਂ ਇਸ ਤਰ੍ਹਾਂ ਇਹੀ ਲਾਈਨ ਹੈ ਹਰ ਦਰਸ਼ਨ ਕੀ ਮਨ ਪਿਆਸ ਗਨੇਰੀ ਇਹਨੂੰ ਹੀ ਉਹ ਪੰਜਾਹ ਵਾਰੀ ਪੜ੍ਹਨਗੇ ਕਿਉਂਕਿ ਦਿਸ ਇਜ਼ ਦੀ ਮੇਨ ਲਾਈਨ ਕਿ ਸਵੇਰੇ ਤੁਸੀਂ ਦਰਸ਼ਨ ਅਗਰ ਤੁਸੀਂ ਕਰ ਸਕਦੇ ਹੋ ਮੈਂ ਮੇਰਾ ਐਕਸਪੈਰੀਮੈਂਟ ਤਾਂ ਕੋਈ ਚੱਲਿਆ ਨਹੀਂ ਹੈ ਪਰ ਫਿਰ ਵੀ ਕੋਸ਼ਿਸ਼ ਕਰਾਂਗਾ ਕੋਈ ਹੋਰ ਢੰਗ ਹੋਵੇ ਹਾਂਜੀ ਕੈਲਾਸ਼ ਜੀ ਚਾਲੀਵੀਂ ਪੌੜੀ ਮਿਊਟ ਤੁਸੀਂ ਯੂ ਆਰ ਔਨ ਮਿਊਟ ਭੈਣ ਜੀ ਕੈਲਾਸ਼ ਇਹ ਬੰਦ ਹੈ ਤੁਹਾਡਾ ਠੀਕ ਹੈ ਠੀਕ ਹੈ ਅਨਮਿਊਟ ਕਰੋ ਹਾਂ ਹਾਂਜੀ ਆਨੰਦ ਸੁਣੋ ਵੱਡ ਭਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪਨਿਤ ਕਹਤੇ ਪਵਿੱਤ ਸਤਿਗੁਰ ਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਚੇ ਅਨਹਤ ਤੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਚੇ ਅਨਹਤ ਤੂਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੰਦ ਕਰਨ ਲਗਾਉਂਦੇ ਹੋ